जहाँ जहाँ खालसा दी साहिब, तहाँ तहाँ रखिया रियायत देख तेग फतेह, बिरद की पैज पंथ की जीत, श्री ਸਾਹਿਬ ਦੀ ਸਹਾਈ, ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ ਨਾਮਦਾਨ, ਸ਼੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੋਗੀ ਅਟਲ, ਧਰਮ ਕਾ ਜੈਕਾਰ, ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ, ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ, ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਜੀਓ। ਆਪ ਜੀ ਦੇ ਪਾਵਨ ਚਰਣਾ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸਤਿਗੁਰੂ ਜੀ, ਜੋਦੜੀ ਹੈ ਦਰ ਪ੍ਰਵਾਨ ਕਰਨੀ। ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ। ਆਪ ਜੀ ਨੇ ਸਮੂਹ ਸੰਗਤਾਂ ਨੂੰ ਸੇਵਾ ਕਰਨ ਦੇ ਉਦਮ ਉਪਰਾਲੇ ਬਖਸ਼ਿਸ਼ ਕੀਤੇ ਸਤਿਗੁਰੂ ਜੀਓ। ਆਪ ਜੀ ਦੇ ਮਹਾਵਾਕ ਹਨ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ। ਆਪ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਸਮੂਹ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਿਆਂ ਹੋਇਆਂ, ਧੰਨਵਾਦ ਕਰਦਿਆਂ ਹੋਇਆਂ, ਆਪ ਜੀ ਦਾ ਓਟ ਆਸਰਾ ਤੱਕਦਿਆਂ ਹੋਇਆਂ, ਪਰਸੋਂ ਰੋਜ਼ ਤੋਂ ਗੁਰੂ ਘਰ ਵਿਖੇ ਸਤਿਗੁਰੂ ਜੀਓ ਧੁਰ ਕੀ ਬਾਣੀ ਇਲਾਹੀ ਬਾਣੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ। ਇਸ ਵਕਤ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ ਹੈ। ਆਪ ਜੀ ਦੀ ਪਾਵਨ ਬਾਣੀ ਦੇ ਜਾਪ ਕਰਦਿਆਂ ਪਾਠੀ ਸਿੰਘਾਂ ਪਾਸੋਂ ਅਨੇਕਾਂ ਹੀ ਭੁੱਲਾਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕੇ ਖਿਮਾ ਕਰਨਾ ਸਤਿਗੁਰੂ ਜੀ। ਅੱਗੇ ਤੋਂ ਸਮੱਤ ਬਖਸ਼ਿਸ਼ ਕਰਨੀ, ਸੋਝੀ ਬਖਸ਼ਿਸ਼ ਕਰਨੀ। ਆਪ ਜੀ ਦੀ ਪਾਵਨ ਪਵਿੱਤਰ ਬਾਣੀ ਸ਼ੁੱਧ ਸਪਸ਼ਟ ਪੜ੍ਹ ਸਕੀਏ, ਗਾ ਸਕੀਏ। ਬਾਣੀ ਪੜ੍ਹੀ ਸੁਣੀ ਦਾ ਭਾਵ ਸਮੂਹ ਸੰਗਤਾਂ ਦੇ ਪਰਿਵਾਰਾਂ ਦੇ ਹਿਰਦੇ ਵਿਖੇ ਵਸਾਉਣਾ। ਦਰੋਂ ਕਰੋਂ ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਸਰਬੱਤ ਦੇ ਕਾਜ ਰਾਸ ਕਰਨੇ ਸਤਿਗੁਰੂ ਜੀ। ਸਭਨਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਸਭ ਦਾ ਆਉਣ ਵਾਲਾ ਸਮਿਆਂ ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਲਿਆਉਣਾ। ਬੱਚਿਆਂ ਦੀ ਲੰਮੀ ਆਜੂ, ਵਿਦਿਆ ਦੀ ਦਾਤ, ਗੁਰਮਤਿ ਦੀ ਦਾਤ, ਦੇਸ਼ ਕੌਮ ਨਾਲ, ਗੁਰਬਾਣੀ ਨਾਲ, ਗੁਰਸਿੱਖੀ ਨਾਲ ਪਿਆਰ ਬਖਸ਼ਿਸ਼ ਕਰਨਾ ਸਤਿਗੁਰੂ ਜੀ। ਬੱਚਿਆਂ ਨੂੰ ਮਾਪਿਆਂ ਦੇ ਆਗਿਆਕਾਰੀ ਬਣਾਉਣਾ, ਤਰੱਕੀਆਂ ਬਖਸ਼ਿਸ਼ ਕਰਨੀਆਂ। ਸਿੱਖ ਪੰਥ ਵਿੱਚ ਪਰਿਵਾਰਾਂ ਵਿੱਚ ਏਕਤਾ ਇਤਫਾਕ ਬਖਸ਼ਿਸ਼ ਕਰਨਾ, ਸਿੱਖ ਪੰਥ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਤਿਗੁਰੂ ਜੀਓ। ਆਪ ਜੀ ਦੇ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਰੁਮਾਲੇ ਭੇਟ ਕੀਤੇ ਗਏ। ਅੰਗੀਕਾਰ ਕਰਨੇ ਸੇਵਕਾਂ ਦੇ ਲੋਕ ਪਰਲੋਕ ਸਹਾਈ ਹੋਣਾ। ਪਰਿਵਾਰਾਂ ਵੱਲੋਂ ਗੁਰੂ ਘਰ ਵਾਸਤੇ, ਗੁਰੂ ਘਰ ਦੇ ਸੇਵਾਦਾਰਾਂ ਵਾਸਤੇ ਬੇਅੰਤ ਮਾਇਆ ਹਾਜ਼ਰ ਹੋਈ, ਖਜ਼ਾਨੇ ਭਰਪੂਰ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ ਸਤਿਗੁਰੂ ਜੀਓ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਅੱਜ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਆਰੰਭ ਹੋਣੇ ਹਨ। ਕਿਰਪਾ ਰਹਿਮਤ ਕਰਨੇ ਸਤਿਗੁਰੂ ਜੀ। ਸਭਨਾਂ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਪਾਵਨ ਚਰਨਾਂ ਕਮਲਾਂ ਵਿਖੇ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਦਰ 'ਤੇ, ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ ਸਤਿਗੁਰੂ ਜੀ। ਆਪ ਜੀ ਦੇ ਪਾਵਨ ਚਰਨਾਂ ਕਮਲਾਂ ਦੀਆਂ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਸਭ ਦੀਆਂ ਹਾਜ਼ਰੀਆਂ ਤਿਲ ਫੁੱਲ ਪਿਟਾਵਾਂ ਦਰ ਪ੍ਰਵਾਨ ਕਰਨੀਆਂ, ਗੁਰਮਤਿ ਅਨੁਸਾਰ ਮਨੋਕਾਮਨਾ ਪੂਰਨ ਕਰਨੀਆਂ। ਕਰੋ ਕਿਰਪਾ, ਸਮੂਹ ਸੰਗਤਾਂ ਨੂੰ ਦੇਵੋ ਅਸੀਸਾਂ, ਪਾਵਨ ਹੁਕਮ ਬਖਸ਼ੋ। ਉਪਰੰਤ ਸਤਿਗੁਰੂ ਜੀਓ ਦਰਬਾਰ ਹਾਲ ਵਿਖੇ ਦੀਵਾਨ ਸਜਾਉਣ ਦੀ ਆਗਿਆ ਬਖਸ਼ੋ। ਸਹੀ ਗੁਰਮੁਖ ਪਿਆਰੇ ਮਿਲਣੇ ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆ ਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਵੋ ਚਾਹੈ ਖੋਜ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ
ਕੁਆਰ ਹੋਏ ਸਭ ਮਿਲेंगे बचे शरण जो। कुआर हुए सब मिलेंगे बचे। बोले सो निहाल। वाहिगुरु जी का खालसा वाहिगुरु जी की फतेह। सतनाम श्री वाहिगुरु साहिब जी। तरण सुवन्नी खड़ रतन जोड़ावी। हर प्रेम पुरख मन बुठा। सभे काज सुहेलड़े थिए। गुरु नानक साधगुरु तुठा। सो कहो टल गुरु सेविया। अहनस सहज सुभाए। दर्शन परसिया गुरु कै। जन्म मरण दुख जाय। होवै सिफत खसम दे। ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਕੱਟੀਐ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਉਪਰ ਬਲ ਜਾਈਐ। ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਉਪਰ ਬਲ ਜਾਈਐ। आठ पहर हर हर जस गाइए। सिमरो सो प्रभ अपना स्वामी। सगल कटा का अंतर जामी। रहाउ चरण कमल स्यों लागे प्रीत। साची पूरन निर्मल रीत। संत प्रसाद बसै मन माही। जन्म जन्म के किल विख जाहे। कार किरपा प्रभ दीन दयाला। नानक मांगै संत वाला। कर किरपा प्रभ दीन दयाला। नानक मांगै संत वाला। वाहिगुरु जी का खालसा वाहिगुरु जी की फतेह। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੀ ਹੋ, ਧੰਨਤਾ ਦੇ ਯੋਗ ਹੋ ਜੋ ਸਤਿਗੁਰੂ ਜੀ ਦੀ ਪਾਵਨ ਬਾਣੀ ਰਾਹੀਂ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ ਹੋ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ। ਸਮੂਹ ਸੰਗਤਾਂ ਉੱਪਰ ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਕੀਤੀ। ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤਾਂ ਰਲ ਮਿਲ ਕੇ ਬੜੀ ਸ਼ਰਧਾ ਭਾਵਨਾ ਨਾਲ ਤਨ ਮਨ ਧਨ ਨਾਲ ਗੁਰੂ ਘਰ ਦੀਆਂ ਸੇਵਾ ਕਰ ਰਹੀਆਂ ਹਨ। ਜਿਸ ਤਰ੍ਹਾਂ ਕਿ ਆਪ ਸਮੂਹ ਸੰਗਤਾਂ ਨੂੰ ਪਤਾ ਹੀ ਹੈ ਕਿ ਹਰ ਸਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਕੱਢੇ ਜਾਂਦੇ ਹਨ ਗੁਰੂ ਘਰ ਤੋਂ। ਸੋ ਲਗਾਤਾਰ ਹਫ਼ਤਾ ਦੀਵਾਨ ਚੱਲ ਰਹੇ ਹਨ। ਅੱਜ ਵੀ ਦੀਵਾਨ ਤਕਰੀਬਨ 1 ਵਜੇ ਤੱਕ ਸਜਣਗੇ, ਜਿਸ ਵਿੱਚ ਢਾਡੀ ਜਥੇ, ਕਵੀਸ਼ਰੀ ਜਥੇ, ਮਹਾਨ ਕਥਾਵਾਚਕ ਰਾਗੀ ਜਥੇ ਆਪ ਸਮੂਹ ਸੰਗਤਾਂ ਨੂੰ ਤੁਰਕੀ ਬਾਣੀ, ਇਲਾਹੀ ਬਾਣੀ ਦੇ ਹਰਜਸ ਕੀਰਤਨ ਸਰਵਣ ਕਰਵਾਉਣਗੇ। ਗੁਰਮਤਿ ਵਿਚਾਰਾਂ ਇਤਿਹਾਸ ਸਰਵਣ ਕਰਵਾਉਣਗੇ। ਸਮੂਹ ਸੰਗਤਾਂ ਨੇ ਬੜੇ ਪਿਆਰ ਸਹਿਤ ਸਰਵਣ ਕਰਨੀਆਂ ਜੀ। ਅਤੇ ਸੋ ਹੁਣ ਆਸਾ ਜੀ ਦੀ ਵਾਰ ਦੇ ਕੀਰਤਨ ਆਰੰਭ ਹੋਣ ਲੱਗੇ ਹਨ। ਆਪ ਜੀ ਨੇ ਦਰਬਾਰ ਹਾਲ ਕੇ ਸਿੱਖੋ, ਸੁਣੋ ਗੁਰਬਾਣੀ, ਗੁਰਬਾਣੀ ਰਾਹੀਂ ਆਪਣੇ ਜੀਵਨ ਨੂੰ ਸਫਲਾ ਬਣਾਓ। ਚਾਹ ਪਾਣੀ ਦੇ ਲੰਗਰ ਚੱਲ ਰਹੇ ਹਨ, ਛਕੋ ਜੀ। ਸੋ ਸੰਪੂਰਨਤਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੱਲੇ ਵੇਖਾ ਆ ਗਏ ਭਲਾ ਆਸਾ ਦੀ ਵਾਰ ਵਾਲੇ ਆ ਗਏ। ਸੋ ਸ਼ੁਰੂ ਕਰਾਇਆ ਜਾ ਜਲਦੀ ਕਰਾਇਆ।
ਮਨ ਵੈ ਚਿਤਵੋ ਚਿਤਵਣੀ ਉਦਮ ਕਰੋ ਉਠਨੀ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀ ਧੰਨ ਗੁਰੂ ਨਾਨਕ ਤੇ ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਤ ਦਿਆ ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਕਹਿੰਦੇ ਆਸੇ ਬੈ ਕਰਨੀ ਦਾ ਵੇ ਤੇ ਕਰਨੀ ਉਹ ਤੇ ਕਹਤੇ ਅਸਾਈ ਵਾਲੇ ਕਰਨੀ ਹੈ ਦਾ ਵੇ ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸੁਵਾਰੀ। ਮਨ ਚਿੰਦਿਆ ਫਲ ਪਾਇਆ, ਪ੍ਰਭ ਆਪਣਾ ਸਦਾ ਤੇ ਆਇਆ। ਮਨ ਚਿੰਦਿਆ ਫਲ ਪਾਇਆ, ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਸੰਤੋ ਤਿਸ ਬਿਨ ਅਵਰ ਨਾ ਹੋ ਕੋਈ, ਕਰਨ ਕਾਰਨ ਪ੍ਰਭ ਸੋਈ। ਸੰਤੋ ਤਿਸ ਬਿਨ ਅਵਰ ਨਾ ਕੋਈ, ਕਰਨ ਕਾਰਨ ਪ੍ਰਭ ਸੋਈ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਪ੍ਰਭ ਆਪਣੇ ਵਰ ਦੀਨੇ, ਸਗਲ ਜੀ ਵਸ ਕੀਨੇ। ਪ੍ਰਭ ਆਪਣੇ ਵਰ
ਧਿਆਇਆ ਤਾਂ ਸਗਲ ਦੁੱਖ ਮਿਟਾਇਆ। ਨਾਨਕ ਨਾਮ ਧਿਆਇਆ ਤਾਂ ਸਗਲ ਮਿਟਾਇਆ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਗੁਰ ਆਪਣੇ ਬਲਿਹਾਰੀ ਜਿਨ ਪੂਰਨ ਪੈਜ ਸਵਾਰੀ। ਹਸੇ ਗੁਰ ਕੋ ਬਲ ਬਲ ਜਾਈਐ। ਹਸੇ ਗੁਰ ਕੋ ਬਲ ਬਲ ਜਾਈਐ। ਹਸੇ ਗੁਰ ਕੋ ਬਲ ਬਲ ਜਾਈਐ। ਹਸੇ ਗੁਰ ਕੋ ਬਲ। ਆਪ ਮੁਕਤ ਮੋਹਿ ਤਾਰੈ। ਆਪ ਮੁਕਤ ਮੋਹਿ ਤਾਰੈ। ਆਪ ਮੁਕਤ ਮੋਹਿ ਤਾਰੈ। ਆਪ ਮੁਕਤ ਮੋਹਿ ਤਾਰੈ। ਹਸੇ ਗੁਰ ਕੋ ਬਲ ਬਲ ਜਾਈਐ। ਹਸੇ ਗੁਰ ਕੋ ਬਲ ਬਲ ਜਾਈਐ। ਨਾਰਾਇਣ ਨਰ ਪਤ ਨਮਸਕਾਰੈ। ਨਾਰਾਇਣ ਨਰ ਪਤ ਨਮਸਕਾਰੈ। ਨਾਰਾਇਣ ਨਰ ਪਤ ਨਮਸਕਾਰੈ। ਨਾਰਾਇਣ ਨਰ ਆਪ ਮੁਕਤ ਮੋਹਿ ਤਾਰੈ। ਆਪ ਮੁਕਤ ਮੋਹਿ ਤਾਰੈ। ਹਸੇ ਗੁਰ ਕੋ ਬਲ ਬਲ ਜਾਈਐ। ਹਸੇ ਗੁਰ ਕੋ ਬਲ। ਕਵਨ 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 ਗੁਣ ਕਹੀਐ। ਅੰਤ ਨਹੀਂ ਕਛ ਪਾਰੈ। ਲਾਖ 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 ਕਈ ਕੋਰੈ ਕੋ ਹੈ ਐਸੋ ਵਿਚਾਰੈ। ਲਾਖ ਲਾਖ ਹੈ ਐਸੋ ਵਿਚਾਰੈ। ਆਪ ਮੁਕਤ ਮੋਹਿ ਤਾਰੈ। ਆਪ ਮੁਕਤ ਮੋਹਿ। ਹਸੇ ਗੁਰ ਕੋ ਬਲ ਬਲ ਜਾਈਐ। ਹਸੇ ਗੁਰ ਕੋ ਬਲ ਬਲ ਜਾਈਐ। ਬਿਸਮ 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 ਹੀ ਪਈ ਹੈ। ਲਾਲ ਗੁਲਾਲ ਰੰਗਾਰੈ। ਬਿਸਮ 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 ਹੀ ਪਈ ਹੈ। ਲਾਲ ਗੁਲਾਲ
ਨਾਨਕ ਸੰਤਨ ਰਸ ਆਈ ਹੈ, ਜਿਉ ਚਾਕ ਗੂੰਗਾ ਮੁਸਕਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਜਾਈਐ, ਪਤ ਨਮਸਕਾਰ, ਨਾਰਾਇਣ ਨਰ ਪਤ ਨਮਸਕਾਰ, ਨਾਰਾਇਣ ਨਰ ਪਤ ਨਮਸਕਾਰ, ਨਾਰਾਇਣ ਨਰ ਪਤ ਨਮਸਕਾਰ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਐਸੇ ਗੁਰ ਕੋ ਬਲ ਜਾਈਐ, ਅਸੇ ਗੁਰ ਕੋ ਬਲ ਜਾਈਐ। ਗੁਰ ਕਾ ਬਚਨ ਵਸੈ ਜੀ ਨਾਲ, ਗੁਰ ਕਾ ਬਚਨ ਵਸੈ ਜੀ ਨਾਲ, ਗੁਰ ਕਾ ਬਚਨ ਵਸੈ ਜੀ ਨਾਲ, ਗੁਰ ਕਾ ਬਚਨ ਵਸੈ ਜੀ ਨਾਲ। ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਪਾਹ ਨਾ ਸਕੈ ਚਾਲੇ, ਪਾਹ ਨਾ ਸਕੈ ਚਾਲੇ। ਗੁਰ ਕਾ ਬਚਨ ਵਸੈ ਜੀ ਨਾਲ, ਵਸੈ ਜੀ ਨਾਲ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ, ਸਾਸ ਸਾਸ ਸਮਾਲੇ। ਗੁਰ ਕਾ ਬਚਨ ਵਸੈ ਜੀ ਨਾਲ, ਗੁਰ ਕਾ ਬਚਨ ਵਸੈ ਜੀ ਨਾਲ। ਇਹ ਲੋਕ ਪਰਲੋਕ ਸੰਗ ਸਹਾਈ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਵਸੈ ਜੀ ਨਾਲ, ਗੁਰ ਕਾ ਬਚਨ ਵਸੈ ਜੀ ਨਾਲ।
ਕਰੀ ਕਿਰਪਾ ਕਿਰਪਾਲ ਕਰੀ ਕਿਰਪਾ ਕਿਰਪਾਲ ਗੁਰ ਕਾ ਬਚਨ ਵਸੈ ਜੀਨਾਲੇ ਗੁਰ ਕਾ ਬਚਨ ਵਸੈ ਜੀਨਾਲੇ ਚਲ ਨਹੀਂ ਡੂਬੈ ਦਸਰ ਨਹੀਂ ਲੈਵੈ ਚਲ ਨਹੀਂ ਡੂਬੈ ਦਸਰ ਨਹੀਂ ਲੈਵੈ ਪਾਹਿ ਨਾ ਸਕੈ ਚਾਲੇ ਪਾਹਿ ਨਾ ਸਕੈ ਚਾਲੇ ਗੁਰ ਕਾ ਬਚਨ ਵਸੈ ਜੀਨਾਲੇ ਗੁਰ ਕਾ ਬਚਨ ਵਸੈ ਜੀਨਾਲੇ ਕਿਛ ਕਰ ਜਿਤ ਮੈਲ ਨਾ ਲਾਗੈ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਹਰਿ ਕੀਰਤਨ ਮੈਂ ਇਹੋ ਮਨ ਜਾਗੈ ਹਰਿ ਕੀਰਤਨ ਮੈਂ ਇਹੋ ਮਨ ਜਾਗੈ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਏਕੋ ਸਿਮਰ ਨਾ ਦੂਜਾ ਪਾਉ ਏਕੋ ਸਿਮਰ ਨਾ ਦੂਜਾ ਪਾਉ ਸੰਤ ਸੰਗ ਜਪ ਕੇਵਲ ਨਾਮ ਸੰਤ ਸੰਗ ਜਪ ਕੇਵਲ ਨਾਮ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਸੋ ਕਿਛ ਕਰ ਜਿਤ ਮੈਲ ਕਰਮ ਧਰਮ ਨੇਮ ਬ੍ਰਤ ਪੂਜਾ ਕਰਮ ਧਰਮ ਨੇਮ ਬ੍ਰਤ ਪੂਜਾ ਪਾਰ ਬ੍ਰਹਮ ਬਿਨ ਜਾਨ ਨਾ ਦੂਜਾ ਪਾਰ ਬ੍ਰਹਮ ਬਿਨ ਜਾਨ ਨਾ ਦੂਜਾ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਸੋ ਕਿਛ ਕਿਛ ਕਰ ਜਿਤ ਮੈਲ ਨਾ ਲਾਗੈ ਤਾਂ ਕੀ ਪੂਰਨ ਹੋਈ ਕਾਲ ਤਾਂ ਕੀ ਪੂਰਨ ਹੋਈ ਕਾਲ ਜਾਂ ਕੀ ਪ੍ਰੀਤ ਆਪਣੇ ਪ੍ਰਭ ਨਾਲ ਜਾਂ ਕੀ ਪ੍ਰੀਤ ਆਪਣੇ ਪ੍ਰਭ ਨਾਲ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਸੋ ਬੈਸਨੋ ਹੈ ਆਪਰ ਅਪਾਰ
ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। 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 ਅਗਿਆਨ ਅੰਧੇਰਾ ਮਿਟ ਗਿਆ। ਹਰਿ ਉਤਮ ਹਰਿ ਪ੍ਰਭ ਗਾਵਿਆ, ਕਰਨਾਦ ਬੇਲਾਵਲ ਰਾਗ। ਹਰਿ ਉਤਮ ਹਰਿ ਪ੍ਰਭ ਗਾਵਿਆ, ਕਰਨਾਦ ਬੇਲਾਵਲ ਰਾਗ। ਉਪਦੇਸ਼ ਗੁਰੂ ਸੁਣ ਮੰਨਿਆ, ਤੁਰ ਮਸਤਕ ਪੂਰਾ ਭਾਗ। ਉਪਦੇਸ਼ ਗੁਰੂ ਸੁਣ ਮੰਨਿਆ, ਤੁਰ ਮਸਤਕ ਪੂਰਾ ਭਾਗ। ਤੁਰ ਮਸਤਕ ਪੂਰਾ ਭਾਗ। ਮਸਤਕ ਪੂਰਾ ਭਾਗ। ਤੁਰ ਮਸਤਕ ਪੂਰਾ ਭਾਗ। ਤੁਰ ਮਸਤਕ ਪੂਰਾ ਭਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਅਗਿਆਨ ਅੰਧੇਰਾ ਮਿਟ ਗਿਆ। ਸਭ ਦਿਨ ਸਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਦਿਨ ਸਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਦਿਨ ਸਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਦਿਨ ਸਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਮਨ ਖਿੜਿਆ ਹਰਿਆ ਬਾਗ। ਮਨ ਖਿੜਿਆ ਹਰਿਆ ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਅਗਿਆਨ ਅੰਧੇਰਾ ਮਿਟ ਗਿਆ। ਜਨ ਨਾਨਕ ਜੀਵੈ ਦੇਖ ਹਰ, ਇਕ ਨਿਮਖ ਘੜੀ ਮੁਖ ਲਾਗ। ਜਨ ਨਾਨਕ ਜੀਵੈ ਦੇਖ ਹਰ, ਇਕ ਨਿਮਖ ਘੜੀ ਮੁਖ ਲਾਗ। ਇਕ ਨਿਮਖ ਘੜੀ ਮੁਖ ਲਾਗ। ਘੜੀ ਮੁਖ ਲਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ।
ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਅਗਿਆਨ ਅੰਧੇਰਾ ਮਿਟ ਗਿਆ। ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ। ਸਦ ਸਦ ਕੁਰਬਾਨਾ, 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 ਸਦ ਸਦ ਕੁਰਬਾਨਾ। ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ। ਨਾਮ ਨਾ ਵਿਸਰੋ ਇੱਕ ਸਾ, ਨਾਮ ਨਾ ਵਿਸਰੋ ਇੱਕ ਖਿਨ ਚ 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 ਸਾ। ਇੱਕ ਹੀ ਜੈ ਦਾਨਾ, ਇਹ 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 ਹੀ ਜੈ ਦਾਨਾ। ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ। ਸਦ ਸਦ ਕੁਰਬਾਨਾ, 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 ਸਦ ਸਦ ਕੁਰਬਾਨਾ। ਸਰਬ ਸੁਖਾ ਮੈਂ ਪਾਲਿਆ, ਸਰਬ ਸੁਖਾ ਮੈਂ ਪਾਲਿਆ, ਸਰਬ ਸੁਖਾ ਮੈਂ ਪਾਲਿਆ, ਸਰਬ ਸੁਖਾ ਮੈਂ ਪਾਲਿਆ। ਹਰ ਜੇਵੜ ਨਾ ਕੋਈ, ਹਰ ਜੇਵੜ ਨਾ ਕੋਈ, ਹਰ ਜੇਵੜ ਨਾ ਕੋਈ, ਹਰ ਜੇਵੜ ਨਾ ਕੋਈ। ਗੁਰ ਤੁਠੇ ਤੇ ਪਾਇਆ, ਗੁਰ ਤੁਠੇ, ਗੁਰ ਤੁਠੇ ਤੇ ਪਾਇਆ, ਗੁਰ ਤੁਠੇ। ਸੱਚ ਸਾਹਿਬ ਸੋਈ, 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 ਸੱਚ ਸਾਹਿਬ ਸੋਈ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਸਾਧ ਸਾਧ ਕੁਰਬਾਨਾ, ਸਾਧ ਸਾਧ ਕੁਰਬਾਨਾ, ਸਾਧ ਕੁਰਬਾਨਾ, ਸਾਧ ਸਾਧ ਕੁਰਬਾਨਾ, ਸਾਧ ਸਾਧ ਕੁਰਬਾਨਾ, ਸਾਧ ਸਾਧ ਕੁਰਬਾਨਾ। ਭਾਗਠ ਸੱਚਾ ਸੋਏ ਹੈ, ਭਾਗਠ ਸੱਚਾ ਸੋਏ ਹੈ, ਭਾਗਠ ਸੱਚਾ ਸੋਏ ਹੈ, ਭਾਗਠ ਸੱਚਾ ਸੋਏ ਹੈ। ਜਿਸ ਹਰ ਤਨ ਅੰਤਰ, ਜਿਸ ਹਰ ਤਨ ਅੰਤਰ, ਜਿਸ ਹਰ ਤਨ ਅੰਤਰ, ਜਿਸ ਹਰ ਤਨ ਅੰਤਰ, ਸੋ ਛੁਟੈ ਮਹਾਜਾਲ ਤੇ, ਸੋ ਛੁਟੈ ਮਹਾਜਾਲ ਤੇ, ਸੋ ਛੁਟੈ ਮਹਾਜਾਲ ਤੇ, ਸੋ ਛੁਟੈ ਜਿਸ ਗੁਰ ਸ਼ਬਦ ਨਿਰੰਤਰ, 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 ਗੁਰ ਸ਼ਬਦ ਨਿਰੰਤਰ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਸਾਧ ਸਾਧ ਕੁਰਬਾਨਾ, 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 ਸਾਧ ਸਾਧ ਕੁਰਬਾਨਾ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਕੀ ਮਹਿਮਾ। ਗੁਰ ਬਿਬੇਕ ਸਤ ਸਰ, ਗੁਰ ਬਿਬੇਕ ਸਤ ਸਰ, ਓ ਆਦ ਜੁਗਾਦੀ ਜੁਗੈ ਜੁਗ, ਓ ਆਦ ਜੁਗਾਦੀ ਜੁਗੈ ਜੁਗ, ਓ ਆਦ ਜੁਗਾਦੀ ਜੁਗੈ ਜੁਗ, ਓ ਆਦ ਜੁਗਾਦੀ ਜੁਗੈ ਜੁਗ। ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ,
ਹਰ ਹਰ ਮਨ ਰੰਗੇ, ਹਰ ਹਰ ਮਨ ਰੰਗੇ, ਹਰ ਹਰ ਮਨ ਰੰਗੇ, ਹਰ ਹਰ ਮਨ ਰੰਗੇ। ਜਿਉ ਪ੍ਰਾਣ ਧਨ ਗੁਰੂ ਹੈ, ਜਿਉ ਪ੍ਰਾਣ ਧਨ, ਜਿਉ ਪ੍ਰਾਣ ਧਨ ਗੁਰੂ ਹੈ, ਜਿਉ ਪ੍ਰਾਣ ਧਨ ਗੁਰੂ ਹੈ। ਨਾਨਕ ਕੈ ਸੰਗੇ, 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 ਨਾਨਕ ਕੈ ਸੰਗੇ। ਨਾਮ ਨਾ ਵਿਸਰੋ ਇੱਕ ਖਿਨ ਚੁਸਾਰ, ਨਾਮ ਨਾ ਵਿਸਰੋ ਇੱਕ ਖਿਨ ਚੁਸਾਰ, ਨਾਮ ਨਾ ਵਿਸਰੋ ਇੱਕ ਖਿਨ ਚੁਸਾਰ, ਨਾਮ ਨਾ ਵਿਸਰੋ ਇੱਕ ਖਿਨ ਚੁਸਾਰ। ਇਹੋ ਕੀਜੈ ਦਾਨਾ, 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 ਇਹੋ ਕੀਜੈ ਦਾਨਾ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਸਦ ਸਦ ਕੁਰਬਾਨਾ, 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 ਸਦ ਸਦ ਕੁਰਬਾਨਾ। ਕੁਰਬਾਨ ਜਾਈ ਗੁਰਪੂਰੇ ਆਪਣੇ, ਕੁਰਬਾਨ ਜਾਈ ਗੁਰਪੂਰੇ ਆਪਣੇ, ਕੁਰਬਾਨ ਜਾਈ ਗੁਰਪੂਰੇ ਆਪਣੇ, ਕੁਰਬਾਨ ਜਾਈ ਗੁਰਪੂਰੇ ਆਪਣੇ। ਜਿਸ ਪ੍ਰਸਾਦ ਹਰ ਹਰ ਜਪ ਜਪਣੇ, ਜਿਸ ਪ੍ਰਸਾਦ ਹਰ ਹਰ ਜਪ ਜਪਣੇ, ਕੁਰਬਾਨ ਜਾਈ ਗੁਰਪੂਰੇ ਆਪਣੇ, ਕੁਰਬਾਨ ਜਾਈ ਗੁਰਪੂਰੇ ਆਪਣੇ। ਅੰਮ੍ਰਿਤ ਬਾਣੀ ਸੁਣਤ ਨਿਹਾਲ, ਅੰਮ੍ਰਿਤ ਬਾਣੀ ਸੁਣਤ ਨਿਹਾਲ, ਬਿਨਸ ਗਏ ਵਿਖਿਆ ਜੰਜਾਲ, ਬਿਨਸ ਗਏ ਵਿਖਿਆ ਜੰਜਾਲ। ਸਾਧ ਸ਼ਬਦ ਸਿਉ ਲਾਗੀ ਪ੍ਰੀਤ, ਸਾਧ ਸ਼ਬਦ ਸਿਉ ਲਾਗੀ ਪ੍ਰੀਤ। ਹਰ ਪ੍ਰਭ ਆਪਣਾ ਆਇਆ ਚੀਤ, ਹਰ ਪ੍ਰਭ ਆਪਣਾ ਆਇਆ ਚੀਤ, ਹਰ ਪ੍ਰਭ ਆਪਣਾ ਆਇਆ ਚੀਤ, ਹਰ ਪ੍ਰਭ ਆਪਣਾ ਆਇਆ ਚੀਤ। ਜਿਸ
ਜਿਸ ਪ੍ਰਸਾਦ ਹਰ ਹਰ ਜਪ ਜਪਣੇ ਜਿਸ ਪ੍ਰਸਾਦ ਹਰ ਹਰ ਜਪ ਜਪਣੇ ਕੁਰਬਾਨ ਜਾਈ ਗੁਰਪੂਰੇ ਆਪਣੇ ਕੁਰਬਾਨ ਜਾਈ ਗੁਰਪੂਰੇ ਆਪਣੇ ਨਾਮ ਜਪਤ ਹੋਆ ਪ੍ਰਗਾਸ ਨਾਮ ਜਪਤ ਹੋਆ ਪ੍ਰਗਾਸ ਗੁਰ ਸ਼ਬਦ ਕੀਨਾ ਹਿਰਦੈ ਨਿਵਾਸ ਗੁਰ ਸ਼ਬਦ ਕੀਨਾ ਹਿਰਦੈ ਨਿਵਾਸ ਗੁਰ ਸਮਰੱਥ ਸਦਾ ਦਿਆਲ ਗੁਰ ਸਮਰੱਥ ਸਦਾ ਦਿਆਲ ਹਰ ਜਪ ਜਪ ਨਾਨਕ ਭੈ ਨਿਹਾਲ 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 ਜਿਸ ਪ੍ਰਸਾਦ ਹਰ ਹਰ ਜਪ ਜਪਣੇ ਜਿਸ ਪ੍ਰਸਾਦ ਹਰ ਹਰ ਜਪ ਜਪਣੇ ਹਰ ਹਰ ਜਪ ਜਪਣੇ ਹਰ ਹਰ ਜਪ ਜਪਣੇ ਹਰ ਹਰ ਜਪ ਜਪਣੇ ਹਰ ਹਰ ਜਪ ਵਾਹਿਗੁਰੂ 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 ਜਿਸ ਪ੍ਰਸਾਦ ਹਰ ਹਰ ਜਪ ਜਪਣੇ ਜਿਸ ਪ੍ਰਸਾਦ ਹਰ ਹਰ ਜਪ ਜਪਣੇ ਕੁਰਬਾਨ ਜਾਈ ਗੁਰਪੂਰੇ ਆਪਣੇ ਕੁਰਬਾਨ ਜਾਈ ਗੁਰਪੂਰੇ ਆਪਣੇ ਵਾਹਿਗੁਰੂ ਸਭ ਆਖੋ ਸਤਿਗੁਰ ਵਾਹੋ ਵਾਹੋ ਸਭ ਆਖੋ ਸਤਿਗੁਰ ਵਾਹੋ ਵਾਹੋ ਸਭ ਆਖੋ ਸਤਿਗੁਰ ਵਾਹੋ ਵਾਹੋ ਸਭ ਆਖੋ ਸਤਿਗੁਰ ਸਭ ਆਖੋ ਸਤਿਗੁਰ ਵਾਹੋ ਵਾਹੋ ਸਭ ਆਖੋ ਸਤਿਗੁਰ ਵਾਹੋ ਵਾਹੋ ਸਭ ਆਖੋ ਸਤਿਗੁਰ ਵਾਹੋ ਵਾਹੋ ਆਖੋ ਸਤਿਗੁਰ ਵਾਹੋ ਵਾਹੋ ਸਭ ਆਖੋ ਸਤਿਗੁਰ
ਜਿਨ ਦਾਨ ਹਰ ਨਾਮ ਮੁਖ ਦੀਆ, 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 ਸਭ ਆਖੋ ਸਤਿਗੁਰ ਵਾਹੋ ਵਾਹੋ, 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 ਸਭ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ, ਓ ਜਿਨ ਦਾਨ ਹਰ ਨਾਮ ਮੁਖ ਦੀਆ, ਜਿਨ ਦਾਨ ਹਰ ਨਾਮ ਮੁਖ ਦੀਆ, ਜਿਨ ਤੂੰ ਅਣ ਮੰਗਿਆ ਦਾਨ ਦੇਵਣਾ, ਤੂੰ ਅਨ ਮੰਗਿਆ ਦਾਨ ਦੇਵਣਾ, ਤੂੰ ਅਣ ਮੰਗਿਆ ਦਾਨ ਦੇਵਣਾ, ਅਨ ਮੰਗਿਆ ਦਾਨ ਦੇਵਣਾ, ਸਭਨਾ ਹਾਜੀਆਂ, ਸਭਨਾ ਹਾਜੀਆਂ, ਸਭਨਾ ਹਾਜੀਆ, ਸਭਨਾ ਹਾਜੀਆ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਤੂੰ ਆਪੇ ਹੀ ਆਪ ਹੈ, ਆਪੇ ਹੀ ਆਪ ਹੈ, ਆਪ ਕਾਰਨ ਕੀਆ, ਆਪ ਕਾਰਨ ਕੀਆ, ਆਪ ਕਾਰਨ ਤੂੰ ਆਪੇ ਆਪ ਨਿਰੰਕਾਰ ਹੈ, ਆਪੇ ਆਪ ਨਿਰੰਕਾਰ ਹੈ, ਤੂੰ ਆਪੇ ਆਪ ਨਿਰੰਕਾਰ ਹੈ, ਤੂੰ ਆਪੇ ਆਪ ਨਿਰੰਕਾਰ ਹੈ, ਨਿਰੰਕਾਰ ਹੈ, ਨਿਰੰਕਾਰ ਹੈ, ਨਿਰੰਕਾਰ ਨਿਰੰਕਾਰ ਹੈ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਤੂੰ ਆਪੇ ਆਪ ਨਿਰੰਕਾਰ ਹੈ, ਆਪੇ ਆਪ ਨਿਰੰਕਾਰ ਹੈ, ਕੋ ਅਵਰ ਨਾ ਬੀਆ, ਕੋ ਅਵਰ ਨਾ ਬੀਆ, ਕੋ ਅਵਰ ਨਾ ਕੀਆ, ਤੂੰ ਕਰਨ ਕਾਰਨ ਸਮਰੱਥ ਹੈ, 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 ਤੂੰ ਕਰੇ ਸੋਥੀਆ, ਤੂੰ ਕਰੇ ਸੋਥੀਆ, ਤੂੰ ਕਰੇ ਸੋਧੀਆ, ਤੂੰ ਕਰੇ ਸੋਧੀਆ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ,
ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ। ਉਹ ਜਿਨ ਦਾਨ ਹਰ ਨਾਮ ਮੁਖ ਦੀਆ, ਜਿਨ ਦਾਨ ਹਰਿ ਨਾਮ ਮੁਖ ਦੀਆ, ਜਿਨ ਦਾਨ ਹਰ ਨਾਮ ਮੁਖ ਦੀਆ, ਜਿਨ ਦਾਨ ਹਰਿ ਨਾਮ ਮੁਖ ਦੀਆ। ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ। ਐਸੇ ਗੁਰ ਕੋ ਬਲ ਬਲ ਜਾਈਐ, ਨਾਰਾਇਣ ਨਰਪਤ ਨਾਮ ਸ਼ਿਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ, ਸਤਨਾਮ ਹਰਿ ਸੁਣਾਇਆ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਉਹ ਸਤਨਾਮ ਜਿਸ ਮੰਤਰ ਸੁਣਾਇਆ। ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮੋਹਿ ਸਮਾਇਆ। ਕੱਢ ਕੇ ਮੁਕਤ ਪਦਾਰਥ ਮੋਹਿ ਸਮਾਇਆ। ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮੋਹਿ ਸਮਾਇਆ। ਭਵ ਵਿੱਚੋਂ ਕੱਢ ਕੇ ਮੁਕਤ ਪਦਾਰਥ ਮੋਹਿ ਸਮਾਇਆ। ਮੁਕਤ ਪਦਾਰਥ ਮਾਹਿ ਸਮਾਇਆ। ਮੁਕਤ ਪਦਾਰਥ ਮੋਹਿ ਸਮਾਇਆ। ਓ ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਸਤਨਾਮ ਜਿਸ ਮੰਤਰ ਸੁਣਾਇਆ। ਜਨਮ ਮਰਨ ਭਉ ਕੱਟਿਆ। ਸੰਸਾਰ ਰੋਗ ਵਿਜੋਗ ਮਿਟਾਇਆ। ਜਨਮ ਮਰਨ ਭਉ ਕੱਟਿਆ। ਸੰਸਾਰ ਰੋਗ ਵਿਯੋਗ ਮਿਟਾਇਆ। ਓ ਜਨਮ ਮਰਨ ਭਉ ਕੱਟਿਆ। ਸੰਸਾਰ ਰੋਗ ਵਿਜੋਗ ਮਿਟਾਇਆ। ਜਨਮ ਮਰਨ ਭਉ ਕੱਟਿਆ। ਸੰਸਾਰ ਰੋਗ ਵਿਯੋਗ ਮਿਟਾਇਆ। ਸੰਸਾਰ ਹੈ ਜਨਮ ਮਰਨ ਵਿੱਚ ਦੁੱਖ ਸਵਾਇਆ। ਸੰਸਾਰ ਹੋ ਸੰਸਾਰ ਹੈ ਜਨਮ ਮਰਨ
ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਵਾਹਿਗੁਰੂ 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 ਓ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਜਮ ਡੰਡ ਵਿੱਚੋਂ ਜਮ ਡੰਡ ਸਿਰੋਂ ਨਾ ਉਤਰੈ ਜਮ ਦੰਡ ਸਿਰੋਂ ਨਾ ਉਤਰੈ ਸਾਖਤ ਦੁਰਜਨ ਜਨਮ ਗਵਾਇਆ ਸਾਖਤ ਦੁਰਜਨ ਜਨਮ ਓ ਚਰਨ ਗਹਿ ਗੁਰਦੇਵ ਦੇ ਚਰਨ ਗਹਿ ਗੁਰਦੇਵ ਦੇ ਸਤ ਚਰਨ ਸ਼ਬਦ ਦੇ ਮੁਕਤ ਕਰਾਇਆ ਸਤ ਸ਼ਬਦ ਦੇ ਮੁਕਤ ਕਰਾ ਵਾਹਿਗੁਰੂ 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 ਉਸ ਸ਼ਬਦ ਸਤ ਸ਼ਬਦ ਦੇ ਮੁਕਤ ਕਰਾਇਆ ਸਤ ਸ਼ਬਦ ਦੇ ਮੁਕਤ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣ ਉਹ ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ ਭਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦਰੜਾਇਆ ਭਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦ੍ਰਿੜਾਇਆ ਨਾਮ ਦਾਨ ਇਸ਼ਨਾਨ ਦਰੜਾਇਆ ਨਾਮ ਦਾਨ ਇਸ਼ਨਾਨ ਵਾਹਿਗੁਰੂ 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 ਓ ਭਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦਰੜਾਇਆ ਭਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦ੍ਰਿੜਾਇਆ ਜੈਸਾ ਬੀਓ ਤੇਹਾ ਫਲ ਪਾਇਆ ਓ ਜੇਹਾ ਬੀਓ ਤੇਹਾ ਜੇਹਾ ਬੀਓ ਤੇਹਾ ਫਲ ਪਾਇਆ ਤੇਹਾ ਪੀਓ ਤੇਹਾ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਸੁਣਾਇਆ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ
ਸਾਹਿਬ ਜੀ ਧੰਨ ਗੁਰੂ ਨਾਨਕ ਦੇਵ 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 ਸਾਹਿਬ ਜੀ ਧੰਨ ਗੁਰੂ ਨਾਨਕ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਵਾਹਿਗੁਰੂ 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 ਓ ਨਮਸਕਾਰ ਗੁਰਦੇਵ ਕਾ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਸੁਣਾਇਆ ਜਿਨ ਦਾਨ ਹਰ ਨਾਮ ਮੁਖ ਦੀਆ ਓ ਜਿਨ ਦਾਨ ਹਰ ਨਾਮ ਮੁਖ ਦੀਆ ਜਿਨ ਦਾਨ ਹਰ ਨਾਮ ਮੁਖ ਦੀਆ ਸਭ ਆਖੋ ਸਤਿਗੁਰ ਵਾਹ ਵਾਹੋ ਸਭ ਆਖੋ ਸਤਿਗੁਰ ਵਾਹ ਵਾਹੋ ਸਭ ਆਖੋ ਸਤਿਗੁਰ ਵਾਹ ਵਾਹ ਸਭ ਆਖੋ ਸਤਿਗੁਰ ਵਾਹ ਵਾਹ ਸਭ ਆਖੋ ਸਤਿਗੁਰ ਵਾਹ ਵਾਹ ਸਭ ਆਖੋ ਸਤਿਗੁਰ ਵਾਹ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਜਿਨ ਦਾਨ ਹਰ ਨਾਮ ਮੁਖ ਦੀਆ ਜਿਨ ਦਾਨ ਹਰ ਨਾਮ ਮੁਖ ਦੀਆ ਤੂੰ ਅਣ ਮੰਗਿਆ ਦਾਨ ਦੇਵਣਾ ਤੂੰ ਅਣ ਮੰਗਿਆ ਦਾਨ ਦੇਵਣਾ ਤੂੰ ਅਣ ਮੰਗਿਆ ਦਾਨ ਸੋ ਅਣ ਮੰਗਿਆ ਦਾਨ ਦੇਵਣਾ ਤੂੰ ਅਣ ਮੰਗਿਆ ਸਭ ਆਖੋ ਸਤਿਗੁਰ ਵਾਹ ਵਾਹ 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 ਵਾਹਿਗੁਰੂ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਸਮੂਹ ਸੰਸਾਰ ਨੂੰ ਜਗਤ ਗੁਰੂ ਗੁਰੂ ਨਾਨਕ ਦੇਵ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਿਰਪਾ ਕਰੇ ਸੰਸਾਰ ਵਿੱਚ ਸੁਖ ਸ਼ਾਂਤੀ ਵਰਤਾਵੇ। ਵਾਹਿਗੁਰੂ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਦਾ ਆਪਾਂ ਨੂੰ ਉਦਮ ਬਖਸ਼ੇ। ਆਪਣੇ ਗੁਰੂ ਗ੍ਰੰਥ ਸਾਹਿਬ ਜੋ ਕਿ ਗੁਰੂ ਨਾਨਕ ਦੇਵ ਜੀ ਸਭ ਤੋਂ ਦੇਣ ਸਰੀ ਹੈ, ਉਹ ਤੋਂ ਚੱਲ ਕੇ ਆਪਾਂ ਆਪਣੀ ਜ਼ਿੰਦਗੀ ਵਿੱਚ ਹਰ ਤਰ੍ਹਾਂ ਦੀ ਖੁਸ਼ੀ ਹਰ ਤਰ੍ਹਾਂ ਦੇ ਰਾਹ ਸੇਧ ਲੈ ਸਕਦੇ ਹਾਂ। ਆਪਨੇ ਗਿਆਨੀ ਸਵਰਨ ਸਿੰਘ ਜੀ ਸਮੂਹ ਜੱਥੇ ਵੱਲੋਂ ਆਸਾ ਜੀ ਵਾਲਾ ਕੀਰਤਨ ਸਰਵਣ ਕੀਤਾ, ਬਹੁਤ ਬਹੁਤ ਧੰਨਵਾਦ। ਹੁਣ ਤਕਰੀਬਨ 10 ਮਿੰਟਾਂ ਲਈ ਹਜ਼ੂਰੀ ਰਾਗੀ
ਗਿਆਨੀ ਹਰਪੰਸ ਸਿੰਘ ਦਾ ਸਮੂਹ ਜਥਾ ਆਪ ਨੂੰ ਕੀਰਤਨ ਹੈ ਸਰਵਣ ਕਰਵਾਏਗਾ। ਉਸ ਤੋਂ ਬਾਅਦ 20 ਮਿੰਟਾਂ ਲਈ ਗਿਆਨੀ ਜੋ ਆਪਣੇ ਕੋਲ ਲਖਵਿੰਦਰ ਸਿੰਘ ਜੀ ਸੋਹਲ ਢੱਡੀ ਜਥਾ ਉਹ ਆਪ ਨੂੰ ਸਰਵਣ ਕਰਾਉਣਗੇ। ਸੋ ਬੜੇ ਪਿਆਰ ਸਤਿਕਾਰ ਨਾਲ ਸਾਰੇ ਸਰਵਣ ਕਰੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਵਿੱਚ ਕਰਮ ਨਾ ਜਾਣਾ, ਗਿਆਨ ਧਿਆਨ ਵਿੱਚ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੇ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੇ ਮੇਰੀ, ਜਿਨ ਕਲ ਰਾਖੇ ਮੇਰੀ। जिसके सिर ऊपर तू स्वामी, सो दुख कैसा पावे। सो दुख कैसा पावे। बोल ना जाने माया मत माता, बोल ना माया मत माता। मरना चीत न आवे, मरना चीत न आवे। सब ते वड्डा सतगुर नानक जिन कल राखी मेरी, जिन कल राखी मेरी। मेरे राम राय तू संतां का संत तेरे, तेरे सेवक को पाओ किच नाही। जम नहीं आवे नीरे, जम नहीं आवे नीरे। जो तेरे रंग राते स्वामी, तिनका जन्म मरण दुख नासा। तेरी बख्श ना मिटे कोई, सतगुर का दिलासा। नाम ते आए सुख फल पाइन, आठ पहर आराधे।
तेरी शरण तेरे परवासै, पंच दुष्ट लह साधे, पंच दुष्ट लह साधे। ज्ञान ध्यान किछ कर्म ना जाना, ज्ञान ध्यान किछ कर्म ना जाना, साधना जाना तेरी, साधना जाना तेरी। सब ते वड्डा सतगुर नानक, जिन कल राखी मेरी, जिन कल राखी मेरी। शब्द वड्डा सतगुर नानक, जिन कल राखी मेरी, जिन कल राखी मेरी। ज्ञान ध्यान किछ कर्म ना जाना, ज्ञान ध्यान किछ कर्म ना जाना, साधना जाना तेरी, साधना जाना तेरी। सब ते वड्डा सतगुर नानक, जिन कल राखी मेरी, जिन कल राखी मेरी, जिन कल राखी मेरी। वाहिगुरु। वाहिगुरु जी का खालसा, वाहिगुरु जी की फतेह। ਸਾਧ ਸੰਗਤ ਜੀ, ਹੁਣੇ ਆਪਣੇ ਗਿਆਨੀ ਸਵਰਨ ਹਰਬੰਸ ਸਿੰਘ ਜੀ ਕੋਲ ਕੀਰਤਨ ਸਰਵ ਕੀਤਾ। ਹੁਣ ਤਕਰੀਬਨ 20 ਮਿੰਟਾਂ 25 ਮਿੰਟਾਂ ਲਈ ਕਵਿਸ਼ਰੀ ਜਥਾ ਲਖਵਿੰਦਰ ਸਿੰਘ ਸੋਹਲ ਦਾ ਆਪ ਨੂੰ ਗੁਰੂ ਇਤਿਹਾਸਨ ਸਰਵਣ ਕਰਾਉਣਗੇ। ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋ। ਉਸ ਤੋਂ ਉਪਰੰਤ ਗਿਆਨੀ ਅਜਮੇਰ ਸਿੰਘ ਜੀ ਕਥਾਵਾਚਕ ਆਪ ਨੂੰ 20 ਮਿੰਟਾਂ ਲਈ ਜੋੜਨਗੇ ਕਥਾ ਵਿਚਾਰਾਂ ਨਾਲ। ਉਸ ਤੋਂ ਉਪਰੰਤ ਤਕਰੀਬਨ 20 ਮਿੰਟਾਂ ਲਈ ਕਵਿਸ਼ਰੀ ਜਥਾ ਆਪ ਨੂੰ ਸਰਵਣ ਕਰਵਾਏਗਾ। ਸੋ ਬੜੇ ਪਿਆਰ ਸਤਿਕਾਰ ਨਾਲ ਸਾਰੇ ਪ੍ਰੋਗਰਾਮ ਸਰਵਣ ਕਰੋ। ਸੰਗਤਾਂ ਬੜੀਆਂ ਧੂਮਧਾਮ ਨਾਲ ਪਹੁੰਚ ਰਹੀਆਂ ਹਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਜੀ। तुमरी शरण तुम्हारी आसा, तुम ही सज्जन सुहेले। राखो रखण हार दयाला, राखो रखण हार दयाला, नानक करके बोले आनंद गुण निधान, आनंद गुण निधान गुरु गरीब निवाज। सारी संगत प्रेम नाल बोलना सतनाम श्री वाहेगुरु जी। हो गुरु नानक दी शान निराली जी, गुरु नानक दी शान निराली। होई जगत विच जय जयकार, तेरा जस करन लई आए सारे जग दे सिरजनहार। गुरु नानक दी शान निराली, गुरु नानक दी शान निराली। होई जगत विच जय जयकार, तेरा जस करन लई आए सारे जग दे सिरजनहार। दास ने माना जाचक बन के दर तेरे ते आया, दर तेरे ते आया। ओ नतमस्तक होकर जोदड़ी, मिल जे मान सवाया, मिल जे मान सवाया। दास ने माना जाचक बन के दर तेरे ते आया, दर तेरे ते आया। नतमस्तक होकर जोदड़ी, मिल जे मान सवाया, मिल जे मान सवाया। चिंता सोग दा उठ जाए डेरा, चिंता सोग दा उठ जाए डेरा। खुशियां दी खेड़ो गुलजार, तेरा जस करन लई आए सारे जग दे सिरजनहार।
ਰੱਖ ਸੀਸ ਤੇ ਸੋਟੀ ਓ ਪਿੰਗਲਾ ਸੈਰ ਸਪਾਟੇ ਕਰਦੇ, ਓ ਪਿੰਗਲਾ ਸੈਰ ਸਪਾਟੇ ਕਰਦੇ, ਚੜ ਪਰਬਤ ਦੀ ਚੋਟੀ, ਚੜ ਪਰਬਤ ਦੀ ਚੋਟੀ। ਹਾਂ ਗੂੰਗੇ ਪਾਸੋਂ ਅਰਥ ਕਰਾ ਦੇ, ਰੱਖ ਸੀਸ ਤੇ ਸੋਟੀ, ਰੱਖ ਸੀਸ ਤੇ ਸੋਟੀ। ਜੀ ਪਿੰਗਲੇ ਸੈਰ ਸਪਾਟੇ ਕਰਦੇ, ਚੜ ਪਰਬਤ ਦੀ ਚੋਟੀ, ਚੜ ਪਰਬਤ ਦੀ ਚੋਟੀ। ਨੇਤਰ ਗਿਆਨ ਕਰੋ ਪਰਗਾਸਾ ਜੀ, ਨੇਤਰ ਗਿਆਨ ਕਰੋ ਪਰਗਾਸਾ, ਦਰਸ਼ਨ ਦੀ ਜੈ ਖੋਲ ਕਿਵਾੜ, ਤੇਰਾ ਜਸ ਕਰਨ ਲਈ ਆਏ ਸਾਰੇ ਜਗ ਦੇ ਸਿਰਜਣਹਾਰ। ਜੀ ਸਭ ਤੋਂ ਉਤਮ ਨੇਕ ਕਮਾਈ, ਨਿਤਨੇਮ ਤੇ ਸੇਵਾ। ਜੇ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ, ਅੱਖੀਆਂ ਵਿੱਚ ਸਤਿਗੁਰੂ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਉਹ ਕੰਨਾਂ ਵਿੱਚ ਬਾਬੇ ਨਾਨਕ ਦੀ ਬਾਣੀ ਨੂੰ ਪਾ ਕੇ ਵੇਖ ਜਰਾ। ਮਿੱਟੀ ਵਿੱਚ ਮਿਲ ਕੇ ਦਾਣੇ ਨੂੰ ਜ਼ਿੰਦਗੀ ਮਿਲ ਜਾਂਦੀ ਏ, ਮਿੱਟੀ ਵਿੱਚ ਮਿਲ ਕੇ ਦਾਣੇ ਨੂੰ ਜ਼ਿੰਦਗੀ ਮਿਲ ਜਾਂਦੀ ਏ। ਉਸ ਦਾਣੇ ਵਾਂਗ ਤੂੰ ਆਪਣੀ ਹਸਤੀ ਮਿਟਾ ਕੇ ਵੇਖ ਜਰਾ। ਉਹਦਾ ਨਾ ਕੋਮਲ ਹਿਰਦਾ ਏ, ਰਹਿਮਤ ਵਿੱਚ ਆ ਜਾਵੇਗਾ। ਦੋ ਪਿਆਰ ਦੇ ਹੰਝੂ ਸਤਿਗੁਰ ਦੇ ਕਦਮਾਂ ਤੇ ਵਹਾ ਕੇ ਵੇਖ ਜਰਾ। ਸਭ ਤੋਂ ਉੱਤਮ ਨੇਕ ਕਮਾਈ, ਨਿਤਨੇਮ ਤੇ ਸੇਵਾ, ਨਿਤਨੇਮ ਤੇ ਸੇਵਾ। ਓ ਸਾਰੇ ਸੁਖ ਦੁਨੀਆ ਦਾ ਬਖਸ਼ੋ, ਨਾਲੇ ਮੁਕਤੀ ਮੇਵਾ ਦਿਆ, ਨਾਲੇ ਮੁਕਤੀ ਮੇਵਾ। ਤੁਹਾਡੇ ਕਦਮਾਂ ਦੇ ਵਿੱਚ ਖੜ ਕੇ, ਤੁਹਾਡੇ ਕਦਮਾਂ ਦੇ ਵਿੱਚ ਖੜ ਕੇ ਸੋਚ ਰਿਹਾ ਹੈ ਅਰਜ਼ ਗੁਜ਼ਾਰ, ਤੇਰਾ ਜਸ ਕਰਨ ਲਈ ਆਏ ਸਾਰੇ ਜਗ ਦੇ, ਸਾਰੇ ਜਗ ਦੇ, ਸਾਰੇ ਜਗ ਦੇ ਸਿਰਜਣਹਾਰ। ਵਾਹਿਗੁਰੂ। ਜਿਹਨੂੰ ਮਜਬਾਂ ਵਾਲੇ ਕਹਿਣ ਕਚਹਿਰੀ ਧਰਮ ਦੀ, ਦੁੱਖਾਂ ਮਾਰੀ ਧਰਤੀ ਉੱਥੇ ਜਾ ਪੁਕਾਰਦੀ, ਕਹਿੰਦੀ ਪਾਪਾਂ ਦੀ ਹੱਦ ਹੋ ਗਈ ਮੇਰੇ ਦਾਤਿਆ, ਪੈ ਗਈ ਹੋਂਦ ਜਾਪਦੀ ਸ਼ੱਕ ਵਿੱਚ ਬਖਸ਼ਣ ਹਾਰ ਦੀ। ਜਿਨ੍ਹਾਂ ਦੇਣਾ ਸੀ ਉਪਦੇਸ਼ ਜਗਤ ਨੂੰ ਧਰਮ ਦਾ, ਪੱਟੀ ਨਿਤ ਪੜਾਉਂਦੇ ਰਹਿੰਦੇ ਅਤਿਆਚਾਰ ਦੀ। ਹਾਕਮ ਥਾਪੇ ਗਏ ਸੀ ਪ੍ਰਜਾ ਪਾਲਣ ਵਾਸਤੇ, ਪ੍ਰਜਾ ਖਾਨ ਦੀ ਨੀਤੀ ਬਣ ਗਈ ਹੈ ਸਰਕਾਰ ਦੀ। ਲੋੜ ਸੀ ਢਾਲਾਂ ਦੀ, ਛਾਂ ਕਰਦਾ ਕੋਈ ਗਰੀਬ ਤੇ, ਪੀਰਤ ਪਿਆਸ ਬੁਝੇ ਨਾ ਯੋਧੇ ਦੀ ਤਲਵਾਰ ਦੀ। ਐ ਪ੍ਰਭ ਰਚਨਹਾਰੇ ਰਚਨਾ ਆਪਣੀ ਸਾਂਭ ਲੈ, ਮਾਨ ਸਰੂਪ ਦੈਂਤ ਦਾ ਮੈਂ ਨਾ ਭਾਰ ਸਹਾਰ ਦੀ। ਜੇ ਤੂੰ ਚਾਹੁੰਦਾ ਹੈ ਕਿ ਦੁਨੀਆ ਤੇਰੀ ਵਸਦੀ ਰਹੇ, ਛੇਤੀ ਭੇਜ ਕੋਈ ਰੂ ਸੱਚੇ ਪਰਉਪਕਾਰ ਦੀ। ਸੀਤਲ ਮੈਂ ਨਹੀਂ ਗਾ ਹੁਣ ਵਿਸ਼ਨਾ ਕਿਸੇ ਭੁਲੇਖੇ ਤੇ, ਮਾਨਸ ਦੇਈ ਹੋਵੇ
ਜੋਤ ਹੋਵੇ ਕਰਤਾਰ ਦੀ। ਸੁਣੀ ਪੁਕਾਰ ਦਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਆਪ ਸਦਾ ਚੜ੍ਹਦੀ ਕਲਾ ਚ ਰਹੋ। ਸੱਚੇ ਪਾਤਸ਼ਾਹ ਸਦਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪੰਥ ਵਿੱਚ ਏਕਾ ਇਤਫਾਕ ਬਖਸ਼ਿਸ਼ ਕਰਨ, ਕੌਮ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਕੌਮ ਨੂੰ ਆਪਣਾ ਘਰ ਵੀ ਸਤਿਗੁਰੂ ਬਖਸ਼ਿਸ਼ ਕਰਨ। ਮਹੱਤਵਪੂਰਨ 3 ਚੀਜ਼ਾਂ ਨੇ, ਕੁੱਲੀ, ਗੁੱਲੀ ਔਰ ਜੁੱਲੀ। ਕੁੱਲੀ ਆਲਣਾ ਕਹਿ ਲਓ, ਆਸ਼ਿਆਨਾ ਕਹਿ ਲਓ, ਮਹਿਲ ਕਹਿ ਲਓ, ਕੋਠੀ ਕਹਿ ਲਓ। ਇੱਕ ਛੋਟੀ ਜਿਹੀ ਚਿੜੀ ਹੁੰਦੀ ਆ, ਉਹਨੂੰ ਵੀ ਰਹਿਣ ਵਾਸਤੇ ਆਪਣਾ ਇੱਕ ਘਰ ਚਾਹੀਦਾ। ਪਾਤਸ਼ਾਹ ਕਿਰਪਾ ਕਰਨ, ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸੀਮਤ ਸਮੇਂ ਵਿੱਚ, ਜਿਹੜਾ ਕਿ ਬੇਸ਼ੱਕ 20 ਤੋਂ 25 ਮਿੰਟ ਤੱਕ ਹੋਇਆ, ਇਹਦੇ ਵਿੱਚ ਰਹਿ ਕੇ ਮੈਂ ਤੁਹਾਡੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਪ੍ਰਥਾ ਇੱਕ ਵਾਰਤਾ ਸਾਂਝੀ ਕਰਕੇ ਖਿਮਾ ਮੰਗ ਲੈਣੀ ਹੈ। ਗਰੀਬ ਨਵਾਜ਼ ਸਤਿਗੁਰੂ ਜਿਨ੍ਹਾਂ ਨੇ ਮਨੁੱਖਤਾ ਨੂੰ ਆਪਣੀ ਛਾਤੀ ਦੇ ਨਾਲ ਲਾਇਆ ਔਰ ਮਨੁੱਖਤਾ ਦੇ ਨਾਲ ਪਿਆਰ ਕੀਤਾ, ਊਚ ਨੀਚ ਦਾ ਕੋਈ ਭੇਦ ਭਾਵ ਨਹੀਂ ਕੀਤਾ। ਐਸੇ ਦੀਨ ਦਿਆਲ ਸਤਿਗੁਰੂ ਇੱਕ ਇਕਾਂਤ ਜਗ੍ਹਾ ਉੱਤੇ ਬੈਠੇ ਹੋਏ ਨੇ। ਮੈਂ ਢਾਡੀ ਸਿੰਘਾਂ ਪਾਸੋਂ ਇੱਕ ਰਚਨਾ ਦੀ ਸੇਵਾ ਲੈਣੀ ਆ। ਬਹੁਤਾ ਲੰਮੇਰਾ ਇਤਿਹਾਸ ਮੈਂ ਪ੍ਰਾਰੰਭ ਨਹੀਂ ਕਰਨਾ ਹੈ, ਤਾਂ ਕਿ ਜਿਹੜਾ ਰਿਜ਼ਲਟ ਹੈ ਉਹ ਨਾ ਕੱਢ ਸਕਾਂ, ਕਿਉਂਕਿ ਕੋਈ ਵੀ ਇਤਿਹਾਸ ਨੂੰ ਕਹਿਣ ਵਾਸਤੇ ਇਹ ਗੱਲ ਕਿਉਂ ਹੋਈ, ਇਹ ਗੱਲ ਕਿੱਥੇ ਹੋਈ, ਇਹ ਗੱਲ ਕਿਸ ਤਰੀਕੇ ਨਾਲ ਹੋਈ। ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਸੱਚਮੁੱਚ ਹੀ ਆਪਾਂ ਨੇ ਅੱਜ ਮੰਨਿਆ ਹੁੰਦਾ ਨਾ, ਮੰਨਣਾ ਹੋਰ ਗੱਲ ਹੈ, ਸੁਣਨਾ ਹੋਰ ਗੱਲ ਹੈ। ਜੇ ਮੰਨ ਲਿਆ ਹੁੰਦਾ ਸੁਣ ਕੇ ਤੇ ਸ਼ਾਇਦ ਅੱਜ ਖਵਾਰੀਆਂ ਨਾ ਹੁੰਦੀਆਂ। ਉਹ ਕਾਲਾ ਤੇ ਮਨਹੂਸ ਦਿਨ ਮੈਨੂੰ ਅੱਜ ਵੀ ਯਾਦ ਹੈ, ਜਦੋਂ ਸਾਡਾ ਗੋਰਿਆਂ ਨੇ ਨਿਸ਼ਾਨ ਸਾਹਿਬ ਲਾਹੌਰ ਦੇ ਸ਼ਾਹੀ ਕਿਲੇ ਤੋਂ ਲੀਰ ਲੀਰ ਕਰਕੇ ਲਾਇਆ ਸੀ। ਤੁਹਾਨੂੰ ਵੀ ਉਹ ਦਿਨ ਯਾਦ ਹੋਵੇਗਾ, 29 ਮਾਰਚ ਸਨ 1849 ਦਾ ਦਿਨ, ਜਦੋਂ ਸਾਡਾ ਨਿਸ਼ਾਨ ਸਾਹਿਬ ਲਾਇਆ। ਮੈਂ ਇਹਦੀ ਗੱਲ ਨਹੀਂ ਕਰਦਾ, ਇਹ ਜੁਗੋ ਜੁਗ ਅਟਲ ਹੈ। ਮੈਂ ਉਹ ਨਿਸ਼ਾਨ ਸਾਹਿਬ ਦੀ ਗੱਲ ਕਰਦਾ ਜਿਹੜਾ ਸਾਡੇ ਰਾਸੀ ਚਿੰਨ੍ਹ ਦੇ ਤੌਰ ਦੇ ਉੱਤੇ ਲਾਹੌਰ ਦੇ ਸ਼ਾਹੀ ਕਿਲੇ ਦੇ ਉੱਤੇ 42 ਸਾਲ ਝੁੱਲੇ ਹੈ, ਜਿਹਨੂੰ ਆਪਾਂ ਕੇਸਰੀ ਬਣਾਤਾ। ਕੇਸਰੀ ਵੀ ਨਹੀਂ ਸੀ, ਮੈਂ ਖਿਮਾ ਕਰਨਾ ਹੈ, ਮੈਂ ਮਨ ਘੜਤ ਗੱਲ ਆਪਣੇ ਕੋਲੋਂ ਕਦੀ ਸੰਗਤ ਨਾਲ ਨਹੀਂ ਕੀਤੀ। ਸਾਡੇ 2 ਨਿਸ਼ਾਨ ਸਾਹਿਬ ਨੇ, ਇੱਕ ਧਾਰਮਿਕ ਤੇ ਇੱਕ ਸਿਆਸੀ। ਜਿਹੜਾ ਧਾਰਮਿਕ ਗੁਰਧਾਮਾਂ ਦੇ ਬਾਹਰ ਝੁਲਦਾ ਸੀ, ਇਹਦਾ ਰੰਗ ਸੀ ਸੁਰਮਈ ਨੀਲੇ ਰੰਗ ਦਾ, ਇਹ ਸਾਡਾ ਧਾਰਮਿਕ ਨਿਸ਼ਾਨ ਸਾਹਿਬ ਸੀ। ਜਿਹੜਾ ਸਾਡਾ ਸਿਆਸੀ ਨਿਸ਼ਾਨ ਸਾਹਿਬ ਸੀ, ਉਹ ਸੀ ਪੀਲੇ ਰੰਗ ਦਾ, ਬਸੰਤੀ ਸਰੋਂ ਦੇ ਫੁੱਲ ਵਰਗਾ, ਜਿਹਨੂੰ ਡੋਗਰੇ ਨੇ ਆਹਿਸਤਾ ਆਹਿਸਤਾ ਭਗਵਾਂ ਕਰ ਦਿੱਤਾ। ਹੁਣ ਤੇ ਕੇਸਰੀ ਵੀ ਨਹੀਂ ਰਹਿ ਗਿਆ, ਹੋਰ ਹੀ ਰੰਗ ਆਪਾਂ ਲੈ ਕੇ ਤੁਰ ਪਏ ਹਾਂ। ਮੈਂ ਬੇਨਤੀ ਕਰਦਾ, ਮੇਰੇ ਵਰਗਾ ਇਨਸਾਨ ਕੋਈ ਕੱਪੜਾ ਖਰੀਦਣਾ ਹੋਵੇ ਤੇ 20 ਵਾਰੀ ਵੇਖਦਾ ਹੈ, ਪਰ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਦਾ ਚੋਲਾ ਲੈਣਾ ਹੋਏ ਤੇ ਆਪਾਂ ਕਦੀ ਇਸ ਗੱਲ ਦੇ ਉੱਤੇ ਗੌਰ ਨਹੀਂ ਕੀਤਾ। ਇਹ ਲੀਰ ਲੀਰ ਕਰਕੇ ਲਾਇਆ। ਮੈਂ ਸੋਚਿਆ ਇੱਜ਼ਤ ਨਾਲ ਲਾ ਦਿੰਦੇ, ਸਾਡਾ ਰਾਜ ਭਾਗ ਤੇ ਗਿਆ ਹੀ ਸੀ। ਫਿਰ ਮੈਨੂੰ ਪਤਾ ਲੱਗਾ, ਜਦੋਂ ਇਨਸਾਨ ਕੋਈ ਦੁਨੀਆ ਤੋਂ ਚਲਿਆ ਜਾਂਦਾ ਹੈ, ਉਹਦੇ ਗਲ ਪਾਏ ਹੋਏ ਕੱਪੜੇ ਨਵੇਂ ਹੋਣ, ਪੁਰਾਣੇ ਹੋਣ, ਕੀਮਤੀ ਹੋਣ, ਸਸਤੇ ਹੋਣ, ਉਹ ਜਵਾਨੀ ਚਲਿਆ ਜਾਵੇ, ਉਹ ਬੁਢਾਪੇ ਚਲਿਆ ਜਾਵੇ, ਉਹ ਬਚਪਨ ਚਲਿਆ ਜਾਵੇ, ਜਦੋਂ ਪਿਆਰੇ ਉਹਦਾ ਇਸ਼ਨਾਨ ਕਰਾਉਣ ਲੱਗਦੇ ਨੇ ਨਾ ਆਪਣੇ, ਉਹਦੇ ਬਟਨ ਖੋਲ ਕੇ ਕੱਪੜੇ ਨਹੀਂ ਲਾਉਂਦੇ, ਉਹ ਗਲ ਤੋਂ ਹੱਥ ਪਾ ਕੇ ਕੱਪੜੇ ਪਾੜ ਦਿੰਦੇ ਨੇ। ਭਰੇ ਮਨ ਨਾਲ ਕਹਿੰਦੇ, ਜੋ ਤੂੰ ਖਾਣਾ ਹੰਡਾਉਣਾ ਸੀ ਖਾ ਹੰਡਾ ਲਿਆ, ਹੁਣ ਤੂੰ ਇਹ ਨਹੀਂ ਵਸਤਰ ਪਹਿਨਣੇ ਕਦੀ। ਚੰਦ ਘੜੀਆਂ ਵਾਸਤੇ ਕੋਈ ਸਫੇਦ ਰੰਗ ਦਾ ਕੱਪੜਾ ਉਹਦੇ ਤਨ ਨਾਲ ਛੁਹਾਇਆ ਜਾਂਦਾ ਹੈ, ਜਾਂ ਸਬੁਰਦੇ ਖਾਕ ਹੋ ਜਾਂਦਾ, ਨਜ਼ਰੇ ਆਤਿਸ਼ ਹੋ ਜਾਂਦਾ। ਅੰਗਰੇਜ਼ ਐਡੇ ਸਿਆਣੇ ਸਨ, ਇਹਨਾਂ ਨੇ ਸੋਚਿਆ ਜਿਸ ਤਰੀਕੇ ਨਾਲ ਇਹ ਕੌਮ ਨੇ ਆਪਣਾ ਰਾਜ ਭਾਗ ਗਵਾਇਆ ਹੈ, ਇਹ ਸੈਂਕੜੇ ਸਾਲ ਤੱਕ ਮਰਦੇ ਤੇ ਰਹਿਣਗੇ, ਪਰ ਸ਼ਾਇਦ ਆਪਣਾ ਨਿਸ਼ਾਨ ਸਾਹਿਬ ਦੁਬਾਰਾ ਨਾ ਕਦੀ ਚਲਾ ਸਕਣ। ਉਹ ਬੜੇ ਦੂਰ ਅੰਦੇਸ਼ੀ ਸਨ, ਇਸ ਕਰਕੇ ਉਹਨਾਂ ਨੇ ਸਾਡਾ ਸ਼ਾਇਦ ਨਿਸ਼ਾਨ ਸਾਹਿਬ ਪਾੜ ਕੇ ਲਾਇਆ ਸੀ, ਇੱਜ਼ਤ ਨਾਲ ਨਹੀਂ ਸੀ ਉਤਾਰਿਆ ਲਾਹੌਰ ਦੇ ਸ਼ਾਹੀ ਕਿਲੇ ਤੋਂ। ਗੁਰੂ ਨਾਨਕ ਪਾਤਸ਼ਾਹ ਨੇ ਸਾਰਾ ਪ੍ਰੋਗਰਾਮ ਪਹਿਲਾਂ ਹੀ ਬਣਾ ਲਿਆ ਸੀ। ਮੈਂ ਲੰਮੇਰਾ ਸਮਾਂ ਨਾ ਲਵਾਂ, ਉਹ ਸਾਰੇ ਹਾਲਾਤ ਜਿਹੜੇ ਅੱਜ ਦੇ ਦਿਨ ਤੱਕ ਬਣੇ ਹੋਏ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸੈਂਕੜੇ ਸਾਲ ਪਹਿਲਾਂ ਬਿਆਨਾਤ ਕਰ ਦਿੱਤੇ ਸਨ। ਵਿਦਵਾਨ ਸੱਜਣ ਬਾਪੂ ਸੀਤਲ ਸਾਹਿਬ ਨੇ ਚਿੱਤਰ ਨੂੰ ਚਿਤਰਿਆ। ਮੈਂ ਢਾਡੀ ਸਿੰਘਾਂ ਨੂੰ ਬੇਨਤੀ ਕਰਦਾ ਤੁਹਾਡੀ ਨਜ਼ਰ ਕਰਨ, ਉਹ ਰਚਨਾ ਤੋਂ ਬਾਅਦ ਮੈਂ ਸਮਾਪਤੀ ਕਰ ਦੇਣੀ ਹੈ। ਸਰਵਣ ਕਰੀਏ, ਇਉਂ ਬਿਨ ਕੀਤਾ ਜਾ ਰਿਹਾ ਜੀ।
ਸਿਲ ਤੇ ਸੋਜੇ ਰੂਪ ਭਗਵਾਨ ਦਾ ਹੋਵੇ ਦੁੱਖ ਦੂਰ ਕਿਸ ਤਰ੍ਹਾਂ ਦੁਖੀਏ ਜਹਾਨ ਦਾ ਬਣ ਗਿਆ ਜੋ ਜ਼ੁਲਮ ਕਮਾਉਣਾ ਪੇਸ਼ਾ ਇਨਸਾਨ ਦਾ ਸੌਖਾ ਨਹੀਂ ਰਹਿਣ ਵਰਜਿਆ ਇਹ ਅਤਿਆਚਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਜਦ ਤੱਕ ਕੋਈ ਬਰਦਾ ਬਣ ਕੇ ਜਦ ਤੱਕ ਕੋਈ ਬਰਦਾ ਬਣ ਕੇ ਆਪ ਵਿਕ ਜਾਵੇ ਨਾ ਗੋਲਾ ਬਣ ਮੁੱਲ ਖਰੀਦੀ ਟਹਿਲ ਕਮਾਵੇ ਨਾ ਜੇਲਾਂ ਵਿੱਚ ਬਹਿ ਕੇ ਹੱਥੀ ਚੱਕੀਆਂ ਚਲਾਵੇ ਨਾ ਤਦ ਤੱਕ ਨਾ ਟਲੂ ਸ਼ਿਕਾਰੀ ਪਾਪਾਂ ਦੀ ਕਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਜਦ ਤੱਕ ਕੋਈ ਲੋਹਾ ਉੱਤੇ ਧੂਣੀਆਂ ਤਾਵੇ ਨਾ ਡੇਗਾ ਵਿੱਚ ਉਬਲੇ ਸੜਦੀਆਂ ਰੇਤਾ ਵਿੱਚ ਨਾਵੇ ਨਾ ਖੂਨ ਦੀ ਜਾਗ ਦੇਸ਼ ਦੀਆਂ ਖੂਨ ਦੀ ਜਾਗ ਦੇਸ਼ ਦੀਆਂ ਨਦੀਆਂ ਨੂੰ ਲਾਵੇ ਨਾ ਲਾਵੇ ਜੰਗਾਲ ਨਾ ਜਦ ਤੱਕ ਅਣਖੀ ਤਲਵਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਜਦ ਤੱਕ ਕੋਈ ਨਾਲੀ ਆਰਿਆ ਚੀਰਿਆ ਜਾਵੇ ਨਾ ਰਾਤ ਦੀ ਤਿਹਾਈ ਤੇਗਦੀ ਪਿਆਸ ਬੁਝਾਵੇ ਨਾ ਜ਼ਾਲਮ ਦੀਆਂ ਤੇਜ ਕਟਾਰਾਂ ਜ਼ਾਲਮ ਦੀਆਂ ਤੇਜ ਕਟਾਰਾਂ ਸਿੱਧੇ ਮੂੰਹ ਖਾਵੇ ਨਾ ਤਦ ਤੱਕ ਕੋਈ ਬਣੂ ਨਾ ਜਗ ਵਿੱਚ ਭਾਗੀ ਸਰਕਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਓ ਜਦ ਤੱਕ ਮਾਸੂਮ ਨਿਹਾ ਵਿੱਚ ਚਿਣੇ ਨਹੀਂ ਜਾਣਗੇ ਜਦ ਤੱਕ ਮਾਸੂਮ ਨੀਹਾਂ ਵਿੱਚ ਚਿਣੇ ਨਹੀਂ ਜਾਣਗੇ ਇੱਕ ਦੋ ਨਹੀਂ ਲੱਖਾਂ ਜਦ ਤੱਕ ਸਿਰ ਨਾ ਕਟਵਾਣਗੇ ਚਰਖੀ ਦੇ ਦੰਦੇ ਖੁੰਡੇ ਕੀਤੇ ਨਾ ਜਾਣਗੇ ਤਦ ਤੱਕ ਛੁਟਕਾਰਾ ਔਖਾ ਜ਼ਾਲਮ ਸਰਕਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਓ ਜਗ ਤੱਕ ਨਾ ਹੱਸ ਹੱਸ ਸੂਰੇ ਬਦ ਬੰਦ
ਕੁਟਵਾਉਣਗੇ ਕਿਸਮਤ ਖੰਡੇ, ਸੁੱਤੀ ਹੋਈ ਕਿਸਮਤ ਖੰਡੇ, ਨਾਲ ਨਾ ਜਗਾਉਣਗੇ ਸੀਤਲ ਜੀ ਸਿਰ ਨਹੀਂ ਜਦ ਤੱਕ ਸਦਕੇ ਤਲਵਾਰਾਂ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੇਅੰਤ ਮਾਇਆ ਤੁਸਾਂ ਨੇ ਇਤਿਹਾਸ ਨੂੰ ਮੱਥਾ ਟੇਕਿਆ, ਸਤਿਗੁਰੂ ਸੇਵਾ ਥਾਂ ਪਾਉਣ। ਹੁਣ ਅਗਲਾ ਪ੍ਰੋਗਰਾਮ ਸਾਡੇ ਸੈਕਟਰੀ ਸਾਹਿਬ ਤੁਹਾਡੇ ਨਾਲ ਸਾਂਝਾ ਕਰਨਗੇ। ਬੋਲਦਿਆਂ ਅਯੋਗ ਸ਼ਬਦ ਵਾਸਤੇ ਮੈਂ ਤੁਹਾਡੇ ਪਾਸੋਂ ਖਿਮਾ ਮੰਗਦਾ। ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਪੰਜਾਬੀ ਰੇਡੀਓ USA ਬਹੁਤ ਵੱਡਾ ਜਸ ਪੰਜਾਬੀ ਵਾਲੇ ਵੀ ਵੀਰ ਪਹੁੰਚ ਗਏ ਨੇ, ਉਹਨਾਂ ਦਾ ਵੀ ਧੰਨਵਾਦ। ਹੋਈਆਂ ਭੁੱਲਾਂ ਸਾਡੀਆਂ ਜਾਣ ਕੇ ਸਾਡੀ ਝੋਲੀ 'ਚ ਪਾ ਦੇਣੀਆਂ, ਅੱਗੇ ਵਾਸਤੇ ਸੀਸ ਦੇਣੀ ਸੰਗਤ 'ਚ ਬੋਲਣਾ ਆ ਜਾਵੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਫਤਿਹ ਪਾਉਣ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕੁਝ ਅਨਾਉਂਸਮੈਂਟਸ ਹਨ। ਆਪ ਜੀ ਨੂੰ ਪਤਾ ਹੀ ਹੈ ਕਿ ਸਾਰੀਆਂ ਜਿਹੜੀਆਂ ਪਾਰਕਿੰਗਸ ਆ ਉਹ ਫੁੱਲ ਹੋ ਗਈਆਂ ਹਨ, ਅਤੇ ਇੱਕ ਅੱਜ ਜੋ ਨਗਰ ਕੀਰਤਨ ਦਾ ਮਕਸਦ ਹੈ, ਮਿਸ਼ਨ ਹੈ, ਉਹ ਇਹੀ ਹੈ ਕਿ ਅਸੀਂ ਇਹ ਮੈਸੇਜ ਦੇਣਾ ਹੈ ਕਿ ਅਸੀਂ ਕੌਣ ਹਾਂ ਅਤੇ ਅਸੀਂ ਕੀ ਕਰਦੇ ਹਾਂ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰਿਆਂ ਨੇ ਬੜੇ ਡਿਸਪਲਿਨ ਦੇ ਨਾਲ ਰਹਿਣਾ ਹੈ, ਆਪਣੇ ਵਾਤਾਵਰਨ ਨੂੰ ਸਾਫ਼ ਰੱਖਣਾ ਹੈ। ਜਦ ਨਗਰ ਕੀਰਤਨ ਦੇ ਨਾਲ ਤੁਰਨਾ ਹੈ, ਘਾਹ ਦੇ ਉੱਤੇ ਨਹੀਂ ਤੁਰਨਾ ਜਾਂ ਕੋਈ ਹੋਰ ਚੀਜ਼ਾਂ ਦਾ ਖਿਆਲ ਰੱਖਣਾ ਹੈ। ਬੋਤਲ ਪੀ ਕੇ ਸੁੱਟਣੀ ਨਹੀਂ ਪਾਣੀ ਵਾਲੀ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਪ੍ਰੋਗਰਾਮ ਉਹ ਇਸ ਤਰ੍ਹਾਂ ਹੈ, 1 ਵਜੇ ਤੱਕ ਇੱਥੇ ਪ੍ਰੋਗਰਾਮ ਚੱਲੇਗਾ। 11 ਵਜੇ ਡਿਗਨਿਟਰੀਜ਼, ਮੇਅਰ, ਸਿਟੀ ਕਾਉਂਸਲ ਅਤੇ ਇਸ ਤੋਂ ਇਲਾਵਾ ਹੋਰ ਵੀ ਜੋ ਲੀਡਰਸ ਹਨ ਇੱਥੇ ਪਹੁੰਚ ਰਹੇ ਹਨ। ਦੂਸਰੇ ਗੁਰੂ ਘਰਾਂ ਦੇ ਬੁਲਾਰੇ ਵੀ ਇੱਥੇ ਪਹੁੰਚ ਰਹੇ ਹਨ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹਰ ਤਰੀਕੇ ਦੇ ਨਾਲ ਸ਼ਾਂਤੀਪੂਰਵਕ ਮਾਹੌਲ ਰੱਖਣਾ ਹੈ। ਅਤੇ ਦੂਸਰਾ, ਅਸੀਂ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਕੇ ਲੰਗਰ ਲਾਏ ਹਨ। ਕਿਤੇ ਗੰਨੇ ਦਾ ਰਸ ਚੱਲ ਰਿਹਾ ਹੈ, ਮੱਕੀ ਦੀ ਰੋਟੀ, ਬਦਾਮਾਂ ਦਾ ਦੁੱਧ, ਅਤੇ ਇਸ ਤੋਂ ਇਲਾਵਾ ਤਰ੍ਹਾਂ ਤਰ੍ਹਾਂ ਦੇ ਜੋ ਲੰਗਰ ਹਨ ਉਹ ਬਾਹਰ ਚੱਲ ਰਹੇ ਹਨ, ਅਤੇ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਜਮੇਰ ਸਿੰਘ ਜੀ, ਜੋ ਕਾਫੀ ਦੇਰ ਤੋਂ 1 ਹਫ਼ਤੇ ਤੋਂ ਸੰਗਤਾਂ ਦੀ ਸੇਵਾ ਕਰ ਰਹੇ ਸਨ, ਉਹਨਾਂ ਅੱਗੇ ਬੇਨਤੀ ਹੈ ਕਿ ਉਹ 20 ਮਿੰਟ ਵਾਸਤੇ ਸੰਗਤਾਂ ਦੇ ਸਾਹਮਣੇ ਆਪਣੇ ਵਿਚਾਰ ਰੱਖਣ। ਅਗਲਾ ਪ੍ਰੋਗਰਾਮ ਫਿਰ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਪਰਮ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਕ ਪਵਿੱਤਰ ਤੇ ਨਿੱਘੀ ਗੋਦ ਦਾ ਆਨੰਦ ਪਾ ਰਹੇ ਸਭ ਮਾਈ ਭਾਈ ਸਤਸੰਗੀ ਜਨੋ, ਸਨਿਮਰ ਫਤਿਹ ਲਈ ਅਰਜ਼ ਹੈ। ਸਾਂਝ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਹਿਬਾਨ ਭਾਈ ਹਰਭਜਨ ਸਿੰਘ ਜੀ ਨੇ ਆਪ ਸੰਗਤਾਂ ਦੇ ਸਨਮੁਖ ਇੱਕ ਸ਼ਬਦ ਕੀਰਤਨ ਰਾਹੀਂ ਗਾਇਆ ਸੀ ਕਿ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪ੍ਰਾਰੰਭ ਕਰਦਾ। ਹਰ ਮਨੁੱਖ ਆਪਣੇ ਬਾਪ ਨੂੰ ਵੱਡਾ ਹੀ ਕਹਿੰਦਾ ਹੈ ਤੇ ਵੱਡਾ ਕਹਿਣਾ ਵੀ ਚਾਹੀਦਾ ਹੈ। ਇੱਕ ਮੈਂ ਹੋਰ ਬੇਨਤੀ ਕਰਦਿਆਂ, ਕਦੇ ਕੋਈ ਤੁਹਾਨੂੰ ਤੁਹਾਡਾ ਨਾਂ ਪੁੱਛੇ ਨਾ ਤੇ ਆਪਣੇ ਨਾਂ ਦੇ ਨਾਲ ਸ੍ਰੀ ਜਾਂ ਸਰਦਾਰ ਨਹੀਂ ਲਾਈਦਾ। ਕੋਈ ਤੁਹਾਡੇ ਪਿਓ ਦਾ ਨਾਂ, ਦਾਦੇ ਦਾ ਨਾਂ ਪੁੱਛੇ ਤੇ ਉਹਦੇ ਨਾਂ ਦੇ ਨਾਲ ਸਰਦਾਰ ਫਲਾਣਾ ਸਿੰਘ, ਸ੍ਰੀ ਫਲਾਣਾ ਸਿੰਘ ਜ਼ਰੂਰ ਲਾਈਦਾ ਹੈ, ਆਪਣੇ ਨਾਂ ਦੇ ਨਾਲ ਨਹੀਂ। ਸਾਡਾ ਬਾਪੂ ਹੈ, ਸਾਡਾ ਪਿਓ ਹੈ, ਅਸੀਂ ਤੇ ਕਵਾਂਗੇ ਸਭ ਤੇ ਵੱਡਾ, ਪਰ ਨਿਊਟਰਲ ਹੋ ਕੇ ਵਿਚਾਰ ਕੇ ਵੇਖੀਏ ਕਿ ਗੁਰੂ ਨਾਨਕ ਪਾਤਸ਼ਾਹ ਸਭ ਤੋਂ ਵੱਡੇ ਆਖਰ ਹੈ ਕਿਉਂ। ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਸਭ ਤੇ ਵੱਡਾ ਸਤਿਗੁਰੂ ਨਾਨਕ ਆਖਰ ਹੈ ਕਿਉਂ। ਪ੍ਰਾਰੰਭ ਵੀ ਮੈਂ ਗੱਲ ਬਾਣੀ ਤੋਂ ਹੀ ਕਰਦਾ। 19 ਰਾਗਾਂ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਆਪਣੀ ਪਾਕ ਬਾਣੀ ਹੈ। ਔਰ ਇੱਕ ਬੇਨਤੀ ਮੈਂ ਅਕਸਰ ਕਰਦਾ ਹੁੰਨਾ ਵੀ ਧਾਰਮਿਕ ਗ੍ਰੰਥ ਵੀ ਸਾਰੇ ਸਤਿਕਾਰਯੋਗ ਨੇ ਤੇ ਧਾਰਮਿਕ ਰਹਿਬਰੀ ਪੁਰਸ਼ ਵੀ ਸਾਰੇ ਸਤਿਕਾਰਯੋਗ ਨੇ। ਇਹ ਗੱਲ ਵੱਖਰੀ ਹੈ ਵੀ ਕਿਸੇ ਨੂੰ ਕਿਸ ਤਰ੍ਹਾਂ ਦੀ ਡਿਊਟੀ ਮਿਲੀ, ਕਿਸ ਤਰ੍ਹਾਂ ਦਾ ਸਮਾਂ ਸੀ, ਕਿਸ ਤਰ੍ਹਾਂ ਉਹਨਾਂ ਨੇ ਉਪਦੇਸ਼ ਦਿੱਤਾ, ਪਰ ਸਾਰੇ ਸਤਿਕਾਰਯੋਗ ਨੇ ਔਰ ਨਾਂ ਸਤਿਕਾਰ ਦੇ ਨਾਲ ਹੀ ਲੈਣਾ ਚਾਹੀਦਾ। ਪਰ ਫਿਰ ਵੀ ਬੇਨਤੀ ਕਰਾਂ, ਰਾਮਾਇਣ ਦੇ ਅੰਦਰ ਸਿਰਫ ਸ੍ਰੀ ਰਾਮ ਜੀ ਦਾ ਜ਼ਿਕਰ ਤੇ ਹੈ, ਕ੍ਰਿਸ਼ਨ ਜੀ ਦਾ ਜ਼ਿਕਰ ਨਹੀਂ ਹੈ, ਮੁਹੰਮਦ ਸਾਹਿਬ ਦਾ ਜ਼ਿਕਰ ਨਹੀਂ ਹੈ, ਹਜ਼ਰਤ ਈਸ਼ਾ ਜੀ ਦਾ ਜ਼ਿਕਰ ਨਹੀਂ ਹੈ। ਉਸ ਤੋਂ ਬੇਸ਼ੱਕ ਕੇ ਬਾਅਦ ਵਿੱਚ ਆਏ ਨੇ, ਹਜ਼ਰਤ ਈਸ਼ਾ ਜੀ ਬਾਅਦ ਵਿੱਚ ਆਏ ਨੇ। ਗੀਤਾ ਦੇ ਅੰਦਰ ਸਿਰਫ ਸ੍ਰੀ ਕ੍ਰਿਸ਼ਨ ਜੀ ਦਾ 17 ਅਧਿਆਏ ਦੇ ਅੰਦਰ ਜ਼ਿਕਰ ਹੈ, ਬਾਕੀ ਕਿਸੇ ਪੈਗੰਬਰੀ, ਦੇਵਤੇ ਦਾ, ਫਰਿਸ਼ਤੇ ਦਾ, ਪੁਰਸ਼ ਦਾ ਜ਼ਿਕਰ ਨਹੀਂ ਹੈ। ਬਾਈਬਲ ਦੇ ਅੰਦਰ ਸਿਰਫ ਹਜ਼ਰਤ ਈਸ਼ਾ ਜੀ ਦੇ ਸੰਬੰਧ ਵਿੱਚ ਕਹਾਣੀਆਂ, ਸਾਖੀਆਂ, ਉਪਦੇਸ਼ ਮਿਲਦੇ ਨੇ, ਪਰ ਬਾਕੀ ਕਿਸੇ ਪੈਗੰਬਰੀ ਪੁਰਸ਼ ਦਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਐਸਾ ਸਰਵੋਤਮ ਗ੍ਰੰਥ ਹੈ ਜਿੱਥੇ ਗੋਬਿੰਦ ਗੋਬਿੰਦ ਜਪਣ ਵਾਲੇ ਜੈ ਦੇਵ ਸਾਹਿਬ ਜੀ ਵੀ ਸੁਭਾਏਮਾਨ ਨੇ, ਰਾਮ ਰਾਮ ਜਪਣ ਵਾਲੇ ਰਾਮਾਨੰਦ ਜੀ, ਪਰਮਾਨੰਦ ਜੀ ਵੀ ਸੁਭਾਏਮਾਨ ਨੇ, ਅੱਲਾ ਅੱਲਾ ਜਪਣ ਵਾਲੇ ਬਾਬਾ ਫਰੀਦ ਸਾਹਿਬ ਜੀ ਵੀ ਇੱਥੇ ਸੁਭਾਏਮਾਨ ਨੇ। ਇੱਕ ਇਹ ਗ੍ਰੰਥ ਹੈ ਜਿੱਥੋਂ ਇਹ ਆਵਾਜ਼ ਆਉਂਦੀ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ। ਇੱਕ ਇਹੀ ਗ੍ਰੰਥ ਹੈ ਜਿਸ ਗ੍ਰੰਥ ਦੇ ਅੰਦਰ ਇਹ ਆਵਾਜ਼ ਆਉਂਦੀ ਹੈ ਕਿ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਇੱਕ ਇਹੀ ਗ੍ਰੰਥ ਹੈ ਜਿੱਥੇ ਇਹ ਨਹੀਂ ਪੁੱਛਿਆ ਜਾਂਦਾ ਕਿ ਲੰਗਰ 'ਚ ਬਹਿ ਕੇ ਖਾਣ ਵਾਲਿਆ ਤੇਰਾ ਮਜ਼ਹਬ ਕਿਹੜਾ ਹੈ, ਤੇਰੀ ਜਾਤ ਕਿਹੜੀ ਹੈ। ਅੰਮ੍ਰਿਤ ਪਾਨ ਕਰਨ ਵਾਲੇ ਨੂੰ ਇਹ ਨਹੀਂ ਪੁੱਛਿਆ ਜਾਂਦਾ ਤੂੰ ਕਿਹੜੇ ਮਜ਼ਹਬ ਦਾ ਹੈ, ਕਿਹੜੀ ਬਰਾਦਰੀ ਦਾ ਹੈ, ਕਿਹੜੀ ਜਗ੍ਹਾ ਦਾ ਹੈ। ਅਗਰ ਕੋਈ ਅੰਮ੍ਰਿਤ ਦਾ ਬਾਟਾ ਇਸ ਢੰਗ ਨਾਲ ਤਿਆਰ ਕਰਦਾ ਹੈ ਵੀ ਜਾਤ ਪੁੱਛ ਕੇ ਅੰਮ੍ਰਿਤ ਛਕਾਇਆ ਜਾਂਦਾ ਹੈ ਤੇ ਖਿਮਾ ਕਰਿਓ ਖੰਡੇ ਦੀ ਪੌਲ ਨਹੀਂ ਹੋਏਗੀ, ਉਹਨਾਂ ਦਾ ਆਪਣਾ ਪਖੰਡ ਦਾ ਜਾਲ ਹੋਏਗਾ। ਇੱਕ ਬੇਨਤੀ ਮੈਂ ਹੋਰ ਕਰਦਾ ਚੱਲਾਂ। ਬਹਾਦਰ ਸ਼ਾਹ ਜ਼ਫਰ ਦਾ ਇੱਕ ਦਰਬਾਰੀ ਕਵੀ ਹੋਇਆ ਹੈ, ਉਹਦਾ ਨਾਂ ਸੀ ਉਸਤਾਦ ਜੌਕ। ਉਸਤਾਦ ਜੌਕ ਦਾ ਇੱਕ ਸ਼ਾਗਿਰਦ ਹੈ, ਉਹਦਾ ਨਾਂ ਹੈ ਅਮੀਰ ਮਨਾਈ। ਅਮੀਰ ਮਨਾਈ ਤੇ ਉਸਤਾਦ ਜੌਕ ਦਿੱਲੀ ਸ਼ਹਿਰ ਦੇ ਅੰਦਰ ਇੱਕ ਬੇੜੀ ਵਿੱਚ ਸਵਾਰ ਹੁੰਦੇ ਨੇ ਤੇ ਜਮਨਾ ਦੇ ਅੰਦਰ ਤੈਰਨਾ ਸ਼ੁਰੂ ਕਰ ਦਿੰਦੇ ਨੇ। ਜਮਨਾ ਦੇ ਅੰਦਰ ਜਮਨਾ ਦੇ ਪਾਣੀ ਦਾ ਆਨੰਦ ਲੈ ਰਹੇ ਨੇ। ਬਹਾਦਰ ਸ਼ਾਹ ਨੇ ਇੱਕ ਵਿਸ਼ਾ ਦਿੱਤਾ ਸੀ, ਇੱਕ ਸਬਜੈਕਟ ਦਿੱਤਾ ਸੀ ਕਿ ਸ਼ਾਮਾਂ ਦੇ ਵਕਤ ਤੁਹਾਡੇ ਵਿੱਚੋਂ ਉਸਤਾਦ ਤੇ ਚੇਲਾ ਜਿਹੜਾ ਸਭ ਤੋਂ ਵਧੀਆ ਕਵਿਤਾ ਤਿਆਰ ਕਰਕੇ ਲਿਆਏਗਾ ਨਾ, ਮੈਂ ਉਹਨੂੰ ਆਪਣੇ ਵੱਲੋਂ ਇਨਾਮ ਪੇਸ਼ ਕਰਾਂਗਾ। ਦਿਨ ਬੀਤ ਗਿਆ, ਉਸਤਾਦ ਜੌਕ ਵੀ ਲਿਖਦੇ ਗਏ, ਮਟਾਈ ਗਏ। ਅਮੀਰ ਮਨਾਈ ਚੇਲਾ ਹੈ, ਉਹ ਵੀ ਲਿਖਦਾ ਗਿਆ ਤੇ ਮਟਾਈ ਗਿਆ। ਆਖਰ ਕਵਿਤਾ ਤਿਆਰ ਹੋ ਗਈ। ਮੈਂ ਗੱਲ ਗੁਰਬਾਣੀ ਦੀ ਕਰਨੀ ਹੈ। ਕਵਿਤਾ ਤਿਆਰ ਹੋ ਗਈ, ਉਸਤਾਦ ਜੌਕ ਨੇ ਕਵਿਤਾ ਸੁਣਾਈ ਤੇ ਵਾਹ-ਵਾਹ ਕਰ ਉੱਠਿਆ ਉਹਦਾ ਸ਼ਾਗਿਰਦ। ਪਰ ਜਦੋਂ ਸ਼ਾਗਿਰਦ ਅਮੀਰ ਮਨਾਈ ਨੇ ਕਵਿਤਾ ਸੁਣਾਈ ਤੇ ਇਮਾਨਦਾਰ ਬੜਾ ਸੀ ਉਸਤਾਦ ਜੌਕ, ਉਹਨੇ ਕਿਹਾ ਬੇਸ਼ੱਕ ਤੂੰ ਮੇਰਾ ਸ਼ਾਗਿਰਦ ਹੈ ਪਰ ਤੇਰੀ ਕਵਿਤਾ ਨੂੰ ਇਨਾਮ ਮਿਲੇਗਾ, ਮੇਰੀ ਕਵਿਤਾ ਨੂੰ ਅੱਜ ਇਨਾਮ ਨਹੀਂ ਮਿਲਣਾ। ਪੁੱਛਿਆ ਕਿਉਂ? ਆਖਿਆ ਤੇਰੀ ਤੁਕਬੰਦੀ, ਤੇਰੇ ਲਫ਼ਜ਼ਾਂ ਦੇ ਅੰਦਰ ਵਜਨ ਸਭ ਕੁਝ ਚੰਗਾ ਹੈ, ਕਵਿਤਾ ਤੇਰੀ ਨੂੰ ਇਨਾਮ ਮਿਲੇਗਾ। ਕਹਿੰਦੇ ਨੇ ਅਮੀਰ ਮਨਾਈ ਨੇ ਉਸੇ ਟਾਈਮ ਉਹ ਕਾਗਜ਼ ਦਾ ਟੁਕੜਾ ਫੜਿਆ ਤੇ ਉਹਨੂੰ ਲੀਰੋ ਲੀਰ ਕਰਕੇ ਜਮਨਾ ਦੇ ਵਗਦੇ ਪਾਣੀ ਦੇ ਅੰਦਰ ਉਹਨੇ ਪ੍ਰਵਾਹ ਕਰ ਦਿੱਤਾ। ਉਹਨੇ ਪੁੱਛਿਆ ਐਸਾ ਕਿਉਂ?
ਉਹ ਕਹਿਣ ਲੱਗਾ ਮੈਂ ਉਹ ਕਵਿਤਾ ਆਪਣੇ ਪਾਸ ਰੱਖਣੀ ਨਹੀਂ ਚਾਹੁੰਦਾ ਜਿਹੜੀ ਕਵਿਤਾ ਦੇ ਸਾਹਮਣੇ ਮੇਰਾ ਉਸਤਾਦ ਫਿੱਕਾ ਪਏ, ਮੇਰੇ ਉਸਤਾਦ ਨੂੰ ਨੀਵਾਂ ਵੇਖਣਾ ਪਏ, ਉਹਨੂੰ ਦਰਜਾ ਦੂਜਾ ਮਿਲੇ। ਪਿਆਰਿਓ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਾਹਮਣੇ ਅਗਰ ਕੋਈ ਆਪਣੀਆਂ ਕਵਿਤਾਵਾਂ ਬਣਾ ਕੇ, ਧਾਰਨਾ ਬਣਾ ਕੇ ਗਾਉਂਦਾ ਹੈ ਨਾ, ਤੇ ਉਹ ਆਪਣੇ ਉਸਤਾਦ ਨੂੰ ਨੀਵਿਆਂ ਕਰਨ ਦਾ ਆਪ ਯਤਨ ਕਰਦਾ ਹੈ। ਉਹ ਗੁਰੂ ਨੂੰ ਨੀਵਿਆਂ ਵਿਖਾਉਣ ਦਾ ਯਤਨ ਕਰ ਰਿਹਾ, ਭਾਵੇਂ ਨਾ ਕੀਰਤਨ ਦਾ ਦੇ ਰਿਹਾ ਹੈ। ਕਿਉਂ? ਕਿਉਂਕਿ ਗੁਰੂ ਕੀ ਬਾਣੀ ਇੰਨੀ ਬੇਅੰਤ ਹੈ, ਜਿੰਨੀ ਮਰਜ਼ੀ ਗਾਈ ਜਾਓ ਮੁੱਕਦੀ ਹੈ ਕਿਤੇ। ਫਰੀਦਾਬਾਦ ਦਾ ਗੁਰਬਖਸ਼ ਸਿੰਘ, ਉਹਨੇ ਕਿਹਾ ਹੈ ਕਿ ਰਾਗੀ ਸਿੰਘਾਂ ਨੇ 250 ਅੰਗ ਗਾਇਆ ਹੈ ਸਾਰਾ, ਬਾਕੀ ਸਾਰਾ ਗਾਉਣ ਵਾਲਾ ਪਿਆ ਹੈ। ਮੁੜ ਕੇ ਉਹੀ ਸ਼ਬਦ ਰਿਪੀਟ ਹੁੰਦੇ ਨੇ। ਖੈਰ, ਮੈਂ ਇਸ ਵਿਸ਼ੇ ਨੂੰ ਨਾ ਛੇੜਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਾਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਸਭ ਤੋਂ ਵੱਡੇ ਕਿਉਂ ਨੇ? ਇੱਕ ਬੇਨਤੀ ਮੈਂ ਹੋਰ ਕਰਦਾ, ਔਰ ਗੈਰ ਸਿੱਖ ਦੀ ਐਗਜ਼ਾਮਪਲ ਲੈ ਕੇ ਤੁਹਾਡੇ ਸਾਹਮਣੇ ਮੈਂ ਗੱਲ ਲਿਆ ਰਿਹਾ। ਉਸ ਤੋਂ ਪਹਿਲਾਂ ਇੱਕ ਹੋਰ ਰਿਕਵੈਸਟ ਕਰਾਂ, ਅਗਰ ਤੁਸੀਂ ਨਿਊਟਰਲ ਹੋ ਕੇ, ਬਿਲਕੁਲ ਨਿਸ਼ਪਕਸ਼ ਹੋ ਕੇ ਵਿਚਾਰਨਾ ਸ਼ੁਰੂ ਕਰੋ, 2-4 ਪੈਗੰਬਰੀ ਪੁਰਸ਼ਾਂ ਦਾ ਜੀਵਨ ਚੱਕ ਲਓ ਤੇ ਉਹਨੂੰ ਵਿਚਾਰਨਾ ਸ਼ੁਰੂ ਕਰੋ। ਅਗਰ ਤੁਸੀਂ ਹਜ਼ਰਤ ਈਸ਼ਾ ਜੀ ਦਾ, ਜਿਨ੍ਹਾਂ ਦੇਸ਼ਾਂ ਵਿੱਚ ਰਹਿੰਦੇ ਆ, ਈਸਾਈਅਤ ਬਹੁਤ ਲੰਬੇਰੀ ਹੈ, ਈਸਾਈਅਤ ਦਾ ਬਹੁਤ ਪ੍ਰਚਾਰ ਹੈ, ਬਹੁਤ ਵੱਡੀ ਗਿਣਤੀ ਹੈ। ਅਗਰ ਇਹਨਾਂ ਦੇ ਬਾਨੀ ਹਜ਼ਰਤ ਈਸ਼ਾ ਜੀ ਦਾ ਇਤਿਹਾਸ ਚੁੱਕ ਕੇ ਵੇਖੋ ਤੇ 200 ਮੀਲ ਦਾ ਭਰਮਣ ਹੈ, 200 ਮੀਲ ਤੋਂ ਵੱਧ ਦਾ ਭਰਮਣ ਨਹੀਂ ਹੈ। ਭਰਮਣ ਦਾ ਮਤਲਬ ਹੁੰਦਾ ਹੈ ਜਿਹੜੇ ਏਰੀਏ ਦੇ ਅੰਦਰ, ਇਲਾਕੇ ਦੇ ਅੰਦਰ ਜਾ ਕੇ ਉਹ ਘੁੰਮਦੇ ਰਹੇ, ਵਿਚਰਦੇ ਰਹੇ, ਪ੍ਰਚਾਰ ਕਰਦੇ ਰਹੇ। 200 ਮੀਲ ਦਾ ਸਫ਼ਰ ਮਿਲਦਾ, ਇਸ ਤੋਂ ਵੱਧ ਨਹੀਂ ਮਿਲਦਾ। ਅਗਰ ਹਜ਼ਰਤ ਮੁਹੰਮਦ ਸਾਹਿਬ, ਜਿਹੜਾ ਹਜ਼ਰਤ ਲਫ਼ਜ਼ ਆਉਂਦਾ ਨਾ, ਉਹ ਹਜ਼ੂਰ ਦੀ ਜਗ੍ਹਾ ਤੇ ਆਉਂਦਾ। ਜਿਵੇਂ ਸਾਡੇ ਕੋਲ ਕਹਿਣ ਵਾਸਤੇ ਗੁਟਕਾ ਲਫ਼ਜ਼ ਹੈ, ਪੋਥੀ ਲਫ਼ਜ਼ ਹੈ, ਗ੍ਰੰਥ ਲਫ਼ਜ਼ ਹੈ, ਗ੍ਰੰਥ ਸਾਹਿਬ ਲਫ਼ਜ਼ ਹੈ, ਪਰ ਉਰਦੂ ਤੇ ਫਾਰਸੀ ਦੇ ਅੰਦਰ ਇੱਕ ਹੀ ਲਫ਼ਜ਼ ਹੁੰਦਾ ਹੈ ਜਿਹਨੂੰ ਕਹਿੰਦੇ ਨੇ ਕਿਤਾਬ। ਭਾਵੇਂ ਉਹ ਪਵਿੱਤਰ ਤੋਂ ਪਵਿੱਤਰ ਗ੍ਰੰਥ ਦਾ ਜ਼ਿਕਰ ਕਰਨਾ ਹੋਵੇ ਤਾਂ ਕਿਤਾਬ, ਭਾਵੇਂ ਆਮ ਦਾ ਜ਼ਿਕਰ ਕਰਨਾ ਹੋਵੇ ਤਾਂ ਕਿਤਾਬ। ਹਜ਼ਰਤ ਲਫ਼ਜ਼ ਜਿਹੜਾ ਆਇਆ ਹੈ ਉਹ ਹਜ਼ੂਰ ਦੀ ਜਗ੍ਹਾ ਤੇ, ਜਿਹੜਾ ਕਹਿੰਦੇ ਨਾ ਕੁਰਾਨ ਸ਼ਰੀਫ, ਸ਼ਰੀਫ ਲਫ਼ਜ਼ ਵੀ ਸ੍ਰੀ ਦੀ ਜਗ੍ਹਾ ਤੇ ਆਇਆ ਹੈ। ਖੈਰ, ਇਹ ਮੇਰਾ ਵਿਸ਼ਾ ਨਹੀਂ। ਅਗਰ ਹਜ਼ਰਤ ਮੁਹੰਮਦ ਸਾਹਿਬ ਜੀ ਦਾ ਜੀਵਨ ਚੁੱਕ ਕੇ ਵੇਖੋ, ਸਾਊਦੀ ਅਰਬ ਤੋਂ ਗੱਲ ਤੁਰਦੀ ਹੈ, ਸ਼ੁਰੂ ਹੁੰਦੀ ਹੈ, ਇਰਾਕ ਦੇ ਅੰਦਰ ਜਾ ਕੇ ਉਸ ਗੱਲ ਦਾ ਭੋਗ ਪੈ ਜਾਂਦਾ ਹੈ। ਤੇ ਕਿੰਨਾ ਸਫ਼ਰ ਬਣਦਾ ਹੈ? 250 ਮੀਲ ਦਾ ਸਫ਼ਰ ਬਣਦਾ ਹੈ, ਇਸ ਤੋਂ ਵੱਧ ਨੇ। ਇੰਡੀਆ ਦੇ ਅੰਦਰ ਗੇੜੀ ਮਾਰ ਕੇ ਵੇਖ ਲਈਏ, ਹਿੰਦੁਸਤਾਨ ਦੇ ਅੰਦਰ ਅਗਰ ਸ੍ਰੀ ਕ੍ਰਿਸ਼ਨ ਜੀ ਨੂੰ ਵੇਖੋ ਤੇ ਮਥੁਰਾ ਤੋਂ ਗੱਲ ਤੁਰਦੀ ਹੈ ਤੇ ਦਵਾਰਕਾ ਦੇ ਅੰਦਰ ਜਾ ਕੇ ਕਹਾਣੀ ਮੁੱਕ ਜਾਂਦੀ ਹੈ। ਇੰਡੀਆ ਦੇ ਅੰਦਰ ਕਹਾਣੀ ਮੁੱਕ ਜਾਂਦੀ ਹੈ। ਅਗਰ ਸ੍ਰੀ ਰਾਮ ਜੀ ਦਾ ਜੀਵਨ ਪੜ੍ਹ ਕੇ ਵੇਖੋ, ਅਯੁੱਧਿਆ ਤੋਂ ਗੱਲ ਤੁਰਦੀ ਹੈ ਤੇ ਸ੍ਰੀ ਲੰਕਾ ਦੇ ਅੰਦਰ ਜਾ ਕੇ ਕਹਾਣੀ ਖਤਮ ਹੋ ਜਾਂਦੀ ਹੈ। ਲਵਾਓ ਖਾਂ ਜਰਾ ਹਾਜ਼ਰੀ ਆਪਣੇ ਬਾਬੇ ਦੇ ਚਰਨਾਂ ਦੇ ਅੰਦਰ, ਨਕਸ਼ਾ ਵਰਡ ਦਾ ਸਾਹਮਣੇ ਲਿਆਓ, ਉੱਪਰੋਂ ਸ਼ੁਰੂ ਕਰਨੇ ਆ। ਭੂਟਾਨ ਗਏ, ਸਿੱਕਮ ਗਏ, ਲੇਹ ਲਦਾਖ ਗਏ, ਨੇਪਾਲ ਗਏ, ਚਾਈਨਾ ਦੇਸ਼ ਦੇ ਅੰਦਰ ਗਏ, ਯੁਗੰਡਾ ਗਏ, ਯੁਗੰਡਾ ਕਾਲਿਆਂ ਦਾ ਦੇਸ਼ ਯੁਗੰਡਾ ਗਏ। ਉਸ ਤੋਂ ਬਾਅਦ ਅਫਗਾਨਿਸਤਾਨ, ਤਾਜਿਕਿਸਤਾਨ, ਤੁਰਕਮਨਿਸਤਾਨ, ਉਸ ਤੋਂ ਬਾਅਦ ਈਰਾਨ ਗਏ, ਇਰਾਕ ਗਏ। ਡਾਕਟਰ ਇਕਬਾਲ ਨੇ ਇੱਕ ਨਜ਼ਮ ਤਿਆਰ ਕਰਦੇ ਨੇ, ਡਾਕਟਰ ਇਕਬਾਲ ਜਿਹਨੂੰ ਮੁਹੰਮਦ ਇਕਬਾਲ ਕਹਿੰਦੇ, ਉਹਨਾਂ ਨੇ ਇੱਕ ਨਜ਼ਮ ਤਿਆਰ ਕੀਤੀ। ਉਸ ਨਜ਼ਮ ਦਾ ਨਾਂ ਉਹਨਾਂ ਨੇ ਰੱਖਿਆ ਨਾਨਕ ਨਜ਼ਮ। ਨਜ਼ਮ ਦਾ ਨਾਂ ਹੀ ਨਾਨਕ ਨਜ਼ਮ ਰੱਖਿਆ। ਉਸ ਨਜ਼ਮ ਦੇ ਅੰਦਰ ਉਹ ਲਿਖਦੇ ਨੇ ਕਿ ਸ਼ਮਾ ਹੱਕ ਸੇ ਜੋ ਮੁਨਵਰ ਹੋ। ਸ਼ਮਾ ਮੈਨੇ ਅੱਗ, ਹੱਕ ਮੈਨੇ ਸਚਾਈ, ਮੁਨਵਰ ਮੈਨੇ ਜਗਣਾ। ਉਹ ਕਹਿੰਦਾ ਹੈ ਸ਼ਮਾ ਹੱਕ ਸੇ ਜੋ ਮੁਨਵਰ ਹੋ, ਇਹ ਉਹ ਮਹਿਫਲ ਨਾ ਥੀ। ਇਹ ਉਹ ਮਹਿਫਲ ਨਹੀਂ ਜਿਹੜੀ ਸਚਾਈ ਦੇ ਨਾਲ ਜਗ ਜਾਏ। ਡਾਕਟਰ ਇਕਬਾਲ ਕਹਿੰਦਾ ਹੈ ਸ਼ਮਾ ਹੱਕ ਸੇ ਜੋ ਮੁਨਵਰ ਹੋ, ਇਹ ਉਹ ਮਹਿਫਲ ਨਾ ਥੀ। ਰਹਿਮਤੇ ਬਾਰਿਸ਼ ਤੋਂ ਬਹੁਤ ਹੋਈ ਪਰ ਜ਼ਮੀਨ ਹੀ ਕਾਬਲ ਨਾ ਥੀ। ਉਹ ਕਹਿੰਦਾ ਹੈ ਗੁਰੂ ਨਾਨਕ ਤੂੰ ਬਹੁਤ ਬਰਸਿਆ ਹੈ, ਬਹੁਤ ਬਰਸਿਆ ਹੈ, ਬਹੁਤ ਬਰਸਿਆ ਹੈ। ਕਿਹੜਾ ਕੋਣਾ ਹੈ ਜਿੱਥੇ ਤੋਂ ਨਹੀਂ ਜਾ ਕੇ ਰਹਿਮਤ ਦੇ ਬੱਦਲ ਬਣ ਕੇ ਵਰਖਾ ਕੀਤੀ। ਪਰ ਕਰੀਏ ਕਿ ਉਗਦਾ ਤੇ ਕੁਛ ਤਾਂ ਜੇ ਜ਼ਮੀਨ ਕਾਬਲ ਹੁੰਦੀ ਹੈ। ਜਿੱਥੇ ਜਿੱਥੇ ਜ਼ਮੀਨ ਕਾਬਲ ਸੀ, ਉੱਥੇ ਉੱਥੇ ਗੁਰੂ ਨਾਨਕ ਦੀ ਪਨੀਰੀ ਨੂੰ ਅੱਜ ਵੀ ਵੇਖਣ ਵਾਸਤੇ ਮਨ ਲੋਚਦਾ ਹੈ। ਜਿੱਥੇ ਜਿੱਥੇ ਕਿਧਰੇ ਜ਼ਮੀਨ ਚੰਗੀ ਸੀ, ਔਰ ਜਿੱਥੇ ਜਿੱਥੇ ਜ਼ਮੀਨ ਚੰਗੀ ਹੈ, ਬੇਨਤੀ ਕਰਾਂ 195 ਦੇਸ਼ਾਂ ਦੇ ਅੰਦਰੋਂ 173 ਦੇਸ਼ਾਂ ਦੇ ਅੰਦਰ ਅੱਜ ਵੀ ਆ ਕੇਸਰੀ ਨਿਸ਼ਾਨ ਸਾਹਿਬ ਹਵਾ ਦੇ ਅੰਦਰ ਨਾਚ ਕਰਦਾ ਹੋਇਆ ਮਿਲਦਾ ਹੈ। ਕਿਉਂ? ਕਿਉਂਕਿ ਗੁਰੂ ਨਾਨਕ ਦੀ ਪਨੀਰੀ ਦੂਰ ਦੂਰ ਤੱਕ ਫੈਲੀ ਹੈ। ਗੁਰੂ ਨਾਨਕ ਦੀ ਪਨੀਰੀ ਵਰਲਡ ਵਾਈਡ ਫੈਲੀ ਹੈ। ਖੈਰ, ਇਸ ਪਾਸੇ ਨੂੰ ਨਾ ਜਾਵਾਂ, ਅੱਗੇ ਚੱਲੀਏ। ਡਾਕਟਰ ਇਕਬਾਲ ਕਹਿੰਦਾ ਹੈ ਕਿ ਜ਼ਮੀਨ ਕਾਬਲ ਹੋਵੇ
ਤੇ ਉੱਗਣ ਵਾਸਤੇ ਮੌਸਮ ਸਹੀ ਹੋਵੇ, ਜ਼ਮੀਨ ਕਾਬਲ ਹੋਵੇ, ਉੱਗਣ ਵਾਸਤੇ ਵਾਤਾਵਰਨ ਸਹੀ ਹੋਵੇ ਤੇ ਬੀ ਉੱਗ ਪੈਂਦਾ ਹੈ। ਅਗਰ ਸਿੱਖੀ ਨਹੀਂ ਉੱਗ ਰਹੀ ਤੇ ਫਿਰ ਆਪਣੇ ਮਨ ਦੀ ਜ਼ਮੀਨ ਨੂੰ ਵੇਖੋ, ਕਿਧਰੇ ਇਹ ਐਸਾ ਤੇ ਨਹੀਂ ਹੈ ਨਾ ਕਾਬਲ ਹੋਵੇ। ਇੱਕ ਬੇਨਤੀ ਮੈਂ ਇੱਥੇ ਹੋਰ ਕਰਦਾ ਚੱਲਾਂ, ਗੁਰੂ ਨਾਨਕ ਪਾਤਸ਼ਾਹ ਵੱਡੇ ਕਿਉਂ ਨੇ? ਤੁਸੀਂ ਕਿਸੇ ਮਜ਼ਹਬ, ਕਿਸੇ ਧਰਮ ਨੂੰ ਚੱਕ ਕੇ ਵੇਖ ਲਓ, ਉਹਦੇ ਅੰਦਰ ਅੱਗੇ ਬਣੀਆਂ ਹੋਈਆਂ ਜਿਹੜੀਆਂ ਸਭਾ ਸੁਸਾਇਟੀਆਂ, ਛੋਟੀਆਂ ਛੋਟੀਆਂ ਬ੍ਰਾਂਚਾਂ ਨੇ, ਉਹਨਾਂ ਨੂੰ ਚੁੱਕ ਕੇ ਵੇਖ ਲਓ, ਸਾਰਿਆਂ ਨੇ ਆਪੋ ਆਪਣੇ ਨਾਲ ਰੰਗ ਕਾਬੂ ਕਰ ਲਏ ਨੇ, ਆਪੋ ਆਪਣੇ ਰੰਗ ਉਹਨਾਂ ਨੇ ਉਲੀਕ ਲੈ ਵੀ ਅਸੀਂ ਆਹ ਰੰਗ ਦਾ ਕੱਪੜਾ ਪਾਉਣਾ ਹੈ, ਆਹ ਰੰਗ ਦੀ ਪੱਗ ਬੰਨਣੀ ਹੈ, ਇਸ ਤਰ੍ਹਾਂ ਦੀ ਟੋਪੀ ਪਾਉਣੀ ਹੈ, ਇਸ ਤਰ੍ਹਾਂ ਦੀ ਨਹੀਂ ਪਾਉਣੀ, ਇਸ ਤਰ੍ਹਾਂ ਦਾ ਪਜਾਮਾ, ਇਸ ਤਰ੍ਹਾਂ ਦਾ ਕੱਪੜਾ, ਸਭ ਰੰਗ ਉਲੀਕ ਲੈ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਕ ਬਾਣੀ ਦੇ ਅੰਦਰ ਕਿਸੇ ਵੀ ਇੱਕ ਰੰਗ ਦੀ ਮੁਥਾਜੀ ਤੁਹਾਨੂੰ ਨਹੀਂ ਦਿੱਤੀ ਗਈ, ਕਿਸੇ ਇੱਕ ਰੰਗ ਦਾ ਮੁਥਾਜ ਨਹੀਂ ਕੀਤਾ ਗਿਆ। ਨਾ ਆਖਿਆ ਨੀਲਾ ਪਾਓ, ਨਾ ਆਖਿਆ ਪੀਲਾ ਪਾਓ, ਨਾ ਆਖਿਆ ਚਿੱਟਾ ਪਾਓ, ਨਾ ਆਖਿਆ ਕਾਲਾ ਪਾਓ, ਬਲਕਿ ਕੱਪੜੇ ਦੀ ਗੱਲ ਜਦੋਂ ਆਈ ਤੇ ਬਾਬੇ ਨੇ ਐਲਾਨੀਆਂ ਕਹਿ ਦਿੱਤਾ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਕੱਪੜੇ ਦਾ ਰੰਗ ਦਾ ਜ਼ਿਕਰ ਨਹੀਂ ਕੀਤਾ। ਤੇ ਜੇ ਮੈਂ ਇਹ ਬੇਨਤੀ ਕਰਾਂ ਕਿ ਦੁਨੀਆ ਦੇ ਅੰਦਰ ਸਭ ਤੋਂ ਜ਼ਿਆਦਾ ਦੋ ਹੀ ਰੰਗ ਨੇ, ਇੱਕ ਹਰਾ ਤੇ ਇੱਕ ਲਾਲ। ਖੂਨ ਜਿਹਦਾ ਵੀ ਨਿਕਲਦਾ ਨਾ ਲਾਲ ਰੰਗ ਦਾ ਹੀ ਨਿਕਲਦਾ ਹੈ, ਔਰ ਕਦੇ ਕਿਸੇ ਨੇ ਨਫ਼ਰਤ ਨਹੀਂ ਕੀਤੀ। ਬਾਹਰ ਲਾਲ ਰੰਗ ਦੀ ਪੱਗ ਬੱਧੀ ਹੋਵੇ ਤੇ ਬੜੀ ਨਫ਼ਰਤ ਹੈ। ਜਦੋਂ ਵੇਖਦੇ ਹੋ ਵਨਸਪਤੀ ਫਸਲਾਂ ਨੂੰ ਵੇਖਦੇ ਹੋ ਤੇ ਹਰੇ ਰੰਗ ਦੀਆਂ ਮਿਲਦੀਆਂ ਨੇ। ਮਾਰੂਥਲ ਦੇ ਅੰਦਰ ਰਹਿਣ ਵਾਲੇ, ਸਾਊਦੀ ਅਰਬ ਦੇ ਅੰਦਰ ਰਹਿਣ ਵਾਲੇ ਹਜ਼ਰਤ ਮੁਹੰਮਦ ਸਾਹਿਬ ਤਾਂ ਹੀ ਤੇ ਹਰੇ ਰੰਗ ਨੂੰ ਜ਼ਿਆਦਾ ਪਸੰਦ ਕਰਦੇ ਨੇ ਵੀ ਇਲਾਕੇ ਦੇ ਅੰਦਰ ਹਰਿਆਲੀ ਨਾਮ ਮਾਤਰ ਸੀ ਤੇ ਹਰਾ ਰੰਗ ਮਨ ਨੂੰ ਮੋਹੰਦਾ ਬੜਾ ਸੀ, ਮੁਤਾਸਰ ਕਰਦਾ ਸੀ। ਖੈਰ ਇਹ ਮੇਰਾ ਵਿਸ਼ਾ ਨਹੀਂ। ਮੈਂ ਅਰਜ਼ ਕਰ ਰਿਹਾ ਸਾਂ ਕਿ ਬਾਬੇ ਦੀ ਬਾਣੀ ਨੇ ਤੁਹਾਨੂੰ ਬੜਾ ਖੁੱਲੀ ਸੋਚ ਵਾਲਾ ਬਣਾਇਆ ਹੈ। ਇਹ ਗੱਲ ਵੱਖਰੀ ਹੈ ਕਿ ਤੁਸੀਂ ਆਪ ਤੰਗ ਸੋਚ ਵਾਲੇ ਆਪਣੇ ਆਪ ਨੂੰ ਵੀ ਬਣਾਈ ਜਾ ਰਹੇ ਹੋ ਤੇ ਦੂਜਿਆਂ ਨੂੰ ਵੀ ਬਣਨ ਦਾ ਉਪਦੇਸ਼ ਕਰਦੇ ਹੋ, ਪਰ ਬਾਬੇ ਨੇ ਤੁਹਾਨੂੰ ਤੰਗ ਨਹੀਂ ਬਣਾਇਆ। ਮੈਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੇ ਅੰਦਰੋਂ ਇੱਕ ਬੇਨਤੀ ਕਰਕੇ ਅੱਗੇ ਚੱਲਾਂ। ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਅੰਦਰ 3 ਬਾਣਿਆਂ ਦਾ ਜ਼ਿਕਰ ਆਉਂਦਾ ਹੈ, 3 ਬਾਣਿਆਂ ਦਾ ਜ਼ਿਕਰ। ਖਾਦੀ ਖੁਣਸ ਜੋਗੀਸ਼ਰਾਂ ਗੋਸ਼ਟ ਕਰਨ ਸਭੇ ਉਠ ਆਈ, ਪੁੱਛੇ ਜੋਗੀ ਭੰਗਰ ਨਾਥ ਤੋਏ ਦੁੱਧ ਵਿੱਚ ਕਿਉਂ ਕਾਂਜੀ ਪਾਈ, ਫਿੱਟਿਆ ਚਾਟਾ ਦੁੱਧ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ, ਆਖਿਆ ਪੈਣ ਸੰਸਾਰੀ ਕੱਪੜੇ। ਹੁਣ ਉੱਥੇ ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ, ਆਖਿਆ ਇੱਥੇ ਉਦਾਸ ਦਾ ਭੇਖ ਉਤਾਰ ਕੇ ਪਰਾਂ ਰੱਖ ਕੇ ਤੇ ਸੰਸਾਰ ਦੀ ਰੀਤੀ ਦੇ ਨਾਲ ਇਹ ਬਾਬਾ ਤੂੰ ਉਲਝ ਕਿਉਂ ਗਿਆ, ਤੂੰ ਮਿਲ ਕਿਉਂ ਗਿਆ। ਇੱਥੇ ਉਦਾਸੀ ਮਤ ਨੂੰ ਉਤਾਰਿਆ ਤੇ ਉਹ ਜ਼ਿਕਰ ਕਰਦਾ ਹੋਇਆ ਭੰਗਰਨਾਥ ਸਾਹਮਣੇ ਮਿਲਦਾ ਹੈ, ਕਹਿੰਦਾ ਉਦਾਸੀ ਦਾ ਭੇਖ ਲਾਇਆ ਕਿਉਂ। ਇਹਦਾ ਮਤਲਬ ਕਦੇ ਬਾਬੇ ਨੇ ਉਦਾਸੀ ਦਾ ਭੇਖ ਪਾਇਆ ਸੀ? ਜਦੋਂ ਜੋਗੀਆਂ ਕੋਲ ਗਏ ਉਸ ਤਰ੍ਹਾਂ ਦਾ ਬਾਣਾ, ਸਿੱਧਾਂ ਕੋਲ ਗਏ ਉਸ ਤਰ੍ਹਾਂ ਦਾ ਬਾਣਾ, ਮੱਕੇ ਗਏ ਤੇ ਉਸ ਤਰ੍ਹਾਂ ਦਾ ਬਾਣਾ। ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਧਾਰੇ ਬਣਵਾਰੀ, ਆਸਾ ਹੱਥ ਆਸਾ ਮੈਨੇ ਸੋਟਾ, ਕਿਤਾਬ ਕੱਛ, ਕੱਛ ਦੇ ਅੰਦਰ ਬਗਲ ਦੇ ਅੰਦਰ ਕਿਤਾਬ, ਆਸਾ ਹੱਥ ਕਿਤਾਬ ਕੱਛ, ਕੂਜਾ ਬਾਂਗ ਮੁਸੱਲਾ ਧਾਰੀ, ਮੋਢੇ ਦੇ ਉੱਤੇ ਮੁਸੱਲਾ, ਜਿਹੜੇ ਮੁਸੱਲੇ ਨੂੰ ਵਿਛਾ ਕੇ, ਕੱਪੜੇ ਨੂੰ ਵਿਛਾ ਕੇ ਨਮਾਜ਼ ਪੜ੍ਹੀ ਜਾਂਦੀ ਹੈ, ਮੁਸੱਲਾ। ਉੱਥੇ ਨੀਲਾ ਬਾਣਾ, ਇੱਥੇ ਉਦਾਸੀ ਬਾਣਾ। ਜਦੋਂ ਆਉਂਦੇ ਨੇ ਕਰਤਾਰਪੁਰ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪੈਣ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਉੱਥੇ ਸੰਸਾਰੀ ਕੱਪੜੇ ਪਾ ਲਏ ਜਿਸ ਤਰ੍ਹਾਂ ਦੇ ਤੁਸੀਂ ਪਾਉਂਦੇ ਸੀ ਉਸ ਵਕਤ ਦੇ ਮੁਤਾਬਕ। ਅਗਰ ਕੁੜਤਾ ਪਜਾਮਾ ਸੀ, ਅਗਰ ਚੋਲਾ ਸੀ, ਅਗਰ ਹੋਰ ਢੰਗ ਦਾ ਸੀ, ਕੋਈ ਚਾਦਰਾ ਸੀ, ਤੇ ਬਾਬੇ ਨੇ ਸੰਸਾਰੀ ਕੱਪੜੇ ਉਸ ਤਰ੍ਹਾਂ ਦੇ ਪਾ ਲਏ। ਮੈਂ ਫਿਰ ਦੁਬਾਰਾ ਉੱਥੇ ਲਿਆਉਣਾ ਚਾਹੁੰਦਾ, ਅਸੀਂ ਕੱਪੜਿਆਂ ਦੇ ਅੰਦਰ ਵੀ ਆਪਣੇ ਆਪ ਨੂੰ ਗੁਲਾਮ ਬਣਾ ਲਿਆ, ਔਰ ਇੰਨਾ ਗੁਲਾਮ ਬਣਾ ਲਿਆ ਵੀ ਅਸੀਂ ਆਪਣੀ ਆਪਣੀ ਮੋਹਰ ਲਾ ਦਿੱਤੀ ਵੀ ਇਹ ਸੰਸਥਾ ਦਾ ਕੱਪੜਾ ਤੇ ਰੰਗ ਹੀ ਇਸ ਤਰ੍ਹਾਂ ਦਾ। ਖਿਮਾ ਪਹਿਲਾਂ ਮੰਗ ਲਵਾਂ, ਕਹਾਣੀ ਅੱਧੇ ਮਿੰਟ ਦੀ ਬਾਅਦ ਵਿੱਚ ਕਵਾਂਗਾ। ਰਜਨੀਸ਼ ਨੇ ਇੱਕ ਕਹਾਣੀ ਲਿਖੀ ਹੈ, ਆਚਾਰੀਆ ਰਜਨੀਸ਼ ਨੇ। ਮੇਰੀ ਆਦਤ ਹੈ ਗੱਲ ਜਿਹਦੀ ਹੋਵੇ ਨਾ ਮੈਂ ਉਹਦਾ ਨਾਂ ਲੈ ਕੇ ਕਰਦਾ ਹੁੰਨਾ, ਆਪਣੀ ਮੋਹਰ ਲਾ ਕੇ ਨਹੀਂ ਕਿ ਕਹਾਣੀ ਮੇਰੀ ਹੈ। ਖੈਰ ਉਹ ਕਹਿੰਦਾ ਹੈ ਕਿ ਇੱਕ ਆਜੜੀ ਨੂੰ ਪਿੰਡ ਦੇ ਅੰਦਰ ਚਾਰਨ ਵਾਸਤੇ ਬਹੁਤ ਸਾਰੇ ਲੋਕ ਭੇਡਾਂ ਦਿੰਦੇ ਸਨ, ਤੇ ਕਿਸੇ ਘਰ ਦੀਆਂ 2 ਭੇਡਾਂ, ਕਿਸੇ ਦੀਆਂ 4 ਭੇਡਾਂ, ਕਿਸੇ ਦੀਆਂ 10 ਭੇਡਾਂ, ਕਿਸੇ ਦੀਆਂ 20 ਭੇਡਾਂ, ਆਜੜੀ ਚਰਾਉਣ ਵਾਲਾ ਇੱਕ। ਉਹ ਭੇਡਾਂ ਰਲ ਨਾ ਜਾਣ, ਉਸ ਆਜੜੀ ਨੇ ਇੱਕ ਤਜਵੀਜ਼ ਤੋਂ ਕੰਮ ਲਿਆ ਵੀ ਧੌਣ ਦੇ ਉੱਤੇ ਥੋੜ੍ਹੇ ਜਿਹੇ ਵਾਲ ਰੰਗ ਦੇ ਨੇ। ਆਖਿਆ ਇਹ ਤੇਰੀਆਂ ਭੇਡਾਂ ਨੇ, ਇਹਨਾਂ ਨੂੰ ਰੰਗ ਕਾਲਾ ਕਰ ਦਿੰਦੇ ਆ।
ਇਹ ਤੇਰੀਆਂ ਭੇਡਾਂ ਨੇ ਰੰਗ ਨੀਲਾ ਕਰ ਦਿੰਦੇ ਆ, ਇਹ ਤੇਰੀਆਂ ਭੇਡਾਂ ਨੇ ਰੰਗ ਲਾਲ ਕਰ ਦਿੰਦੇ, ਇਹ ਤੇਰੀਆਂ ਭੇਡਾਂ ਨੇ ਰੰਗ ਆਹ ਕਰ ਦਿੰਦੇ ਆ। ਹੱਥ ਜੋੜ ਕੇ ਖਿਮਾ ਮੰਗ ਲਵਾਂ, ਅਸੀਂ ਆਪਣੇ ਰੰਗ ਹੀ ਵੰਡ ਲੈ ਤੇ ਬਣ ਕੇ ਕੀ ਰਹਿ ਗਏ ਇਹ ਤੁਸੀਂ ਆਪ ਹੀ ਵੇਖ ਲਓ। ਬਾਬੇ ਦੀ ਬਾਣੀ ਇਹ ਨਹੀਂ ਕਹਿੰਦੀ ਕਿ ਤੁਹਾਡੀ ਪੱਗ ਕਾਲੀ ਹੋਵੇ, ਨੀਲੀ ਹੋਵੇ, ਪੀਲੀ ਹੋਵੇ, ਚਿੱਟੀ ਹੋਵੇ, ਪਰ ਸਿਰ ਦੇ ਉੱਤੇ ਹੋਵੇ ਜ਼ਰੂਰ, ਇਹ ਗੱਲ ਕਹਿੰਦੀ। ਖੈਰ ਅੱਧੇ ਮਿੰਟ ਦੀ ਬੇਨਤੀ ਕਰਾਂ। ਮਹਾਰਾਣਾ ਪ੍ਰਤਾਪ ਤੇ ਦੂਸਰੇ ਪਾਸੇ ਅਕਬਰ ਬਾਦਸ਼ਾਹ, ਇਹ ਦੋਵੇਂ ਸਮਕਾਲੀ ਹੋਏ ਨੇ। ਕਹਿੰਦੇ ਨੇ ਕਿ ਇੱਕ ਭੰਡ ਜਿਹੜਾ ਟਿਚਕਰਾਂ ਕਰਨ ਵਾਲਾ ਹੁੰਦਾ ਹੈ, ਵਿਆਹਾਂ ਸ਼ਾਦੀਆਂ ਦੇ ਅੰਦਰ ਮਜ਼ਾਕ ਕਰਦੇ ਨੇ ਭੰਡ ਬਰਾਦਰੀ ਦੇ ਨਾਲ ਸੰਬੰਧ, ਉਹ ਭੰਡ ਜਾਂਦਾ ਹੁੰਦਾ ਸੀ ਅਕਬਰ ਦੇ ਦਰਬਾਰ ਦੇ ਅੰਦਰ, ਮਜ਼ਾਕ ਕਰਨਾ, ਪੈਸੇ ਮਿਲ ਜਾਣੇ, ਵਾਪਸ ਆ ਜਾਣਾ। ਉਹੀ ਜਾਂਦਾ ਸੀ ਮਹਾਰਾਣਾ ਪ੍ਰਤਾਪ ਦੇ ਦਰਬਾਰ ਦੇ ਅੰਦਰ। ਤੇ ਇੱਕ ਦਿਨ ਮਹਾਰਾਣਾ ਪ੍ਰਤਾਪ ਬੜਾ ਖੁਸ਼ ਹੋਇਆ, ਉਹ ਕਹਿਣ ਲੱਗਾ ਭੰਡਾ ਜੋ ਮੰਗੇਗਾ ਅੱਜ ਤੈਨੂੰ ਮਿਲੇਗਾ। ਉਹ ਕਹਿਣ ਲੱਗਾ ਵੇਖੀ ਕਿਤੇ ਭੱਜੀ ਨਾ ਬਚਨ, ਤੋਂ ਕਹਿਣ ਲੱਗਾ ਨਹੀਂ ਮਿਲੇਗਾ, ਜੋ ਮੰਗੇਗਾ ਮਿਲੇਗਾ। ਉਹਨੇ ਆਖਿਆ ਅੱਛਾ ਜੀ ਮਹਾਰਾਣਾ ਪ੍ਰਤਾਪ ਖੁਸ਼ ਹੀ ਹੋਇਆ ਹੈ ਤੇ ਆ ਜਿਹੜੀ ਤੇਰੇ ਸਿਰ ਤੇ ਪੱਗ ਹੈ ਨਾ, ਇਹ ਪੱਗ ਮੈਨੂੰ ਲਾ ਕੇ ਦੇ। ਉਹ ਮੁੱਕਰ ਗਿਆ, ਕਹਿਣ ਲੱਗਾ ਪੱਗ ਨਹੀਂ ਦੇ ਸਕਦਾ। ਆਖਿਆ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਜੋ ਮੰਗੇਗਾ, ਤੇ ਮੈਂ ਪੱਗ ਮੰਗੀ, ਕੋਈ ਰਾਜ ਭਾਗ ਤੇ ਮੰਗਿਆ ਨਹੀਂ। ਉਹ ਕਹਿਣ ਲੱਗਾ ਪੱਗ ਨਹੀਂ, ਹੋਰ ਕੁਛ ਮੰਗ। ਉਹ ਕਹਿੰਦਾ ਪੱਗ ਕਿਉਂ ਨਹੀਂ? ਉਹ ਕਹਿੰਦਾ ਭੰਡਾ ਤੇਰੀ ਆਦਤ ਹੈ ਕਦੇ ਅਕਬਰ ਦੇ ਦਰਬਾਰ ਵਿੱਚ ਜਾਣਾ, ਕਦੇ ਕਿਸੇ ਹੋਰ ਰਾਜੇ ਮਹਾਰਾਜੇ ਕੋਲ ਜਾਣਾ, ਕਦੇ ਕਿੱਥੇ ਜਾਣਾ, ਕਦੇ ਕਿੱਥੇ ਜਾਣਾ, ਤੇ ਲੰਮੇ ਪੈ ਪੈ ਕੇ ਡੰਡਵਤ ਪ੍ਰਣਾਮ ਕਰਨੀ। ਝੁਕਣ ਦੀ ਤੇਰੀ ਆਦਤ ਹੈ, ਤੂੰ ਝੁਕੇਗਾ ਮੇਰੀ ਪੱਗ ਵੀ ਝੁਕੇਗੀ, ਜਿਹੜੀ ਅਕਬਰ ਦੇ ਸਾਹਮਣੇ ਕਦੀ ਝੁਕੀ ਨਹੀਂ। ਮੈਨੂੰ ਲੱਗਦਾ ਹੈ ਉਹ ਭੰਡ ਪੱਗ ਲੈ ਕੇ ਮਹਾਰਾਣਾ ਪ੍ਰਤਾਪ ਕੋਲੋਂ ਤੇ ਇੱਕ ਦਿਨ ਚਲਾ ਜਾਂਦਾ ਹੈ ਅਕਬਰ ਦੇ ਦਰਬਾਰ ਦੇ ਅੰਦਰ। ਤੇ ਅਕਬਰ ਦੇ ਦਰਬਾਰ ਦੇ ਅੰਦਰ ਪਹਿਲਾਂ ਜਾ ਕੇ ਲੰਮਾ ਪੈ ਕੇ ਪ੍ਰਣਾਮ ਕਰਦਾ ਸੀ, ਪਰ ਅੱਜ ਨਹੀਂ ਝੁਕਿਆ। ਤੇ ਅਕਬਰ ਕਹਿੰਦਾ ਭੰਡਾ ਕੀ ਹੋਇਆ, ਅੱਜ ਨਮਸਕਾਰ ਨਹੀਂ ਕੀਤੀ, ਖਲੋਤਿਆਂ ਖਲੋਤਿਆਂ ਹੱਥ ਜੋੜ ਕੇ ਸਾਰ ਲਿਆ, ਲੰਮਾ ਪੈ ਕੇ ਨਮਸਕਾਰ ਨਹੀਂ ਕੀਤੀ। ਉਹ ਕਹਿਣ ਲੱਗਾ ਮੈਂ ਤੇ ਝੁਕਦਾ, ਹੁਣ ਵੀ ਅੰਦਰੋਂ ਝੁਕਿਆ, ਪਰ ਬਾਹਰੋਂ ਨਹੀਂ ਝੁਕ ਸਕਾਂਗਾ। ਆਖਿਆ ਕਾਰਨ? ਆਖਿਆ ਜਿਹੜੀ ਸਿਰ ਦੇ ਉੱਤੇ ਪੱਗ ਹੈ ਨਾ, ਇਹ ਨਹੀਂ ਝੁਕਣ ਦਿੰਦੀ। ਉਹਨੇ ਆਖਿਆ ਪੱਗ ਤੇ ਪਹਿਲਾਂ ਵੀ ਹੁੰਦੀ ਸੀ। ਉਹਨੇ ਆਖਿਆ ਪਹਿਲਾਂ ਮੇਰੇ ਕੋਲ ਹੁੰਦੀ ਸੀ, ਅੱਜ ਇਹ ਮਹਾਰਾਣਾ ਪ੍ਰਤਾਪ ਦੀ ਪੱਗ ਹੈ। ਉਹ ਕਹਿੰਦਾ ਸੀ ਕਿਧਰੇ ਝੁਕਣ ਨਾ ਦੇਈ। ਸਿੱਖੋ, ਜਦੋਂ ਮੜੀਆਂ ਤੇ ਝੁਕਦੇ ਹੋ, ਕਬਰਾਂ ਤੋਂ ਝੁਕਦੇ ਹੋ, ਦੇਹ ਧਾਰੀਆਂ ਦੇ ਪੈਰਾਂ ਤੇ ਝੁਕਦੇ ਹੋ, ਪਖੰਡੀ ਸਾਧਾਂ ਤੇ ਝੁਕਦੇ ਹੋ, ਆਪਣੀ ਤੋਹੀਨ ਤੇ ਤੁਹਾਡੀ ਹੁੰਦੀ ਹੈ, ਨਾਲ ਲੱਗਦੀ ਗੁਰੂ ਦੀ ਪੱਗ ਦੀ ਤੋਹੀਨ ਵੀ ਕਰਾਉਂਦੇ ਆ। ਸਭ ਤੋਂ ਵੱਡਾ ਗੁਰੂ ਨਾਨਕ ਹੈ, ਔਰ ਉਹਨੂੰ ਵੱਡਾ ਬਣਾ ਕੇ ਤੁਸੀਂ ਰੱਖਣਾ। ਅਗਰ ਪੁੱਤ ਨਲਾਇਕ ਨਿਕਲੇ ਨਾ ਤੇ ਗਾਲ ਮਾਂ-ਬਾਪ ਨੂੰ ਜਾਂਦੀ, ਲਾਇਕ ਨਿਕਲੇ ਤੇ ਸ਼ੋਭਾ ਵੀ ਮਾਂ-ਬਾਪ ਨੂੰ ਜਾਂਦੀ। ਤੁਹਾਡੇ ਵਿੱਚੋਂ ਗੁਰੂ ਨਾਨਕ ਨੂੰ ਵੇਖਣਾ ਹੈ ਲੋਕਾਂ ਨੇ ਕਿ ਗੁਰੂ ਨਾਨਕ ਸਭ ਤੋਂ ਵੱਡੇ ਕਿਵੇਂ ਨੇ। ਖੈਰ ਸਮਾਂ ਮੈਨੂੰ ਆਗਿਆ ਨਹੀਂ ਦੇ ਰਿਹਾ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਰਹਿਮ ਕਰਨ, ਸਾਰੀਆਂ ਸੰਗਤਾਂ ਦੇ ਕਦਮ ਕਦਮ ਲੇਖੇ ਲਾਉਣ। ਪਾਤਸ਼ਾਹ ਦੇ ਪੁਰਬ ਦੀਆਂ, ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੇਰੇ ਵੱਲੋਂ ਵਧਾਈਆਂ। ਪਾਤਸ਼ਾਹ ਦੀ ਬਾਣੀ, ਉਹਨਾਂ ਦਾ ਮੁਬਾਰਕ ਇਤਿਹਾਸ ਸਾਡੇ ਜ਼ਿਹਨੋ ਜ਼ਿਕਰ ਦੇ ਅੰਦਰ ਵਸ ਜਾਏ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦੀ ਹਾਂ ਸਰਦਾਰ ਅਜਮੇਰ ਸਿੰਘ ਜੀ, ਜਿਨ੍ਹਾਂ ਨੇ 7-8 ਦਿਨ ਲਗਾਤਾਰ ਕਥਾ ਦੁਆਰਾ ਆਪ ਜੀ ਨੂੰ ਨਿਹਾਲ ਕੀਤਾ ਹੈ। ਕਵੀਸ਼ਰ ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਤੋਂ ਉਹਨਾਂ ਜਥਾ 20 ਮਿੰਟ ਵਾਸਤੇ ਆਪ ਜੀ ਨੂੰ ਕਾਬਰਸ ਦੇ ਨਾਲ ਨਿਹਾਲ ਕਰਨਗੇ। ਉਸ ਤੋਂ ਪਹਿਲਾਂ ਕੁਝ ਅਨਾਉਂਸਮੈਂਟਸ ਹਨ ਕਿ ਜੋਰੀਆਂ ਪਾਰਕ ਸਨ, ਉਹ ਸਾਰੀਆਂ ਫੁੱਲ ਹਨ ਤੇ ਬੜੇ ਡਿਸਪਲਿਨ ਦੇ ਨਾਲ ਅਸੀਂ ਰਹਿਣਾ ਹੈ। ਜਿਹੜੇ ਵੀਰ ਲੰਗਰਾਂ ਦੀ ਸੇਵਾ ਕਰ ਰਹੇ ਹਨ ਉਹਨਾਂ ਦੇ ਅਸੀਂ ਬੜੇ ਧੰਨਵਾਦੀ ਹਾਂ। ਤੇ ਜਿਹੜੇ ਛੋਟੇ ਬੱਚੇ ਜੋ ਬੇਕਸਵੀਰ ਸਾਕਰ ਕਲੱਬ ਹੈ ਉਹਨਾਂ ਵੱਲੋਂ ਟ੍ਰੇਨ ਕੀਤੇ ਗਏ ਹਨ, ਉਹ ਬਹੁਤ ਹੀ ਸੋਹਣੀ ਸੇਵਾ ਨਿਭਾ ਰਹੇ ਹਨ। ਭਾਈ ਸਾਹਿਬ ਜੀ ਬੜਾ ਸੋਹਣਾ ਬਿਆਨ ਕਰ ਰਹੇ ਸਨ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸ ਤਰ੍ਹਾਂ ਲੋਕਾਂ ਨੂੰ ਸਿੱਖਿਆ ਦੇ ਕੇ ਕਿਸ ਤਰ੍ਹਾਂ ਸਮਝਾਉਂਦੇ ਸਨ। ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ ਕਿ ਕਬੀਰ ਸਿੱਖ ਸਾਖੇ ਬਹੁਤੇ ਕੀਏ, ਕੇਸੋ ਕਿਉ ਨਾ ਮੀਤ, ਚਾਲੇ ਤੇ ਹਰ ਮਿਲਣ ਕੋ ਵਿਚੇ ਅਟਕਿਓ ਚੀਤ। ਕਈ ਵਾਰੀ ਨਾ ਕੀ ਹੁੰਦਾ ਹੈ, ਇੱਕ ਬੰਦਾ ਕਹਿੰਦਾ ਮੈਂ ਬੜਾ ਗਿਆਨਵਾਨ ਹੋ ਗਿਆ ਹਾਂ, ਮੈਨੂੰ ਬੜੀ ਨੌਲੇਜ ਹੋ ਗਈ ਹੈ, ਉਹ ਬਜਾਏ ਪਰਮਾਤਮਾ ਦੇ ਨਾਲ ਮਿਲਣ ਦੇ ਆਪਣੇ ਚੇਲੇ ਬਾਲ ਕੇ ਬਣਾਉਣੇ ਸ਼ੁਰੂ ਕਰ ਦਿੰਦਾ ਹੈ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਗੱਲ ਦਾ ਬਹੁਤ ਖਿਆਲ ਰੱਖਿਆ, ਸਿਰਫ ਤੇ ਸਿਰਫ ਪਰਮਾਤਮਾ ਦੇ ਨਾਲ ਜੋੜਿਆ ਹੈ। ਹੁਣ ਭਾਈ ਸਾਹਿਬ
ਭਾਈ ਦਲਬੀਰ ਸਿੰਘ ਜੀ ਤੋਂ ਜਥਾ 20 ਮਿੰਟ ਵਾਸਤੇ ਆਪ ਜੀ ਨੂੰ ਕਾਬਰਾ ਦੁਆਰਾ ਨਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਰਸ਼ੋਤਮੰ ਪਰੰਪਰਾਵਰ ਨਾਥ, ਜੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰਮਾਥ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਵਾ। ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨਾ ਧੀਰ ਤਰੋਵਾ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਵਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। 1526 ਨੂੰ ਪਿਛਲੀ ਰਾਤ ਪੈਰ ਦੇ ਤੜਕੇ, ਹੰਕਾਰੀ ਢਾਉਣ ਲਈ ਆ ਗਈ ਫੌਜ ਸਿਆਣਪ ਚੜ ਕੇ। ਕੰਨ ਚੁੱਕ ਲੈ ਮੌਲਵੀਆਂ, ਸਭੇ ਸੋਚੀ ਪਏ ਮਲਾਣੇ। ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ। ਚਿਹਰੇ ਤੇ ਖੁਸ਼ੀ ਖਿੜੀ, ਖੇੜੂ ਦੇਖ ਉਤੇ ਗਲਜ਼ਾਰਾਂ। ਇਨਸਾਫ ਦੀ ਮੂਰਤੀ ਏ, ਇਹਦੀਆਂ ਦਰਸ਼ਨ ਕੁੱਲ ਨਹਾਰਾਂ। ਓ ਸਭਾ ਕਰਨ ਆਇਆ, ਜਿਹੜੇ ਉਲਝ ਗਏ ਨੇ ਤਾਣੇ। ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ। ਮਿਲ ਰਹੀਆਂ ਵਧਾਈਆਂ ਸੀ, ਰੌਣਕ ਲੱਗੀ ਆ ਤਲਵੰਡੀ। ਦਿਲ ਅਕਲ ਦੇ ਸੋਮੇ ਦੀ, ਉੱਜੜ ਜਾਊ ਪਾਪਾਂ ਦੀ ਮੰਡੀ। ਉਹ ਬੁੱਝ ਲਿਆ ਨਾਨਕੀ ਨੇ, ਕਹਿੰਦੀ ਜਾਗੇ ਭਾਗਨ ਮਾਣੇ। ਸਾਡੇ ਜਾਗੇ ਭਾਗਨ ਮਾਣੇ। ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ। ਕਾਲੂ ਜੀ ਧਨ ਵੰਡਦਾ, ਦਿੰਦਾ ਮੋਹਰਾਂ ਸ਼ਾਨਾ ਹਾਰੇ। ਫਿਰ ਚਾਚੇ ਲਾਲੂ ਨੇ, ਪੁੱਤਰ ਵੇਖ ਰੁਪਈਏ ਵਾਰੇ। ਉਹ ਗਮੀਆਂ ਦੇ ਕਹਿਰ ਚੜੇ, ਇਸਨੇ ਖੁਸ਼ੀਆਂ ਮੀ ਬਰਸਾਣੇ। ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ। ਇਹ ਲਾਲ ਤ੍ਰਿਪਤਾ ਦਾ, ਸ਼ਿੰਦਾ ਨਾਨਕੀ ਭੈਣ ਦਾ ਵੀਰਾ। ਪ੍ਰਚਾਰਕ ਲੋੜੇ ਦਾ, ਸੁੱਚਾ ਭਾਰਤ ਵਰਸ਼ ਦਾ ਹੀਰਾ। ਉਹ ਕਿਸੇ ਤੋਂ ਰੁਕਣੇ ਨਹੀਂ, ਜਿਹੜੇ ਇਨਵਰ ਤਾਣੇ ਪਾਣੇ। ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ। ਸਭ ਦੁਨੀਆ ਮੰਨੇਗੀ ਇਹਦੀਆਂ, ਜਿੱਥੇ ਸੁਣੀਆਂ ਟਾਰਾਂ। ਮਰਦਾਨਾ ਆਖੂਗਾ, ਭੁੱਖਿਆਂ ਵੱਜਦੀਆਂ ਨਹੀਂ ਸਤਾਰਾਂ। ਉਹ ਲਾਲੋ ਦਾ ਯਾਰ ਬਣੂ, ਭਾਗੋ ਵਰਗੇ ਨਹੀਂ ਮੂੰਹ ਲਾਣੇ। ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ। ਮਨ ਫੇਰੂ ਕਾਜੀ ਦਾ, ਮੱਕਾ ਪਾਉਂਦਾ ਦਸੂ ਚ ਫੇਰੇ। ਜੋ ਸੱਜਣ ਠੱਗ ਬਣੇ, ਇਸਨੇ ਰਹਿਣ ਨਹੀਂ ਦੇਣੇ ਵੇਰੇ। ਉਹ ਕੋੜ ਚ ਭੁਗਤਣਗੇ, ਜਿੰਨਾ ਲਹੂ ਪੀ ਕੇ ਸੁਖ ਮਾਣੇ। ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ 'ਚ ਜੁੜ ਬੈਠੇ ਗੁਰੂ ਕੇ ਪਿਆਰਿਓ, ਆਪ ਜੀ ਆਪ ਬੜੇ ਹੀ ਕਰਮਾਂ ਭਾਗਾਂ ਵਾਲੇ ਜੀ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ 'ਚ ਜੁੜ ਕੇ ਬੈਠੇ ਜੀ। ਆਪ ਜੀ ਨੇ ਟਾਈਮ ਅਨਾਉਂਸ ਜੋ ਕੀਤਾ ਹੈ, ਸਾਡੇ ਸਕੱਤਰ ਸਾਹਿਬ ਨੇ, ਸਾਡੇ ਵੀਰ ਜੀ ਨੇ, ਆਪ ਜੀ ਨੇ ਸਰਵਣ ਕਰ ਲਿਆ ਹੈ। ਮੈਂ ਥੋੜੇ ਮਿੰਟ ਇੱਕ ਕਵਿਤਾ ਹੋਰ ਕਹਿ ਕੇ ਤੇ ਸਮਾਪਤੀ ਕਰ ਦੇਣੀ ਆ। ਮੇਰੇ ਤੋਂ ਪਹਿਲਾਂ ਗਿਆਨੀ ਅਜਮੇਰ ਸਿੰਘ ਜੀ, ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ
ਜਗਤ ਗੁਰੂ ਬਾਬਾ ਸਾਰੇ ਸਤਿਕਾਰਯੋਗ ਨੇ ਰਹਿਬਰ, ਲੇਕਿਨ ਸਾਰੀ ਦੁਨੀਆ ਦਾ ਸਾਂਝਾ ਜੇ ਕੋਈ ਰਹਿਬਰ ਹੈ ਤੇ ਇਹ ਗੁਰੂ ਨਾਨਕ ਦੇਵ ਮਹਾਰਾਜ ਔਰ ਗੁਰੂ ਨਾਨਕ ਦੇਵ ਦੇ ਘਰ ਨੂੰ ਮੰਨਿਆ ਜਾਂਦਾ। ਵੇਖੋ ਅੱਜ ਵੀ ਮੈਂ ਪਿੱਛੇ ਜਾਏ, ਸ਼ਾਇਦ ਤੁਸੀਂ ਵੀ ਸਰਵਣ ਕੀਤਾ ਹੋਵੇ, ਮੁਸਲਮਾਨ ਵੀਰ ਕੈਨੇਡਾ ਚੋਂ ਗਏ ਸੀ 2 ਤੇ ਉਹਨਾਂ ਨੇ ਜਾ ਕੇ ਆਖਿਆ, ਜਦੋਂ ਕਮਰਾ ਮਿਲਿਆ ਤੇ ਉਹ ਕਹਿਣ ਲੱਗੇ ਜੀ ਅਸੀਂ ਮੁਸਲਮਾਨ ਆ। ਤੇ ਜਿਹੜਾ ਸੇਵਾਦਾਰ ਸੀ ਉਹਨੇ ਆਖਿਆ ਠੀਕ ਆ, ਫਿਰ ਕੀ ਆ, ਮੁਸਲਮਾਨ ਤੇ ਤਾਂ ਕੀ ਆ। ਅਗਲੀ ਗੱਲ ਉਹਨਾਂ ਨੇ ਕੀਤੀ, ਕਹਿਣ ਲੱਗਾ ਅਗਲੀ ਗੱਲ ਮੇਰੀ ਇਹ ਆ ਵੀ ਅਸੀਂ ਨਮਾਜ਼ੀ ਆ, ਨਮਾਜ਼ ਪੜ੍ਹਦੇ ਆ। ਤੇ ਬੜੇ ਪਿਆਰ ਨਾਲ ਗੁਰੂ ਕੇ ਸਿੱਖ ਨੇ ਆਖਿਆ ਕੋਈ ਗੱਲ ਨਹੀਂ ਵੀਰ ਜੀ, ਮੈਂ ਹੁਣੇ ਤੁਹਾਨੂੰ 2 ਚਾਦਰਾਂ ਲਿਆ ਦਿੰਨਾ ਤੇ ਹੇਠਾਂ ਵਿਛਾ ਕੇ ਤੇ ਨਮਾਜ਼ ਪੜ੍ਹ ਲਓ। ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਨੇ ਪ੍ਰਮਾਤਮਾ ਨਾਲ ਜੋੜਿਆ। ਇਹ ਨਹੀਂ ਆਖਿਆ ਵੀ ਜੇ ਸਾਡੇ ਤਰੀਕੇ ਨਾਲ ਤੁਸੀਂ ਮੰਨੋਗੇ ਤੇ ਫੇਰ ਹੀ ਰੱਬ ਨੂੰ ਮੰਨਦੇ ਹੋ, ਨਹੀਂ ਤੇ ਹਰ ਬੰਦੇ ਦੀ ਇਹ ਇੱਛਾ। ਆ ਪਿੱਛੇ ਜੇ ਇੱਕ ਵੀਰ ਸਾਨੂੰ ਕਹਿੰਦਾ ਬਾਹਰ, ਮੇਰੀ ਕੋਈ ਕਿੰਤੂ ਪਰੰਤੂ ਨਹੀਂ, ਕਹਿੰਦਾ ਜੀ 7 ਕਰਤਾਰ ਆਖਿਆ ਕਰੋ। ਮੈਂ ਕਿਹਾ ਕੀ ਗੱਲ, ਫਤਿਹ ਕੀ ਆਂਦੀ ਆ? ਠੀਕ ਆ, ਅਸੀਂ 7 ਕਰਤਾਰ ਤੋਂ ਕੋਈ ਨਮੁੱਕਰ ਨਹੀਂ, ਸਾਡੇ ਸਤਿਗੁਰੂ ਦਾ ਨਾਰਾ ਸੀ, ਪਰ ਸਮੇਂ ਨਾਲ ਹਰ ਚੀਜ਼ ਬਦਲਦੀ ਆ। ਤੇ ਮੇਰੇ ਪਾਤਸ਼ਾਹ ਨੇ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਿੰਨੇ ਦੁਨੀਆ ਦੇ ਰਹਿਬਰ ਨੇ, ਜਿਹੜਾ ਰਹਿਬਰ ਸੀ ਉਹ ਰਹਿਬਰ ਰਿਹਾ ਤੇ ਚੇਲਾ ਚੇਲਾ ਹੀ ਰਿਹਾ। ਲੇਕਿਨ ਗੁਰੂ ਨਾਨਕ ਸਾਹਿਬ ਦਾ ਘਰ ਆ ਜਿੱਥੇ ਚੇਲੇ ਨੇ ਜੇ ਗੁਰੂ ਦਾ ਹੁਕਮ ਮੰਨਿਆ, ਗੁਰੂ ਦਾ ਭਾਣਾ ਮੰਨਿਆ ਤੇ ਉਹ ਚੇਲੇ ਤੋਂ ਗੁਰੂ ਵੀ ਬਣ ਗਿਆ। ਸੋ ਇਹ ਗੁਰੂ ਨਾਨਕ ਦੇਵ ਮਹਾਰਾਜ ਦਾ ਘਰ ਹੈ। ਕੁਰਾਨ ਹੈ, ਇਹਦੀਆਂ 6666 ਆਇਤਾਂ ਨੇ। ਗੀਤਾ ਹੈ, ਇਹ 700 ਸ਼ਲੋਕ ਹੈ, ਲੇਕਿਨ ਉਹਨਾਂ ਵਿੱਚ ਦੂਸਰੇ ਧਰਮ ਲਈ ਇੱਕ ਵੀ ਅੱਖਰ ਨਹੀਂ ਲਿਖਿਆ ਗਿਆ। ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿੱਥੇ 6 ਗੁਰੂ ਸਾਹਿਬਾਨਾਂ ਦੀ ਗੁਰਬਾਣੀ ਆ, ਗੁਰਬਾਣੀ ਜਿਹੜੀ ਆ 6 ਗੁਰੂ ਸਾਹਿਬਾਨਾਂ ਦੀ ਆ, ਕਿਉਂਕਿ ਸਾਡੀ ਕੌਮ 'ਚ ਇਹ ਸਾਡੀ ਬਦਕਿਸਮਤੀ ਆ ਭਈ ਅਸੀਂ ਬੜੇ ਮਿਹਨਤੀ ਲੋਕ ਹਾਂ, ਬੜੇ ਫਰਾਖ ਦਿਲ ਹਾਂ, ਪਰ ਅੱਜ ਸਾਨੂੰ ਕਿਉਂ ਲੋਕ ਵਰਗਲਾ ਲੈਂਦੇ ਨੇ? ਸਾਨੂੰ ਕਾਰਨ ਹੈ ਕਿ ਆਪਣੇ ਇਤਿਹਾਸ ਦਾ ਨਹੀਂ ਪਤਾ। ਮੇਰੇ ਖਿਆਲ 'ਚ 100 ਚੋਂ 90 ਸਿੱਖ ਐਸੇ ਕਹਿ ਸਕਦੇ ਹਾਂ ਵੀ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਜਾਂ ਕਿੰਨੇ ਭੱਟਾਂ ਦੀ, ਕਿੰਨੇ ਭਗਤਾਂ ਦੀ, ਕਿੰਨੇ ਸਿੱਖਾਂ ਦੀ ਬਾਣੀ ਆ। ਵੇਖੋ ਗੁਰੂ ਕੇ ਪਿਆਰਿਓ, ਸਵਰੂਪ 10 ਪਾਤਸ਼ਾਹੀਆਂ ਦਾ ਹੀ ਹੈ। 15 ਭਗਤ ਜਿਨ੍ਹਾਂ ਨੂੰ ਉਸ ਸਮੇਂ ਦਾ ਪੰਡਤ ਮੰਦਿਰ 'ਚ ਨਹੀਂ ਸੀ ਵੜਨ ਦਿੰਦਾ, ਮੇਰੇ ਪਾਤਸ਼ਾਹ ਨੇ ਆਪਣੀ ਬੁੱਕਲ ਵਿੱਚ ਲੈ ਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਬਿਠਾ ਦਿੱਤਾ ਉਹਨੂੰ। 11 ਭੱਟ ਤੇ 3 ਸਿੱਖ, ਕਈ 4 ਗਿਣਦੇ ਨੇ। ਖੈਰ ਭਾਈ ਮਰਦਾਨਾ ਜੀ ਦੇ ਬਾਰੇ ਹੈ, ਉਹਨਾਂ ਦੀ ਕੋਈ ਰਚਨਾ ਨਹੀਂ। ਬਿਹਾਗੜੇ ਰਾਗ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ 3 ਸ਼ਬਦ ਅੰਕਿਤ ਕੀਤੇ ਨੇ। ਹੁਣ ਸਵਾਲ ਕਰ ਸਕਦਾ ਬੰਦਾ ਵੀ ਤੁਸੀਂ ਕਹਿੰਦੇ ਸਾਰੀ ਦੁਨੀਆ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ ਹੈ, ਤੇ ਇਹ ਤੇ ਜੇ 15 6 11 3 ਲਾ ਲਈਏ ਤੇ 35 ਬਣਦੇ ਆ, ਤੇ ਫਿਰ ਸਾਰੀ ਦੁਨੀਆ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੱਦਾਂ ਹੋਇਆ? ਜਿਨ੍ਹਾਂ ਨੇ ਪੜ੍ਹਿਆ ਹੈ, ਮੁਤਾਲਿਆ ਕੀਤਾ ਹੈ, ਭਾਈ ਹਰਭਜਨ ਸਿੰਘ ਵਰਗਿਆਂ ਜਾਂ ਭਾਈ ਅਜਮੇਰ ਸਿੰਘ ਜੇ ਵਰਗਿਆਂ ਜਾਂ ਹੋਰ ਵੀ ਗੁਰੂ ਕੇ ਸਿੱਖਾਂ ਨੇ, ਉਹਨਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਹਰੀ ਸ਼ਬਦ 8344 ਵਾਰ ਲਿਖਿਆ, ਰਾਮ 2533 ਵਾਰ, ਪ੍ਰਭੂ 1373 ਵਾਰ, ਏਕ ਓੰਕਾਰ ਸਤਿਗੁਰ ਪ੍ਰਸਾਦ 522 ਵਾਰ,
ਗੋਪਾਲ 491 ਵਾਰ, ਗੋਬਿੰਦ 475 ਵਾਰ, ਪਰਮਾਤਮਾ 324 ਵਾਰ, ਕਰਤਾ 228 ਵਾਰ, ਠਾकुर 216 ਵਾਰ, ਦਾਤਾ 151 ਵਾਰ, ਮੁਰਾਰੀ 97 ਵਾਰ, ਨਰੈਣ 99 ਵਾਰ, ਅੰਤਰਜਾਮੀ 61 ਵਾਰ, ਜਗਦੀਸ਼ 60 ਵਾਰ, ਮੋਹਣ 54 ਵਾਰ, ਅੱਲਾ 46 ਵਾਰ, ਮੂਲ ਮੰਤਰ 33 ਵਾਰ, ਭਗਵਾਨ 30 ਵਾਰ, ਨਿਰੰਕਾਰ 29 ਵਾਰ, ਕ੍ਰਿਸ਼ਨ 22 ਵਾਰ, ਵਾਹਿਗੁਰੂ ਤੇ ਵਾਹਿਗੁਰੂ 16 ਵਾਰ ਲਿਖ ਕੇ ਮੇਰੇ ਪਾਤਸ਼ਾਹ ਨੇ ਸਾਰੀ ਦੁਨੀਆ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਦਸਾਂ ਗੁਰਾਂ ਦਾ ਇਹ ਸਰੂਪ ਜਾਣੋ ਲਿਖੀ ਹੱਥਾਂ ਦੇ ਨਾਲ ਮਹਾਰਾਜ ਬਾਣੀ, ਨੁਕਤਾ ਦੁਈਦ ਮੈਤ ਦਾ ਨਹੀਂ ਪਾਇਆ, ਹਰ ਇੱਕ ਵਾਸਤੇ ਹੈ ਸਿਰ ਤਾਜ ਬਾਣੀ, ਦੁੱਧ ਪੁੱਤ ਇਹ ਵੰਡਦੀ ਦੌਲਤਾਂ ਨੂੰ, ਕਰਦੀ ਕਿਸੇ ਨੂੰ ਨਹੀਂ ਨਾਰਾਜ਼ ਬਾਣੀ, ਬਾਦਸ਼ਾਹਾਂ ਵੀ ਆਣ ਕੇ ਝੁਕ ਜਾਂਦੇ, ਸਿਰ ਜਿਨ੍ਹਾਂ ਦੇ ਸੋਮ ਦੇ ਤਾਜ ਬਾਣੀ। ਮੱਕੇ ਜਾਓਗੇ ਪੌੜੀਆਂ ਚੜ ਕੇ ਜਾਣਾ ਪਏਗਾ, ਚਰਚ 'ਚ ਜਾਓਗੇ ਪੌੜੀਆਂ ਚੜ ਕੇ ਜਾਣਾ ਪਏਗਾ, ਮੰਦਿਰ 'ਚ ਜਾਓਗੇ ਪੌੜੀਆਂ ਚੜ ਕੇ ਜਾਣਾ ਪਏਗਾ, ਲੇਕਿਨ ਸ਼੍ਰੀ ਹਰਿਮੰਦਰ ਦਰਬਾਰ ਸਾਹਿਬ ਜਾਓਗੇ ਪੌੜੀਆਂ ਉਤਰ ਕੇ ਜਾਣਾ ਪਏਗਾ, ਕਿਉਂਕਿ ਜਦੋਂ ਤੱਕ ਅਸੀਂ ਹੰਕਾਰ ਦੀਆਂ ਪੌੜੀਆਂ ਉਤਰ ਕੇ ਰੱਬ ਦੇ ਘਰ 'ਚ ਨਹੀਂ ਜਾਂਦੇ ਕੁਝ ਵੀ ਪਾਇਆ ਨਹੀਂ ਜਾ ਸਕਦਾ। ਮੈਂ ਗੱਲ ਕਰਨ ਲੱਗਾ ਹਾਂ ਮੇਰੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹਨਾਂ ਦੇ ਪ੍ਰਗਟ ਦਿਹਾੜੇ ਨੂੰ ਮੁੱਖ ਰੱਖ ਕੇ ਇੱਕ ਕਵਿਤਾ। ਆਪ ਜੀ ਜਾਣਦੇ ਜੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਦੋਂ ਪ੍ਰਗਟ ਦਿਹਾੜਾ ਆਉਂਦਾ ਤੇ ਸਾਡੀ ਨਿਗਾਹ ਉਸੇ ਵੇਲੇ ਸ਼੍ਰੀ ਨਨਕਾਣਾ ਸਾਹਿਬ ਚਲੇ ਜਾਂਦੀ ਆ। ਇਹਨੂੰ ਰਾਏ ਭੋਏ ਦੀ ਤਲਵੰਡੀ ਆਖਿਆ ਜਾਂਦਾ ਸੀ। ਇਹ 1486 ਈਸਵੀ ਵਿੱਚ ਰਾਏ ਭੋਏ ਨੇ ਇਹਨੂੰ ਵਸਾਇਆ ਸੀ। ਰਾਏਪੁਰ ਤੋਂ ਰਾਏ ਭੋਏ ਦੀ ਤਲਵੰਡੀ ਕਰ ਦਿੱਤਾ, ਕਿਉਂਕਿ ਇਹ 3900 ਕਿੱਲਾ ਜ਼ਮੀਨ ਜਿਹੜੀ ਸੀ ਇਹ ਨਵਾਬ ਦੌਲਤ ਖਾਨ ਨੇ ਆਪਣੇ ਸਹੁਰੇ ਰਾਏ ਭੋਏ ਜੀ ਨੂੰ ਦਿੱਤੀ ਸੀ। ਹੁਣ ਨਗਰ ਵਸਿਆ ਤੇ ਉਹਦੇ ਲਈ ਇੱਕ ਪਟਵਾਰੀ ਚਾਹੀਦਾ ਸੀ। ਉਹ ਕੌਣ ਆਇਆ? ਪਿੰਡ ਪੱਠੇਵਿੰਡ। ਪੱਠੇਵਿੰਡ ਜ਼ਿਲ੍ਹਾ ਅੱਜ ਦੇ ਸ਼੍ਰੀ ਤਰਨਤਾਰਨ ਸਾਹਿਬ, ਫਤਿਆਬਾਦ ਗੋਇੰਦਵਾਲ ਸਾਹਿਬ ਤੋਂ ਜਿਹੜੀ ਨਹਿਰ ਜਾਂਦੀ ਆ ਨਾ, ਉਹਦੇ ਉੱਤੇ ਬਿਲਕੁਲ ਸਥਿਤ ਗੁਰਦੁਆਰਾ ਸਾਹਿਬ ਹੈ। ਮੈਂ ਬਹੁਤ ਵਾਰ ਦਰਸ਼ਨ ਦਿਦਾਰੇ ਵੀ ਕੀਤੇ ਨੇ। ਇੱਥੇ ਭਾਈ ਰਾਮ ਨਰੈਣ ਜੀ ਰਹਿੰਦੇ ਸਨ। ਇਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ 1418 ਈਸਵੀ ਵਿੱਚ। ਫਿਰ ਇਹਦਾ ਨਾਂ ਸੀ ਭਾਈ ਸ਼ਿਵਰਾਮ। ਇਹਦੀ ਸ਼ਾਦੀ ਹੋਈ 1431 ਈਸਵੀ ਵਿੱਚ। ਇਹ ਪਟਵਾਰੀ ਬਣ ਕੇ ਚਲੇ ਗਏ ਰਾਏ ਭੋਏ ਦੀ ਤਲਵੰਡੀ। ਇਹਨਾਂ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ। ਵੱਡੇ ਸਨ ਮਹਿਤਾ ਕਲਿਆਣ ਚੰਦ ਜੀ, ਜਿਨ੍ਹਾਂ ਦਾ ਜਨਮ 1440 ਈਸਵੀ ਵਿੱਚ ਹੋਇਆ। ਛੋਟੇ ਸਨ ਭਾਈ ਲਾਲ ਚੰਦ ਜੀ, ਜਿਨ੍ਹਾਂ ਦਾ ਜਨਮ 1400 ਤੇ ਆਪਾਂ ਵੇਖਦੇ ਹਾਂ 43 ਜਾਂ 44 ਵੀ ਲਿਖਿਆ ਮਿਲਦਾ। ਇੱਧਰ ਲਾਹੌਰ ਤੋਂ 8 ਕਿਲੋਮੀਟਰ ਦੂਰ ਇੱਕ ਪਿੰਡ ਹੈ ਚਾਲ। ਇੱਥੇ ਭਾਈ ਰਾਮਾ ਜੀ ਰਹਿੰਦੇ ਨੇ। ਇਹਨਾਂ ਦੀ ਧਰਮ ਪਤਨੀ ਬੀਬੀ ਸਭਰਾਈ ਜੀ, ਇਹਨਾਂ ਦੇ ਘਰ 3 ਬੱਚਿਆਂ ਨੇ ਜਨਮ ਲਿਆ। ਵੱਡੇ ਸਨ ਸਤਿਕਾਰਯੋਗ ਮਾਤਾ ਤ੍ਰਿਪਤਾ ਦੇਵੀ ਜੀ, ਜਿਨ੍ਹਾਂ ਦਾ ਜਨਮ 1448 ਈਸਵੀ ਵਿੱਚ ਹੋਇਆ। ਇਹ ਰਿਸ਼ਤਾ ਪੱਕਾ ਹੋ ਗਿਆ ਤੇ 1462 ਈਸਵੀ ਵਾਲੇ ਦਿਨ ਇਹ ਸ਼ਾਦੀ ਹੋ ਗਈ। ਹੁਣ ਅਕਾਲ ਪੁਰਖ ਨੇ ਕੀਤੀ ਕਿਰਪਾ, ਇਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਇਹਦਾ ਨਾਂ ਸਤਿਕਾਰਯੋਗ ਬੇਬੇ ਨਾਨਕੀ ਜੀ ਰੱਖਿਆ ਗਿਆ। ਇਹਨਾਂ ਦਾ ਜਨਮ 1464 ਈਸਵੀ ਵਿੱਚ ਹੋਇਆ ਸੀ। ਇਹ ਭੈਣ ਵੀ ਅਰਦਾਸਾਂ ਕਰ ਰਹੀ ਸੀ। ਇਧਰ ਧਰਤੀ ਮਾਂ ਫਰਿਆਦਾਂ ਕਰ ਰਹੀ ਸੀ ਕਿ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਧਰਤੀ ਉੱਤੇ ਜ਼ੁਲਮ ਤੇ ਪਾਪ ਵੱਧ ਗਏ ਨੇ।
ਕਿਰਪਾ ਕਰ ਆਪਣਾ ਰੂਪ ਭੇਜ ਦੇ। ਫਰਿਆਦ ਸੁਣ ਕੇ ਇਸ ਧਰਤੀ ਉੱਤੇ ਮੇਰੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਗਤ ਜਲੰਦਾ ਤਾਰਨ ਲਈ ਇਉਂ ਆ ਗਏ ਜੀ। 1469 ਨੂੰ ਜਦ ਸੀ ਚੰਨ ਪੁੰਨਿਆਂ ਦਾ ਚੜਿਆ 15 ਅਪ੍ਰੈਲ ਉਦੋਂ ਮੈਂ ਜੋ ਵਿੱਚ ਇਤਿਹਾਸਾਂ ਪੜਿਆ। ਫਿਰ ਆਣ ਗਵਾਂਢੀ ਜੋ ਜਿੰਨਾ ਆਣ ਰੌਣਕਾਂ ਲਾਈਆਂ ਅੱਜ ਮਾਤਾ ਤ੍ਰਿਪਤਾ ਨੂੰ, ਹਾਂ ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈਆਂ। ਜੋ ਰਾਏ ਭੋਏ ਦੀ ਜੀ ਹਸੀਆਂ ਤਲਵੰਡੀ ਦੀਆਂ ਗਲੀਆਂ ਫੁੱਲ ਖੁਸ਼ੀ ਚ ਟਹਿਕ ਪਏ ਵੰਡੀ ਫੇਰ ਸੁਗੰਧੀ ਕਲੀਆਂ। ਇਹ ਜੋ ਧੀਆਂ ਪੁੱਤਰ ਨੇ ਹੁੰਦੇ ਘਰ ਦੇ ਵਿੱਚ ਰਸ਼ਨਾਈਆਂ ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈਆਂ। ਸੇ ਮਾਤਾ ਤ੍ਰਿਪਤਾ ਦੀ ਭਗਤੀ ਨੂੰ ਰੱਬ ਨੇ ਫਲ ਲਾਏ ਦੁਖੀਆਂ ਦੇ ਹਾੜੇ ਸੁਣ ਤਾਰਨ ਜਗਤ ਜਲੰਦਾ ਆਏ। ਜੋ ਭੈਣ ਨਾਨਕੀ ਜੀ, ਜੋ ਭੈਣ ਨਾਨਕੀ ਜੀ ਉਹਦੀਆਂ ਰੀਝਾਂ ਰੱਬ ਪਗਾਈਆਂ, ਉਹਦੀਆਂ ਰੀਝਾਂ ਰੱਬ ਪਗਾਈਆਂ ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈਆਂ। ਮੈਤੇ ਕਾਲੂ ਜੀ ਪਹਿਲੇ ਪੁੱਤਰ ਦਾ ਮੂੰਹ ਡਿੱਠਾ ਸਾਰਾ ਜਗ ਕਹਿੰਦਾ ਹੈ ਪੁੱਤਰ ਹੁੰਦੇ ਮੇਵਾ ਮਿੱਠਾ। ਅੱਜ ਚਾਚੇ ਲਾਲੂ ਨੇ ਵੰਡੀਆਂ ਖੁਸ਼ੀਆਂ ਵਿੱਚ ਮਠਿਆਈਆਂ ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈਆਂ। ਕਿਆ ਬੇਦੀ ਕੁਲ ਦੀ ਸੀ ਦਤ ਗੁਰ ਸਾਤੇ ਦੇਲ ਵਧਾਈ ਜਿਸ ਨੇ ਵੀ ਸੁਣਿਆ ਸੀ ਦੇਣ ਵਧਾਈਆਂ ਦੁਨੀਆ ਆਈ। ਓ ਭਾਗਾਂ ਵਾਲੇ ਨੇ, ਓ ਭਾਗਾਂ ਵਾਲੇ ਨੇ ਜਿਨ੍ਹਾਂ ਦੀਆਂ ਵੇਲਾਂ ਰੱਬ ਵਧਾਈਆਂ ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈਆਂ। ਇਹ ਕੌਣ ਜਾਣਦਾ ਸੀ ਮਾਲਕ ਕੁਲ ਦੁਨੀਆ ਦਾ ਆਇਆ ਖੁਦ ਆਪ ਪ੍ਰਭੂ ਹੈ ਜਿਸ ਨੇ ਬਾਲਕ ਰੂਪ ਵਟਾਇਆ। ਜੋ ਮਨ ਦੀਆਂ ਖੁਸ਼ੀਆਂ ਨੇ ਉਹ ਨਾ ਛੁਪੀਆਂ ਰਹਿਣ ਛੁਪਾਈਆਂ, ਉਹ ਨਾ ਛੁਪੀਆਂ ਰਹਿਣ ਛੁਪਾਈਆਂ ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈਆਂ। ਰੰਗ ਰੰਗ ਦੇ ਫੁੱਲਾਂ ਨਾ ਬਈ ਰੰਗ ਰੰਗ ਦੇ ਫੁੱਲਾਂ ਨਾ ਸਾਰੀ ਮੈਂ ਕੁੱਠੀ ਤਲਵੰਡੀ ਕਰ ਮੈਤੇ ਕਾਲੂ ਦਾ ਜਿਵੇਂ ਕੋਈ ਖੁਸ਼ੀਆਂ ਦੀ ਮੰਡੀ। ਅੱਜ ਮੈਤੇ ਕਾਲੂ ਨੇ ਖੁਸ਼ੀ ਵਿੱਚ ਮੋਹਰਾਂ ਖੂਬ ਲਟਾਈਆਂ ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈਆਂ। ਹੁਣ ਮੈਂ ਹੋਰ ਬਹੁਤਾ ਗੱਲ ਨੂੰ ਲੰਬਿਆ ਨਾ ਕਰਾਂ ਕਿਉਂਕਿ ਜੇ ਮੈਂ ਕਵਿਤਾ ਸ਼ੁਰੂ ਕਰ ਲਈ ਤੇ ਫਿਰ ਮੇਰਾ ਇਹ ਸੁਭਾਅ ਨਹੀਂ ਵੀ ਸੈਕਟਰੀ ਖਿੱਚ ਖਿੱਚ ਕੇ ਪਜਾਮਾ ਪਾੜ ਦੇਵੇ ਤੇ ਆਖੇ ਮੇਰੀ ਤੇ ਅਜੇ ਗੱਲ ਰਹਿੰਦੀ ਆ। ਕਿਉਂਕਿ ਸੈਕਟਰੀ ਸਾਹਿਬ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹਨਾਂ ਨੇ ਸਾਰਿਆਂ ਨੂੰ ਸਮੇਂ-ਸਮੇਂ ਨਾਲ ਆਪ ਜੀ ਦੇ ਸਾਹਮਣੇ ਟਾਈਮ ਤੇ ਆਪਣੇ ਸਾਰਿਆਂ ਨੇ ਵਿਚਾਰ ਰੱਖਣੇ ਆ ਔਰ ਦਰਸ਼ਨ ਦਿਦਾਰੇ ਕਰਨੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਨਮਸਕਾਰ ਕਰਨੀ ਆ। ਸੋ ਗੁਰੂ ਕੇ ਪਿਆਰਿਓ ਮੇਰੇ ਪਾਤਸ਼ਾਹ ਨੇ ਇਸ ਧਰਤੀ ਉੱਤੇ ਆ ਕੇ ਕਿਵੇਂ ਰੌਸ਼ਨੀ ਕੀਤੀ। ਭਾਵੇਂ ਅੱਜ ਹੋਣਾ ਤੇ ਇਉਂ ਚਾਹੀਦਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿੱਖ ਦੁਨੀਆ ਤੋਂ ਵੱਡਾ ਗਿਆਨੀ ਹੁੰਦਾ, ਪਰ ਅਸੀਂ ਹੋ ਨਹੀਂ ਸਕੇ ਕਿਉਂਕਿ ਅਸੀਂ ਆਪਣੀਆਂ ਮਜਬੂਰੀਆਂ ਲਈ ਲੋਕਾਂ ਨੂੰ ਇੰਨਾ ਗਲਤ ਪੜ੍ਹਾ ਦਿੱਤਾ ਕਿ ਜਿਹੜਾ ਚੰਗੀ ਗੱਲ ਕਰਦਾ ਇਉਂ ਜਾਪਦਾ ਵੀ ਇਹ ਦੁਨੀਆ 'ਚ ਸਭ ਤੋਂ ਵੱਡਾ ਨਾਸਤਕ ਆ ਖਰੇ, ਇਹ ਹੀ ਗੁਰੂ ਦਾ ਵਿਰੋਧੀ ਆ। ਨਹੀਂ ਭਾਈ, ਅਸੀਂ ਗੁਰੂ ਦੇ ਸਿੱਖ ਤਾਂ ਹੀ ਆ ਜੇ ਵੇਖੋ ਕਈ ਆਂਦੇ ਵੀ ਮੇਰੇ 'ਚ ਸ਼ਰਧਾ ਬੜੀ ਆ। ਮੈਂ ਕਹਿੰਦਾ ਸ਼ਰਧਾ ਠੀਕ ਆ, ਪਰ ਜੇ ਗੁਰੂ ਸਾਹਿਬ ਤੇ ਆਖਣ ਵੀ ਆਹ ਕੰਮ ਕਰਨਾ ਨਹੀਂ ਤੇ ਅਸੀਂ ਉਹ ਬਿਦਕੇ ਕਰੀਏ ਤੇ ਆਖੀਏ ਵੀ ਮੈਂ ਸ਼ਰਧਾਲੂ ਬੜਾ, ਇਹ ਤੇ ਗੱਲ ਨਹੀਂ ਨਾ ਫਿੱਟ ਆਉਂਦੀ। ਇਸ ਕਰਕੇ ਗੱਲ ਤੇ ਉਹ ਆ ਵੀ ਜਿਹੜੀ ਸਾਡੇ ਪਾਤਸ਼ਾਹ ਨੇ ਕਹੀ ਆ
ਜੇ ਤੇ ਅਸੀਂ ਉਹ ਗੱਲ ਕਰਦੇ ਆ ਤੇ ਫੇਰ ਤੇ ਆ ਅਸੀਂ ਗੁਰੂ ਸਾਹਿਬ ਦੇ ਸਿੱਖ। ਵੇਖੋ ਮੈਂ ਬੜਾ ਅਫਸੋਸ ਦੁਖੀ ਹੁੰਨਾ ਉਦੋਂ, ਇੱਥੇ ਦਾ ਨਹੀਂ ਮੈਨੂੰ ਪਤਾ, ਪਰ ਗਿਆਨੀ ਅਜਮੇਰ ਸਿੰਘ ਜੀ ਵੀ ਉੱਥੋਂ ਆਏ ਨੇ ਇੰਗਲੈਂਡ ਚੋਂ। ਜਿੰਨੇ ਪੰਜਾਬੀ ਦੇ ਰਸਾਲੇ, ਜਿੰਨੀਆਂ ਪੰਜਾਬੀ ਦੀਆਂ ਅਖਬਾਰਾਂ, ਸਾਰੀਆਂ 'ਚ ਫਲਾਣਾ ਮਲਾਣਾ ਤੁਹਾਡਾ 24 ਘੰਟਿਆਂ 'ਚ ਇਲਾਜ ਕਰ ਦੂ, ਫਲਾਣਾ ਪੰਡਤ ਬਸ ਜੀ 12 ਘੰਟਿਆਂ 'ਚ ਤੁਹਾਡਾ ਇਲਾਜ ਕਰ ਦੂ। ਕਿਉਂ? ਪੰਜਾਬੀ 'ਚ ਕਿਉਂ ਆਉਂਦਾ ਕਿ ਉਹਨਾਂ ਵੇਖ ਲਿਆ ਵੀ ਜਿੱਡੇ ਸ਼ਦਾਈ ਇਹ ਨੇ ਨਾ, ਸ਼ਾਇਦ ਹੋਰ ਕੋਈ ਨਹੀਂ ਲੱਭਣਾ ਐਡਾ ਵੱਡਾ, ਤੇ ਕਹਿੰਦੇ ਅਸੀਂ ਉਹਨੂੰ ਆ ਜਿਹੜਾ ਅਕਲ ਦੀ ਗੱਲ ਕਰੇ ਵੀ ਇਹ ਨਾਸਤਕ ਵਾ। ਨਹੀਂ ਭਾਈ, ਕੋਈ ਵੀ ਐਸਾ ਗੁਰੂ ਤੋਂ ਮਨੁੱਕਰ ਨਹੀਂ। ਉਹ ਜਿਹੜੇ ਬੜੇ ਬੜੇ ਮੈਂ ਵੇਖਿਆ ਕਾਮਰੇਡ ਜਾਂ ਜਿਹੜੇ ਬਿਲਕੁਲ ਰੱਬ ਨੂੰ ਨਹੀਂ ਨਾ ਮੰਨਦੇ, ਉਹ ਵੀ ਮੈਂ ਵੇਖਿਆ ਕਹਿੰਦੇ ਅਸੀਂ ਗੁਰੂ ਨਾਨਕ ਨੂੰ ਤੇ ਮੰਨਦੇ ਆ, ਅਸੀਂ 10ਵੇਂ ਪਾਤਸ਼ਾਹ ਨੂੰ ਸੀਸ ਝੁਕਾਉਂਦੇ ਆ, ਅਸੀਂ ਕੇਵਲ ਵਹਿਮ ਤੇ ਭਰਮ ਨੂੰ ਨਹੀਂ ਮੰਨਦੇ। ਪਰ ਗੁਰੂ ਨਾਨਕ ਦੇਵ ਮਹਾਰਾਜ ਦਾ ਘਰ ਤੇ ਗਿਆਨੀਆਂ ਦਾ ਘਰ ਹੈ, ਅਕਲਮੰਦਾਂ ਦਾ ਘਰ ਹੈ। ਸਿੱਖ ਦਾ ਸਿਰ ਵੱਢਿਆ ਤੇ ਜਾ ਸਕਦਾ, ਲੇਕਿਨ ਇਹ ਕਿਸੇ ਮੜੀ ਉੱਤੇ, ਕਿਸੇ ਕਬਰ ਉੱਤੇ ਝੁਕਣਾ ਨਹੀਂ ਚਾਹੀਦਾ। ਸਕੱਤਰ ਸਾਹਿਬ ਜੀ ਆ ਜਾਓ, ਮੈਂ ਕੇਵਲ ਤੁਹਾਡੀ ਵੇਟ ਹੀ ਕਰ ਰਿਹਾ ਵੀ ਆ ਜਾਓ, ਤੇ ਕਿਉਂਕਿ ਬਹੁਤ ਸਾਰੇ ਗੁਰੂ ਕੇ ਬੁਲਾਰੇ ਇੱਥੇ ਆਉਂਦੇ ਨੇ, ਤੇ ਮੈਂ ਇਸ ਕਰਕੇ ਇੰਨੀਆਂ ਹੀ ਬੇਨਤੀਆਂ ਕਰਨੀਆਂ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਸੋਮਵਾਰ ਤੋਂ ਲੈ ਕੇ ਲਗਾਤਾਰ ਆਪ ਜੀ ਨੂੰ ਇਤਿਹਾਸ ਤੇ ਕਵਿਤਾਵਾਂ ਦੁਆਰਾ ਨਿਹਾਲ ਕਰ ਰਹੇ ਸਨ। ਇਹਨਾਂ ਦੇ ਲੈਕਚਰ ਤੋਂ, ਇਹਨਾਂ ਦੀਆਂ ਲਿਖੀਆਂ ਕਵਿਤਾ ਤੋਂ ਪਤਾ ਲੱਗਦਾ ਹੈ ਕਿ ਆਪ ਜੀ ਨੂੰ ਕਿੰਨਾ ਗਿਆਨ ਹੈ, ਆਪ ਜੀ ਦੀ ਕਿੰਨੀ ਖੋਜ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਾਂਗਾ ਸਟੈਨ ਗੁਰੂ ਘਰ ਦੇ ਗੁਰੂ ਅੰਗਦ ਦਰਬਾਰ ਭਾਈ ਸਾਹਿਬ ਭਾਈ ਗੁਰਿੰਦਰ ਸਿੰਘ ਜੀ, ਜੋ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜੀ ਸੰਸਥਾ ਐਸੋਸੀਏਸ਼ਨ ਹੈ, ਉਸ ਸੰਸਥਾ ਦੇ ਜ਼ਰੀਏ ਇਹ ਸਿੱਖੀ ਦਾ ਨਾਂ ਚਮਕਾਉਂਦੇ ਹਨ। ਇਸ ਕਰਕੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ 2-4 ਮਿੰਟ ਆ ਕੇ ਸੰਗਤਾਂ ਦੇ ਦਰਸ਼ਨ ਕਰੋ। ਭਾਈ ਸਾਹਿਬ ਭਾਈ ਗੁਰਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਸਾਰੀ ਜਿਹੜੀ ਬੇਕਰਸਵਿਲ ਦੀ ਸੰਗਤ ਆ, ਜ਼ਿਆਦਾਤਰ ਸੰਗਤ ਨੂੰ ਇਸ ਗੱਲ ਦਾ ਪਤਾ ਵੀ ਅਸੀਂ ਇੱਕ ਮੋਟਰਸਾਈਕਲ ਗਰੁੱਪ ਜਿਹਦਾ ਨਾਮ ਸਿੱਖ ਰਾਈਡਰਸ ਆਫ ਅਮਰੀਕਾ ਪਿਛਲੇ 10 ਸਾਲਾਂ ਤੋਂ ਬੇਕਰਸਫੀਲਡ ਦੇ ਵਿੱਚ ਥਰੂ ਆਊਟ ਅਮਰੀਕਾ ਦੇ ਵਿੱਚ ਸਿੱਖਾਂ ਦੀ ਆਇਡੈਂਟੀਟੀ ਲਈ ਕੰਮ ਕਰਦੇ ਹਾਂ। ਇਹ ਮੋਟਰਸਾਈਕਲ ਗਰੁੱਪ ਸ਼ੁਰੂ ਕਰਨ ਦਾ ਕਾਰਨ ਇਹ ਬਣਿਆ ਸੀ ਜਦੋਂ ਓਕ ਕ੍ਰੀਕ ਗੁਰੂ ਘਰ ਦੇ ਅੰਦਰ ਇੱਕ ਬੰਦੇ ਨੇ ਜਾ ਕੇ ਆਪਣੀ ਸੰਗਤ ਤੇ ਗੋਲੀ ਚਲਾਤੀ, ਤੇ ਉਹਨੂੰ ਐਂ ਲੱਗਾ ਵੀ ਇਹ ਸਿੱਖ ਨਹੀਂ ਗਏ, ਤੇ ਅਸੀਂ ਇਹ ਸੋਚਿਆ ਸੀ ਵੀ ਆਪਾਂ ਨੂੰ ਦੱਸਣਾ ਪੈਣਾ ਲੋਕਾਂ ਨੂੰ ਵੀ ਅਸੀਂ ਸਿੱਖ ਹਾਂ ਤੇ ਸਾਡੇ 'ਚ ਕੀ ਫਰਕ ਆ। ਇਸ ਕਰਕੇ ਜਿਹੜੀ ਸਾਡੀ ਸੰਸਥਾ ਇਹ 2012 'ਚ ਹੋਂਦ 'ਚ ਆਈ, ਸਾਨੂੰ 10 ਸਾਲ ਹੋ ਗਏ। ਅਸੀਂ ਹੇਟ ਕ੍ਰਾਈਮ ਤੇ ਲੋਕਾਂ ਨੂੰ ਐਜੂਕੇਟ ਕਰਦੇ ਹਾਂ। ਜਿਹੜਾ ਸਾਡਾ ਸਭ ਤੋਂ ਇੱਕ ਵੱਖਰਾ ਵਾ ਵੀ ਅਸੀਂ ਗੁਰੂ ਘਰਾਂ ਤੋਂ, ਨਗਰ ਕੀਰਤਨਾਂ ਤੋਂ ਥੋੜ੍ਹਾ ਦੂਰੀ ਬਣਾ ਕੇ ਰੱਖਦੇ ਹਾਂ। ਉਹਦੀ ਵਜ੍ਹਾ ਇਹ ਹੈ ਵੀ ਜਿਹੜੇ ਸਾਡੇ ਯੰਗ ਬੱਚੇ ਨੇ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਬੰਦੇ, ਉਹ ਕੰਮਕਾਰ 'ਚੋਂ ਬਿਜ਼ੀ ਆਪਣੇ ਸਕੈਜੂਲ 'ਚੋਂ ਟਾਈਮ ਕੱਢਦੇ ਆ। ਅਸੀਂ ਉਹਨਾਂ ਦਾ ਟਾਈਮ ਆਪਣੇ ਲੋਕਾਂ ਨੂੰ ਦੱਸਣ ਲਈ ਨਹੀਂ ਵੀ ਅਸੀਂ ਕੌਣ ਆ, ਅਸੀਂ ਗੋਰਿਆਂ ਨੂੰ ਦੱਸਣ 'ਤੇ ਟਾਈਮ, ਜਾਂ ਨੌਨ ਜਿਹੜੇ ਸਿੱਖ ਲੋਕ ਨੇ ਉਹਨਾਂ ਨੂੰ ਦੱਸਣ 'ਤੇ ਉਹਨਾਂ ਦਾ ਟਾਈਮ ਲਾਉਂਦੇ ਆ ਵੀ ਸਿੱਖ ਕੌਣ ਨੇ। ਉਹਦੇ 'ਚ ਸਾਨੂੰ ਬਹੁਤ ਸਫਲਤਾ ਮਿਲੀ ਆ। ਸੋਸ਼ਲ ਮੀਡੀਆ 'ਤੇ ਸਾਡੀਆਂ 10 ਮਿਲੀਅਨਸ ਪਲੱਸ ਵੀਡੀਓਜ਼ ਦੇ ਵਿਊ ਹੈਗੇ ਜਿਹੜੀਆਂ ਹੇਟ ਕ੍ਰਾਈਮ 'ਤੇ ਆ। ਪਰ ਹੇਟ ਇਕੱਲੀ ਇਹ ਨਹੀਂ ਵੀ ਸਾਨੂੰ ਲੋਕ ਨਾ ਕਰਨ, ਇਹ ਹੇਟ ਦਾ ਦੂਜਾ ਪਾਸਾ ਇਹ ਵੀ ਹੈ ਵੀ ਸਾਨੂੰ ਵੀ ਲੋਕਾਂ ਨਾਲ ਹੇਟ ਨਹੀਂ ਕਰਨੀ ਚਾਹੀਦੀ। ਚਾਹੇ ਉਹ ਸਾਡਾ ਕੋਈ ਪਰਿਵਾਰਕ ਮੈਂਬਰ ਹੋਵੇ, ਚਾਹੇ ਸਾਡਾ ਕੋਈ ਗੁਰ ਭਾਈ ਹੋਵੇ, ਚਾਹੇ ਕੋਈ ਸਾਡਾ ਜਾਣਕਾਰ ਹੋਵੇ। ਜੇ ਅਸੀਂ ਕਿਸੇ ਨੂੰ ਨਹੀਂ, ਕਿਸੇ ਨਾਲ ਸਾਡੀ ਬਣਦੀ ਜਾਂ ਸਾਡੇ ਉਹਨਾਂ ਨਾਲ ਵਿਚਾਰ ਨਹੀਂ ਮਿਲਦੇ, ਅਸੀਂ ਆਪਣਾ ਵਿਚਾਰਕ ਤਰੀਕੇ ਨਾਲ ਸਮਝਾ ਸਕਦੇ ਹਾਂ, ਤੇ ਜਾਂ ਫਿਰ ਉਹਨਾਂ 'ਚ ਆਪਣੇ ਆਪ ਨੂੰ ਇੱਕ ਪੈਰ ਪਿੱਛੇ ਕਰਕੇ ਅਸੀਂ ਉਹਨਾਂ ਨਾਲੋਂ ਆਪਣੀ ਸੈਪਰੇਸ਼ਨ ਕ੍ਰੀਏਟ ਕਰ ਸਕਦੇ ਹਾਂ। ਪਰ ਸਾਨੂੰ ਉਹਨਾਂ ਨਾਲ ਨਫ਼ਰਤ ਕਰਨਾ ਜਾਂ ਉਹਨਾਂ ਲਈ ਨਫ਼ਰਤ ਫੈਲਾਉਣੀ
ਚਾਹੇ ਕਿਸੇ ਹੋਰ ਧਰਮ ਦਾ ਬੰਦਾ ਵੀ ਹੋਵੇ। ਜਿਵੇਂ ਅਸੀਂ ਪੰਜਾਬ ਦੇ ਵਿੱਚ ਬਹੁਤ ਨਫ਼ਰਤ ਭਰੇ ਸ਼ਬਦ ਛੋਟੀਆਂ ਹੋਰ ਕਾਸਟਾਂ ਲਈ ਜਾਂ ਜਿਨ੍ਹਾਂ ਨੂੰ ਅਸੀਂ ਛੋਟੀਆਂ ਕਾਸਟਾਂ ਸਮਝਦੇ ਅਸੀਂ ਵਰਤਦੇ ਹਾਂ, ਉਹ ਵੀ ਮਾੜੀ ਗੱਲ ਹੈ। ਪਰ ਅਮਰੀਕਾ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਰੰਗਾਂ ਨਾਲ ਸੰਬੋਧਨ ਕਰਦੇ ਹਾਂ, ਆਹ ਕਾਲਾ, ਆਹ ਫਲਾਨਾ। ਇਹ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਇਨਸਾਨ ਨੂੰ ਇਨਸਾਨ ਦੇ ਤੌਰ 'ਤੇ ਦੇਖਣਾ ਚਾਹੀਦਾ। ਜੇ ਸਾਨੂੰ ਇਨਸਾਨ ਦੇ ਨਾਲ ਉਹਦੇ ਵਿਚਾਰ ਚੰਗੇ ਨੇ, ਉਹ ਇਨਸਾਨ ਜਿਹੜਾ ਆਪਣਾ ਕੰਮ ਚੰਗਾ ਕਰ ਰਿਹਾ, ਉਹ ਕਿਸੇ ਕਲਰ ਦਾ ਕਿਸੇ ਧਰਮ ਦਾ ਵੀ ਹੋਵੇ, ਸਾਨੂੰ ਉਹਦਾ ਬਣਦਾ ਸਤਿਕਾਰ ਦੇਣਾ ਚਾਹੀਦਾ। ਬਾਕੀ ਜਿਹੜੇ ਸਿੱਖ ਨੇ, ਅਸੀਂ ਗੁਰੂ ਘਰਾਂ ਦੇ ਵਿੱਚ ਪਿਛਲੇ 100 ਸਾਲ ਪਲੱਸ ਤੋਂ ਅਮਰੀਕਾ 'ਚ ਸਿੱਖ ਰਹਿ ਰਹੇ ਨੇ, ਪਰ ਸਾਡੀ ਜਿਹੜੀ ਬਾਹਰ ਅਮਰੀਕਨ ਲੋਕਾਂ 'ਚ ਆਇਡੈਂਟੀਟੀ ਉਨੀ ਵੱਡੀ ਨਹੀਂ ਗਈ ਜਿੰਨਾ ਚਿਰ ਸਾਨੂੰ ਇੱਥੇ ਰਹਿੰਦਿਆਂ ਨੂੰ ਹੋ ਗਿਆ। ਸਿੱਖੀ ਅਸੀਂ ਸਿਰਫ ਤੇ ਸਿਰਫ ਆਪਣੇ ਤੱਕ ਸੀਮਤ ਰੱਖ ਲਿਆ, ਕੰਮ ਕਰ ਲਿਆ, ਬੱਚੇ ਪਾਲ ਲਏ। ਇਹ ਸਾਰਾ ਕੁਝ ਜਾਨਵਰ ਵੀ ਕਰਦੇ ਨੇ, ਸਾਡਾ ਫਰਜ਼ ਵੀ ਆ ਕਰਨਾ। ਪਰ ਅਸੀਂ ਇਹਦੇ ਤੋਂ ਜਿਹੜਾ ਸਿੱਖੀਜ਼ਮ ਆ, ਇਹਦੇ ਤੋਂ ਵੱਡਾ ਸਾਡਾ ਫਰਜ਼ ਬਣਦਾ ਅਸੀਂ ਆਪਣਾ ਸਮਾਜਿਕ ਪੱਖ ਜਿਹੜਾ ਸਮਾਜ ਦੇ ਵਿੱਚ ਬਣਦਾ ਸਾਡਾ ਯੋਗਦਾਨ, ਚਾਹੇ ਉਹ ਕਿਸੇ ਖੇਤਰ 'ਚ ਹੋਵੇ। ਜਿਹੜਾ ਕੋਈ ਪ੍ਰਚਾਰਕ ਆ ਉਹ ਪ੍ਰਚਾਰ ਕਰ ਸਕਦਾ, ਜਿਹੜਾ ਕੋਈ ਡਾਕਟਰ ਆ ਉਹ ਡਾਕਟਰੀ ਦੇ ਜ਼ਰੀਏ ਕਰ ਸਕਦਾ, ਪਰ ਡਾਕਟਰੀ ਨੂੰ ਲੁੱਟ ਦਾ ਧੰਦਾ ਬਣਾ ਕੇ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣਾ ਜਿਹੜਾ ਬਣਦਾ ਯੋਗਦਾਨ ਆ ਚੰਗੇ ਤਰੀਕੇ ਨਾਲ ਸਮਾਜ 'ਚ, ਜੇ ਅਸੀਂ ਕੋਈ ਕਾਰੋਬਾਰ ਕਰਦੇ ਹਾਂ ਉਹਦੇ 'ਚ ਮਾਰਜਨ ਹੋਣਾ, ਬਿਜ਼ਨਸ ਦੇ ਵਿੱਚ ਮੁਨਾਫਾ ਹੋਣਾ ਜ਼ਰੂਰੀ ਆ, ਪਰ ਇੱਦਾਂ ਦਾ ਮੁਨਾਫਾ ਵੀ ਨਹੀਂ ਹੋਣਾ ਚਾਹੀਦਾ ਵੀ ਦੂਜੇ ਦੇ ਘਰੇ ਰੋਟੀ ਨਾ ਬਣੇ ਤੇ ਅਸੀਂ ਮਹਿਲਾਂ 'ਚ ਰਹੀਏ। ਇਹ ਵੀ ਕੋਈ ਸਿੱਖੀ ਦੇ ਸਿਧਾਂਤ ਨਹੀਂ ਗੇ। ਸੋ ਜਿੰਨਾ ਵੀ ਇੱਥੇ ਸਾਰੇ ਪ੍ਰਬੰਧਕ ਨੇ, ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਵਧੀਆ ਇਹਨਾਂ ਨੇ ਪ੍ਰਬੰਧ ਕੀਤਾ। ਪਰ ਜਿਹੜਾ ਹੇਠ ਆ ਉਹਦੇ 'ਤੇ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਜਿੰਨੇ ਵੀ ਭੈਣ ਭਰਾ ਇੱਥੇ ਸੁਣਦੇ ਨੇ ਆਪਣੇ ਆਪਣੇ ਲੈਵਲ 'ਤੇ ਵੀ, ਕਿਉਂਕਿ ਜ਼ਿਆਦਾਤਰ ਲੋਕ ਕਹਿੰਦੇ ਨੇ ਵੀ ਜਿਹੜੇ ਯਹੂਦੀ ਨੇ ਉਹਨਾਂ ਦਾ ਦੁਨੀਆ ਦੇ ਵਿੱਚ ਬਹੁਤ ਰਾਜ ਆ, ਪਰ ਯਹੂਦੀ ਜੇ 10 ਯਹੂਦੀ ਖੜੇ ਨੇ, 8 ਉਹਨਾਂ ਦੇ ਵਿੱਚ ਆਰਗੇਨਾਈਜੇਸ਼ਨਸ ਹੁੰਦੀਆਂ ਅੱਡੋ ਅੱਡ, ਪਰ ਉਹ ਆਪਸ 'ਚ ਨਹੀਂ ਲੜਦੇ, ਇੱਕ ਦੂਜੇ ਨਾਲੋਂ ਲੰਬੀ ਲਕੀਰ ਖਿੱਚ ਕੇ ਆਪਣਾ ਕੰਮ ਕਰਨ 'ਚ ਬਲੀਵ ਕਰਦੇ ਨੇ। ਸੋ ਜ਼ਰੂਰੀ ਨਹੀਂ ਵੀ ਕਿਸੇ ਇੱਕ ਆਰਗੇਨਾਈਜੇਸ਼ਨ ਹੀ, ਜਿਹੜੇ ਜਿੰਨੇ ਵੀ ਆਪਣੇ ਸਿੱਖ ਭੈਣ ਭਰਾ ਨੇ, ਸਾਨੂੰ ਆਪਣੇ ਤੌਰ 'ਤੇ ਸਿੱਖੀ ਨੂੰ ਅੱਗੇ ਲਿਜਾਣ ਵਾਸਤੇ, ਸਿੱਖੀ ਦਾ ਨਾਂ ਉੱਚਾ ਕਰਨ 'ਤੇ ਆਪਣੀ ਸਮਝ ਮੁਤਾਬਕ ਵੀ ਜੇ ਅਸੀਂ ਸਮਾਜ ਦੇ ਵਿੱਚ ਯੋਗਦਾਨ ਪਾਈਏ ਤੇ ਬਹੁਤ ਜ਼ਿਆਦਾ ਫਰਕ ਪੈ ਸਕਦਾ। ਇੰਨੀਆਂ ਗੱਲਾਂ ਕਰਦਾ ਹੋਇਆ ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਮਕਸਦ ਸਿਰਫ ਇਹੀ ਸੀ ਕਿ ਜੋ ਇਨਸਾਨ ਆਪਣੀ ਕਮਿਊਨਿਟੀ ਨੂੰ ਪ੍ਰਫੁੱਲਤ ਕਰਦਾ ਹੈ ਉਸ ਦੀ ਜਾਣ ਪਛਾਣ ਹੋਣੀ ਚਾਹੀਦੀ ਹੈ। ਸਾਡੇ ਕੋਲ ਜਦੋਂ ਲੀਡਰ ਆਉਂਦੇ ਹਨ ਨਾ, ਤੇ ਮਕਸਦ ਇਹ ਹੁੰਦਾ ਹੈ ਕਿ ਜੋ ਸਾਡੇ ਟੀਨਏਜਰਸ ਹਨ, ਜੋ ਸਾਡੀ ਯੰਗ ਜਨਰੇਸ਼ਨ ਹੈ, ਉਹ ਉਹਨਾਂ ਦੀ ਇੰਟਰੋਡਕਸ਼ਨ ਕਰਾਵੇ, ਉਹ ਉਹਨਾਂ ਨੂੰ ਜੀ ਆਇਆ ਕਰੇ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਰਦਾਰ ਅਰਵਿੰਦਰ ਸਿੰਘ, ਜੋ ਕਿ ਬੜੇ ਸਾਲਾਂ ਤੋਂ ਗੁਰੂ ਘਰ ਦੀ ਸੇਵਾ ਕਰਦੇ ਹਨ, ਫਲੋਰ ਸਜਾਉਣ ਦੀ ਸੇਵਾ ਕਰਦੇ ਹਨ। ਇਸ ਤੋਂ ਇਲਾਵਾ ਹੋਰ ਵੀ ਉਹਨਾਂ ਦੀ ਬੜੀਆਂ ਸੇਵਾਵਾਂ ਹਨ। ਸੋ ਸੰਗਤ ਨੇ ਇਹ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ ਜੋ ਸਿਰੋਪਾਓ ਆ, ਜੋ ਇੱਕ ਬੜਾ ਵੱਡਾ ਰਿਵੋਰਡ ਹੁੰਦਾ ਸਿੱਖ ਧਰਮ ਦੇ ਵਿੱਚ, ਉਹ ਦਿੱਤਾ ਜਾਵੇ। ਸੋ ਉਹਨਾਂ ਅੱਗੇ ਬੇਨਤੀ ਹੈ ਕਿ ਉਹ ਅੱਗੇ ਆਉਣ ਤੇ ਗਿਆਨੀ ਜੀ ਉਹਨਾਂ ਨੂੰ ਜੋ ਸਿਰੋਪਾਓ ਹੈ ਉਹ ਸਰਦਾਰ ਰਵਿੰਦਰ ਸਿੰਘ ਜੀ ਇਹ ਦਿਨ ਰਾਤ ਇੱਕ ਕਰਦੇ ਹਨ। ਜਦੋਂ ਵੀ ਹਰ ਸਾਲ ਕੋਈ ਪ੍ਰੋਗਰਾਮ ਹੁੰਦਾ ਹੈ ਤੇ ਇਹ ਬਹੁਤ ਹੀ ਸੇਵਾ ਕਰਦੇ ਹਨ। ਸੋ ਗਿਆਨੀ ਜੀ ਆ ਰਹੇ ਹਨ, ਉਹ ਉਹਨਾਂ ਨੂੰ ਸਿਰੋਪਾਓ ਦੁਆਰਾ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਆਪਣਾ ਨੌਜਵਾਨ ਹਰਮਨ ਸਿੰਘ, ਜੋ ਹਰ ਸਾਲ ਲੀਡਰਸ ਦੇ ਨਾਲ ਕੰਟੈਕਟ ਕਰਦਾ ਹੈ, ਡਿਗਨਿਟਰੀਜ਼ ਦੇ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਸੱਦਾ ਪੱਤਰ ਦਿੰਦਾ ਹੈ। I would request him to come to the stage and introduce our Mayor Karan Go. So I will ask him to come to the stage and introduce her. Go ahead. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਕਰਸ਼ੀਲ ਦੇ ਮੇਅਰ ਕੈਰਨ ਗੋ ਆਪਣੇ ਨਾਲ ਉਹਨਾਂ ਦੇ ਵਿਚਾਰ ਸਾਂਝੇ ਕਰਨਗੇ।
Waheguru Ji Ka Khalsa, Waheguru Ji Ki Fateh. It's my honor to be with you this morning. ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਨਗਰ ਕੀਰਤਨ 'ਚ ਹਿੱਸਾ ਲੈ ਕੇ। What a joy it is to celebrate the 553rd birth anniversary of Guru Nanak Dev Ji. ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਆਪਾਂ 553rd ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਸਕਦੇ ਹਾਂ ਇੱਥੇ। And it's such a delight to be united as a community. ਬਹੁਤ ਖੁਸ਼ੀ ਹੁੰਦੀ ਹੈ ਸਿੱਖ ਕਮਿਊਨਿਟੀ ਨੂੰ ਇਕਜੁੱਟ ਹੋ ਕੇ ਇੱਥੇ ਮਿਲਣ ਦੀ। I love the colors of the community, but even more, I love the heart of the community. ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਸਾਰੇ ਰੰਗ ਜਦੋਂ ਇਕੱਠੇ ਹੁੰਦੇ ਨੇ ਤੇ ਜਦੋਂ ਦੇਖਦੀ ਹਾਂ ਸਿੱਖ ਕਮਿਊਨਿਟੀ ਦਾ ਇੰਨਾ ਪਿਆਰ। Thank you for caring for one another. ਧੰਨਵਾਦ ਤੁਹਾਡਾ ਕਿ ਤੁਸੀਂ ਇੱਕ ਦੂਜੇ ਦਾ ਬਹੁਤ ਧਿਆਨ ਰੱਖਦੇ ਹੋ। Thank you for caring for our community and serving our community. ਧੰਨਵਾਦ ਸਿੱਖ ਕਮਿਊਨਿਟੀ ਦਾ ਕਿ ਉਹ ਇੱਕ ਦੂਜੇ ਦਾ ਤੇ ਸਾਰੀ ਕਮਿਊਨਿਟੀ ਦਾ ਸਾਥ ਰੱਖਦੇ ਨੇ। We are so proud to unite together today, and let's continue in that spirit of unity, in that spirit of service and love one to another. ਬਹੁਤ ਫਖਰ ਮਹਿਸੂਸ ਹੁੰਦਾ ਜਦੋਂ ਸਿੱਖ ਕਮਿਊਨਿਟੀ ਬਾਕੀ ਕਮਿਊਨਿਟੀਆਂ ਨਾਲ ਰਲ ਕੇ ਇੱਕ ਦੂਜੇ ਦੀ ਸੇਵਾ ਕਰਦੇ ਹਨ। And it's my honor today on behalf of the city of Bakersfield to present this certificate in honor of the birth anniversary of the Guru. Thank you so much. It's always a pleasure to see you. I'm going to introduce the person who said, if you are not safe at home, if you are not safe at school, if you are not safe at temple, you are safe nowhere. You're not safe anywhere. So, my dear friend David Julfa, he's the man who helped so many people. We proud of him. Good afternoon. As always, when I am invited into your community, I am so humbled and so honored. Your community has been so gracious in including me and welcoming me to your events, treating me with such dignity and respect. And when I was first invited to speak at this particular event, I did a little bit of research to understand what we were celebrating. And as I researched this guru who inspired your beautiful culture and religion, it makes total sense why I feel so welcomed, why I feel so included, because those are the virtues and the values that he inspired. Fair treatment, equality for all, regardless of background. These are the things that you and your community represent. These are the things that as a member of the Kern County Superior Court we strive for on a daily basis. I want to remind you all that you are a part of our community just as you have made me a part of your community. Please don't ever forget that. Please understand that this community, our community, embraces your community and welcomes your community. And if there's ever anything that our community can do for your community, you know you have many friends that will make that happen. I again thank you so much for the invitation today. I am so honored to help celebrate your guru, your culture, your community, and your kindness. Thank you so very much. Thank you so much, Mr. Julfa. When I first invited Mr. Julfa, then he asked me that, what should I study for? What should I say over there?
Then I told him, I think he read about Guru Nanak Dev Ji or read about a little bit Sikhism. Then he was very impressed because our message same message to all. Now, I'm going to introduce our star. You know, I remember that when she was a little, and we never expect that because she can go that high. What happened is that when I go outside and see, I said, why you guys don't sit down inside? They said, why? I said, you can listen something, but they say we are serving. Then I said, well, we are serving too. They say, well, you serving because you want to be Chaudhry. You know, one girl said, you want to be Chaudhry. I said, what is Chaudhry? Chaudhry is, I think is called unwanted leader. You know, then I keep talking to them. Then they say, serving the community the best. So, you believe or not, they have done so many things we never imagined that. Everywhere they go, not just they spread the message of the Sikhism, but they fight for the community. Nowadays, Manpreet Kaur, our new city council of Bakersfield, even though it's not declared yet, but we know she is. Please come on the stage and say a few words. गुरु प्यारी साध संगत जी वाहिगुरु जी का खालसा वाहिगुरु जी की फतेह ਅੱਜ ਇੱਥੇ ਖੜ ਕੇ ਪਹਿਲਾਂ ਤਾਂ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੀਆਂ ਤੇ ਅੱਜ ਇੱਥੇ ਖੜ ਕੇ ਮੇਰਾ ਮਨ ਬਹੁਤ ਖੁਸ਼ ਆ ਬਹੁਤ ਮਾਣ ਆ ਆਪਣੀ ਸੰਗਤ ਤੇ ਆਪਣੀ ਕਮਿਊਨਿਟੀ ਤੇ ਪਰ ਅੱਜ ਮੈਂ ਉੱਥੋਂ ਸ਼ੁਰੂ ਕਰਨਾ ਚਾਹੂੰਗੀ ਤੇ ਉਹਨਾਂ ਦਾ ਐਗਜ਼ਾਮਪਲ ਦੇਣਾ ਚਾਹੂੰਗੀ ਜਿਨ੍ਹਾਂ ਦੇ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਆ ਗੁਰੂ ਨਾਨਕ ਸਾਹਿਬ ਜੀ ਜੋ ਇੱਕ ਮਿਸਾਲ ਨੇ ਪੂਰੀ ਦੁਨੀਆ ਦੇ ਵਿੱਚ ਪੂਰੇ ਇਤਿਹਾਸ ਦੇ ਵਿੱਚ ਪਰ ਉਹਨਾਂ ਦੇ ਪਿੱਛੇ ਵੀ ਜਿਹੜੇ ਖੜੇ ਸੀ ਉਹ ਸੀ ਉਹਨਾਂ ਦੀ ਭੈਣ ਬੀਬੀ ਨਾਨਕੀ And I'm going to go in between English and Punjabi because I want to make sure that young people listening and young people sitting here also know why today is so important to us and why accomplishing the things that our community has accomplished is so important for us as well. So ਜਦੋਂ ਆਪਾਂ ਗੁਰੂ ਨਾਨਕ ਸਾਹਿਬ ਜੀ ਦੀ ਮਿਸਾਲ ਦੇਖਦੇ ਹਾਂ ਤਾਂ ਜਦੋਂ ਉਹਨਾਂ ਨੇ ਕਈ ਸਵਾਲ ਕਰਨੇ ਸ਼ੁਰੂ ਕੀਤੇ ਤੁਸੀਂ ਇਤਿਹਾਸ ਨੂੰ ਮੇਰੇ ਤੋਂ ਵੀ ਬਿਹਤਰ ਜਾਣਦੇ ਹੋ ਪਰ ਉਹਨਾਂ ਨੇ ਸੁਸਾਇਟੀ ਦੇ ਜਦੋਂ ਕੁਐਸਚਨ ਕਰਨ ਲੱਗੇ ਕੈਸਟ ਬਾਰੇ ਜੈਂਡਰ ਅਪਰੈਸ਼ਨ ਬਾਰੇ ਇਹ ਜਿਹੜੀਆਂ ਆਪਣੀ ਕਮਿਊਨਿਟੀ ਆਪਣੇ ਸੰਸਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਸ਼ਾਇਦ ਆਪਾਂ ਬੇਅੰਦਾਜ਼ ਕਰ ਦਿੰਦੇ ਹਾਂ ਤਾਂ ਉਹਨਾਂ ਦੇ ਉੱਪਰ ਵੀ ਉਂਗਲ ਉਠਾਈ ਗਈ ਸੀ ਕਿ ਇਹ ਕੁਐਸਚਨ ਆਪਾਂ ਇਹੋ ਜਿਹੇ ਕੁਐਸਚਨ ਆਪਾਂ ਨਹੀਂ ਪੁੱਛਦੇ ਅਤੇ ਉਹ ਆਪਣੀ ਭੈਣ ਦੇ ਕੋਲ ਗਏ ਸੀ ਬੀਬੀ ਨਾਨਕੀ ਕੋਲ ਗਏ ਸੀ ਅਤੇ ਬੀਬੀ ਨਾਨਕੀ ਨੇ ਉਹਨਾਂ ਨੂੰ ਆਪਣੇ ਸਹੁਰੇ ਰੱਖਿਆ ਆਪਣੇ ਭਰਾ ਨੂੰ ਅਤੇ ਉਹਨਾਂ ਨੇ ਉਹਨਾਂ ਦੀ ਸਿੱਖੀ ਨਰਚਰ ਕੀਤੀ and history documents Bibi Nanki as the first Sikh and for me that is the biggest example for young women for young people who are striving for their dreams who are striving for support to reach the next accomplishments in their own lives for their own community. And so when we look at what is, when we think about Sarbat da Pala as a concept, we think about what is the good for everyone and how do we accomplish that. And ਜਿਹੜਾ ਭਾਵੇਂ ਆਪਾਂ ਹਜੇ ਇਲੈਕਸ਼ਨ ਦੇ ਰਿਜ਼ਲਟ ਲਈ ਵੇਟ ਕਰ ਰਹੇ ਹਾਂ ਪਰ ਆਪਣੀ ਕਮਿਊਨਿਟੀ ਨੇ ਇਤਿਹਾਸ ਲਿਖਿਆ ਵਾ ਅਤੇ ਉਹ ਇੱਕ ਮੁੱਠ ਹੋ ਕੇ ਏਕਤਾ ਦੇ ਵਿੱਚ ਇਤਿਹਾਸ ਲਿਖਿਆ ਵਾ ਆਪਾਂ ਇਤਿਹਾਸਿਕ ਨੰਬਰ 'ਚ ਵੋਟਾਂ ਪਾਈਆਂ ਨੇ ਆਪਾਂ ਇਤਿਹਾਸਿਕ ਤਰੀਕੇ ਨਾਲ ਇੱਕ ਕੈਂਪੇਨ ਕੀਤੀ ਆਪਾਂ ਇੱਕ ਇਤਿਹਾਸਿਕ ਤਰੀਕੇ ਨਾਲ ਆਪਣੀ ਕਮਿਊਨਿਟੀ ਨੂੰ ਅੱਗੇ ਲੈ ਕੇ ਆਏ ਤਾਂ ਕਿ ਪੂਰੇ ਸ਼ਹਿਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆਪਣੀ ਇੱਕ ਮਿਸਾਲ ਬਣੀ ਆ ਕਿ ਜਦੋਂ ਸਿੱਖ ਕਮਿਊਨਿਟੀ ਇਕੱਠੀ ਹੁੰਦੀ ਆ
ਤੇ ਆਪਣੇ ਗੁਰੂਆਂ ਪੀਰਾਂ ਦੇ ਐਗਜ਼ਾਮਪਲ ਦੇ ਵਿੱਚ ਆਉਂਦੀ ਆ ਮੂਰੇ। ਜਿੱਥੇ ਆਪਾਂ ਧਾਰਮਿਕ ਚੀਜ਼ਾਂ ਦੇ ਵਿੱਚ ਤਰੱਕੀਆਂ ਕੀਤੀਆਂ ਨੇ, ਉੱਥੇ ਹੁਣ ਆਪਾਂ ਰਾਜਨੀਤੀ ਦੇ ਵਿੱਚ ਤਰੱਕੀਆਂ ਕਰ ਰਹੇ ਹਾਂ। ਤਾਂ ਇਹ ਬਹੁਤ ਵੱਡੀ ਗੱਲ ਆ ਆਪਣੀ ਕਮਿਊਨਿਟੀ ਦੇ ਲਈ। ਤੇ ਮੇਰੀ ਤਾਂ ਬਸ ਇਹੀ ਅਰਦਾਸ ਆ ਕਿ ਆਪਣੀ ਕਮਿਊਨਿਟੀ ਇੱਦਾਂ ਹੀ ਇਕਮੁੱਠ ਰਵੇ, ਕਿਉਂਕਿ ਆਪਣੀ ਕਮਿਊਨਿਟੀ ਲਈ ਬਹੁਤ ਚੀਜ਼ਾਂ ਹਜੇ ਪਈਆਂ ਨੇ ਜਿਹੜੀਆਂ ਆਪਾਂ ਲੋੜਵੰਦ ਸੇਵਾਵਾਂ ਸਹੂਲਤਾਂ ਪੂਰੀਆਂ ਕਰਨੀਆਂ ਨੇ। ਸੋ ਅੱਜ ਜੇ ਮੈਨੂੰ ਮੌਕਾ ਮਿਲਿਆ ਵਾ ਤੁਹਾਡੇ ਨਾਲ ਖੜ ਕੇ ਇਸ ਸਿਟੀ ਕਾਉਂਸਲ ਦੀ ਸੀਟ ਲੈਣ ਦੇ ਵਿੱਚ, ਇਹ ਮੈਂ ਇੱਕ ਨਵੀਂ ਸੇਵਾ ਸਮਝ ਕੇ ਇਹ ਕਦਮ ਲੈ ਰਹੀ ਹਾਂ। ਉਹੀ ਸਾਡੇ ਸੇਵਾਵਾਂ ਅੱਗੇ ਰਹਿਣਗੀਆਂ, ਉਹੀ ਸੇਵਾਵਾਂ ਅਸੀਂ ਲਿਆਵਾਂਗੇ ਸੰਗਤ ਦੇ ਮੂਹਰੇ। ਪਰ ਇਹ ਆ ਕਿ ਹੁਣ ਆਪਾਂ ਨੂੰ ਇੱਕ ਨਵਾਂ ਮੁਕਾਮ ਮਿਲਿਆ ਵਾ, ਜਿੱਥੇ ਨਾ ਕਿ ਆਪਾਂ ਸਿਰਫ ਆਪਣੀ ਕਮਿਊਨਿਟੀ ਦੀਆਂ ਮੰਗਾਂ ਪੂਰੀਆਂ ਕਰ ਸਕਦੇ ਹਾਂ, ਪਰ ਕੱਲ੍ਹ ਨੂੰ ਆਪਣੀਆਂ ਬੱਚੀਆਂ ਵੀ ਆ ਸਕਦੀਆਂ ਨੇ। ਕੱਲ੍ਹ ਨੂੰ 5, 10, 20 ਆਪਣੇ ਬੱਚੇ ਵੀ ਆਉਣਗੇ। ਤੇ ਇਸ ਰਾਜਨੀਤੀ ਦੇ ਵਿੱਚ ਆਪਾਂ ਇੱਕ ਦੋ ਨਹੀਂ ਹੋਵਾਂਗੇ, ਆਪਾਂ ਬਹੁਤ ਜਾਣੇ ਹੋਵਾਂਗੇ, ਤਾਂ ਕਿ ਆਪਣੀ ਕਮਿਊਨਿਟੀ ਦਾ ਨਾਮ ਰੋਸ਼ਨ ਹੋਵੇ ਤੇ ਰੋਸ਼ਨ ਰਵੇ। ਤੇ ਇਹੀ ਮੇਰੀ ਅਰਦਾਸ ਆ। ਤੇ ਮੈਂ ਇੱਕ ਵਾਰੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੰਨਾ ਪਿਆਰ ਦਿੱਤਾ, ਕੈਂਪੇਨ ਵਿੱਚ ਇੰਨੀ ਸਪੋਰਟ ਮਿਲੀ ਤੇ ਇੰਨੇ ਸਾਰਿਆਂ ਦੀ ਐਫਰਟ ਲੱਗੀ। ਜੇ ਮੈਂ ਇੱਕ ਇਨਸਾਨ ਦਾ ਧੰਨਵਾਦ ਕਰਾਂ ਤਾਂ ਤੁਸੀਂ ਸਾਰਿਆਂ ਦੀ, ਤੁਹਾਡੇ ਸਾਰਿਆਂ ਦੀ ਛੋਟੀਆਂ ਛੋਟੀਆਂ ਕੈਂਪੇਨਾਂ ਚੱਲ ਰਹੀਆਂ ਸੀ ਤੁਹਾਡੇ ਘਰਾਂ ਦੇ ਵਿੱਚ, ਤੁਹਾਡੀ ਕਮਿਊਨਿਟੀਜ਼ ਦੇ ਵਿੱਚ। ਤੇ ਇੱਦਾਂ ਹੀ ਆਪਾਂ ਤਰੱਕੀਆਂ ਕਰਾਂਗੇ। ਜਿਵੇਂ ਆਪਾਂ ਕਹਿੰਦੇ ਆ ਕਿ ਵੀ ਆਪਣਾ ਦਾਣਾ ਪਾਣੀ ਇਸ ਦੇਸ਼ ਦਾ ਲਿਖਿਆ ਹੋਇਆ ਵਾ। ਸੋ ਜੇ ਹੁਣ ਆਪਾਂ ਇੱਥੇ ਰਹਿਣਾ ਵਾ ਤਾਂ ਹੁਣ ਆਪਾਂ ਆਪਣੇ ਬੱਚਿਆਂ ਦੇ ਆਉਣ ਵਾਲੀ ਪੀੜ੍ਹੀਆਂ ਦੇ ਲਈ ਕੀ ਲਿਖ ਕੇ ਜਾ ਰਹੇ ਹਾਂ। And so with that, I just want to thank everyone in attendance. Want to thank everyone who has joined us today. And I want to especially, again, I see some of the young people who are taking matta right now. You know, you are here today on such a historic day for our community. And I'm just so excited to see what our young people are also going to bring forward, because we accomplish these things and we do these things for you guys to come forward next. And so ਇੰਨੀ ਬੇਨਤੀ ਕਰਦੇ ਹੋਏ ਬਹੁਤ ਬਹੁਤ ਧੰਨਵਾਦ ਸੰਗਤ। ਮੇਰਾ ਸਿਰ ਨੀਵਾਂ ਵਾ ਤੁਹਾਡੇ ਮੂਹਰੇ ਕਿ ਤੁਸੀਂ ਇਸ ਮੁਕਾਮ 'ਤੇ ਸਾਨੂੰ ਖੜਾ ਕੀਤਾ ਵਾ, ਅਤੇ ਤੁਹਾਡੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹਾਂ। ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੀ ਸੇਵਾ ਪੂਰੀ ਕਰਾਂਗੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। And you know, I want to take a moment to introduce our next speaker and our next guest who has joined us. But I do want to comment on one thing that Manjeet Uncle Ji has shared. This is the same stage I would speak different Kavatava from, and this is the Gurdwara I grew up going to. And so is Guru Kar de naal bahut pyara, and so it feels so nice to see our Sangat here today joining with love and just in gratitude of Guru Nanak Sahib Ji. So Andre, we'd love for you to, City Council Member Andre Gonzalez, if you could join us for a few words. Thank you so much, and good afternoon, everyone. I want to join Mayor Go as a councilman in expressing my deep appreciation for all of you in inviting us here this afternoon. ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਤੇ ਮੈਂ ਮੇਅਰ ਕੈਰਨ ਗੋ ਦਾ ਸਾਥ ਦੇ ਕੇ ਤੁਹਾਡਾ ਧੰਨਵਾਦ ਕਰਨਾ ਕਿ ਵੀ ਤੁਸੀਂ ਅੱਜ ਸਾਨੂੰ ਇਸ ਇਤਿਹਾਸਕ ਦਿਨ ਤੇ ਇਸ ਮੌਕੇ ਤੇ ਬੁਲਾਇਆ ਵਾ ਅੱਜ। It is wonderful to see so many community members and important friends to me here all together, so many community members all together today. ਮੇਰਾ ਮਨ ਬਹੁਤ ਖੁਸ਼ ਹੁੰਦਾ ਵਾ ਕਿ ਵੀ ਮੇਰੇ ਜਿਹੜੇ ਸਿੱਖ ਪੰਜਾਬੀ ਦੋਸਤ ਪਰਿਵਾਰ ਵਾਂਗੂ ਅੱਜ ਜੁੜੇ ਹੋਏ ਨੇ, ਤੇ ਤੁਹਾਡੀ ਕਮਿਊਨਿਟੀ ਅੱਜ ਜੁੜੀ ਹੋਈ ਆ ਅੱਜ ਇੱਥੇ। And for many years, Mayor Go and many of us on the City Council have celebrated and have been welcomed to this Gurdwara and many other Gurdwaras throughout the city. And we appreciate the love and we appreciate the warm hospitality over the years. ਬਹੁਤ ਸਾਲਾਂ ਤੋਂ ਤੁਹਾਡੀ ਸੰਗਤ ਨੇ, ਇਸ ਗੁਰਦੁਆਰੇ ਨੇ ਸਾਨੂੰ ਵੀ ਸੱਦਿਆ ਵਾ, ਸਾਨੂੰ ਬੁਲਾਇਆ, ਤੇ ਸਾਨੂੰ ਵੀ ਬਹੁਤ ਮਾਣ ਦਿੱਤਾ ਵਾ ਆਪਣੇ ਨਗਰ ਕੀਰਤਨ ਦੇ ਵਿੱਚ ਬੁਲਾ ਕੇ ਸ਼ਾਮਲ ਕਰਕੇ। But today
is a bit more special. ਜੋ ਅੱਜ ਦਾ ਮੌਕਾ ਵਾ ਉਹ ਬਹੁਤ ਬਹੁਤ ਖਾਸ ਆ ਆਪਣੇ ਲਈ And an important day for an important time for the citizens of Bakersfield and for our entire community as a city. ਇਹ ਬਹੁਤ ਖਾਸ ਮੌਕਾ ਵਾ ਆਪਣੀ ਪੂਰੇ ਸ਼ਹਿਰ ਦੇ ਲਈ ਆਪਣੀ ਕਮਿਊਨਿਟੀ ਲਈ ਐਂਡ ਜੋ ਬੇਕਰਸਫੀਲਡ ਦੇ ਵਾਸੀ ਨੇ City of Bakersfield now is the 9th largest city in the state of California. ਜਿਹੜਾ ਬੇਕਰਸਫੀਲਡ ਸ਼ਹਿਰ ਆ ਉਹ ਕੈਲੀਫੋਰਨੀਆ ਸਟੇਟ ਦੇ ਵਿੱਚ 9ਵੇਂ ਨੰਬਰ ਤੇ ਆਉਂਦਾ ਵਾ ਐਜ਼ ਸਭ ਤੋਂ ਵੱਡਾ ਸ਼ਹਿਰ ਜਿਹੜਾ ਗਿਣਿਆ ਜਾਂਦਾ ਵਾ 9th ਨੰਬਰ ਤੇ ਆਉਂਦਾ And as we grow as a community and population, we must also strengthen our community as a whole. ਸੋ ਜਿੱਦਾਂ ਕਿ ਆਪਣੀ ਗਿਣਤੀ ਵੀ ਵੱਧ ਰਹੀ ਆ ਉਵੇਂ ਹੀ ਆਪਾਂ ਨੂੰ ਆਪਣੀ ਕਮਿਊਨਿਟੀ ਨੂੰ ਉੱਦਾਂ ਹੀ ਕਾਇਮ ਰੱਖਣਾ ਚਾਹੀਦਾ ਵਾ And the only way we can do that really is to ensure that every person, everyone is welcome to the seat at the table where decisions are being made for the future of our community. ਐਨੇ ਇਦਾਂ ਹੀ ਹੋ ਸਕਦਾ ਵਾ ਜੇ ਆਪਣੀ ਕਮਿਊਨਿਟੀ ਦੇ ਹਰੇਕ ਪਾਸੋਂ ਆਪਾਂ ਨੂੰ ਇੱਕ ਤਰ੍ਹਾਂ ਦੀ ਉਹਨਾਂ ਦੀ ਆਵਾਜ਼ ਵੀ ਸੁਣਨ ਨੂੰ ਮਿਲਦੀ ਆ ਤੇ ਹਰੇਕ ਪੱਖੋਂ ਆਪਣੀ ਕਮਿਊਨਿਟੀ ਦੀ ਰਿਪਰੈਜ਼ੈਂਟੇਸ਼ਨ ਜਾਂ ਉਹ ਵੀ ਆਪਣੀ ਮੌਜੂਦ ਹੋਵੇ And that's why I am so excited and honored that in just a few weeks we will have the opportunity to welcome onto the City Council the first Punjabi woman on the Bakersfield City Council. ਐਂਡ ਤਾਂ ਹੀ ਮੈਨੂੰ ਬਹੁਤ ਖੁਸ਼ੀ ਮਿਲਦੀ ਆ ਇਸ ਚੀਜ਼ ਨੂੰ ਸਾਂਝੀ ਕਰਨ ਨੂੰ ਕਿ ਵੀ ਬਸ ਥੋੜ੍ਹੇ ਜਿਹੇ ਹਫ਼ਤਿਆਂ ਨੂੰ ਆਪਾਂ ਪਹਿਲੀ ਸਿੱਖ ਪੰਜਾਬੀ ਔਰਤ ਨੂੰ ਆਪਣੇ ਬੇਕਰਸਫੀਲਡ ਸਿਟੀ ਕਾਉਂਸਲ 'ਤੇ ਸ਼ਾਮਿਲ ਕਰਾਂਗੇ This is a historic time for our city, and it certainly is an honor for me as a council member to be part of such a historic experience. ਇਹ ਆਪਣੀ ਪੂਰੇ ਸ਼ਹਿਰ ਦੇ ਲਈ ਪੂਰੀ ਕਮਿਊਨਿਟੀ ਲਈ ਬਹੁਤ ਇਤਿਹਾਸਿਕ ਮੌਕਾ ਵਾ ਤੇ ਆਪਾਂ ਇਤਿਹਾਸ ਲਿਖ ਰਹੇ ਹਾਂ ਆਪਣੀ ਸ਼ਹਿਰ ਦੇ ਵਿੱਚ ਤੇ ਮੈਨੂੰ ਬਹੁਤ ਮਾਣ ਆ ਕਿ ਵੀ ਮੈਂ ਇਸ ਇਤਿਹਾਸ ਦੇ ਵਿੱਚ ਇੱਕ ਮੈਂਬਰ ਵੀ ਹਾਂ ਇਸ ਇਤਿਹਾਸ ਦੇ ਵਿੱਚ So with that, thank you, and let us celebrate a little bit extra today. ਬਹੁਤ ਧੰਨਵਾਦ ਤੇ ਅੱਜ ਦਾ ਦਿਨ ਬਹੁਤ ਖੁਸ਼ੀ ਵਾਲਾ ਹੋਵੇ ਆਪਣੇ ਲਈ ਥੈਂਕ ਯੂ ਸਿਟੀ ਕਾਉਂਸਲ ਮੈਂਬਰ ਆਂਡਰੇ ਗੰਜ਼ਾਲਸ Sorry, I had to go because we have a city council from McFarland coming. He last, so I have to help him. So now I'm going to introduce the person. The whole family work very hard for the community, the Judge family, and their daughter is Raji Brad. She also serving the community so well, and she putting everybody together, especially the teenagers and new generation. We would welcome her. We were want her to come over here and say a few words. Raji Brad. Vaheguru Ji Ka Khalsa, Vaheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸੰਤ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਆਪਣੀ ਗੁਰੂ ਨਾਨਕ ਦੀ ਗੁਰਪੁਰਬ ਤੇ ਆਲਸੋ ਸਾਰੇ ਸੰਗਤ ਨੂੰ ਵਧਾਈਆਂ ਹੋਵੇ ਜਿਹੜੀ ਅੱਜ ਆਪਣੀ ਮਨਪ੍ਰੀਤ ਕੌਰ ਆਪਣੇ ਹੁਣ 2 ਵੀਕਾਂ ਨੂੰ ਸਿਟੀ ਕਾਉਂਸਲ ਵਿੱਚ ਸ਼ਾਮਲ ਹੋਗੀ ਥੈਂਕ ਯੂ ਜੀ ਤੁਸੀਂ ਤਾਂ ਅੱਜ ਸੁਣ ਰਹੇ ਆ ਸਾਰਿਆਂ ਤੋਂ ਵੀ ਆਪਾਂ ਨੂੰ ਕਿੰਨੀ ਖੁਸ਼ੀ ਆ ਵੀ ਆਪਣੀ ਬੇਟੀ ਆਪਣੀ ਧੀ ਆਪਣੀ ਭੈਣ ਮਨਪ੍ਰੀਤ ਕੌਰ ਆਪਣੀ ਕਮਿਊਨਿਟੀ ਨੂੰ ਰੈਪਰੈਜ਼ੈਂਟ ਕਰੂਗੀ ਤੁਸੀਂ ਕੈਰਨ ਗੋ ਤੋਂ ਸੁਣਿਆ ਆਂਡਰੇ ਗੰਜ਼ਾਲਸ ਤੋਂ ਸੁਣਿਆ ਤੇ ਅੱਜ ਜਿਹੜਾ ਮੌਕਾ ਆਪਣੀ ਕਮਿਊਨਿਟੀ ਨੂੰ ਮਿਲਿਆ ਇਹ ਆਪਾਂ ਸਾਰਿਆਂ ਨੇ ਰਲ ਕੇ ਕੀਤਾ ਤੇ ਮਨਪ੍ਰੀਤ ਆਪਣੇ ਵਾਸਤੇ ਬਹੁਤ ਦਲੇਰ ਰਹੀ ਆ ਬਹੁਤ ਸਟਰੋਂਗ ਰਹੀ ਆ ਮੈਂ ਵੀ ਥੋੜਾ ਇੰਗਲਿਸ਼ ਬੈਕ ਐਂਡ ਫੋਰਥ ਜਾਊਂਗੀ because I want the electeds to understand the value of what you're seeing here today. We appreciate you all so very much for taking part in our community events for so many years. And we love the way we've been embraced. But we're also so very proud to finally take the next step and have community representation. You see that our community has grown leaps and bounds and our population has grown. And the beautiful part, as you heard about Guru Nanak, is that Sikhs, if you know about us, we are raised to serve and take care of one another.
We're very courageous people. We work hard to serve. And I don't think there's a better example of anybody who has that service in their heart as Manpreet. Manpreet mentioned she grew up in this Gurdwara, speaking here on stage, learning Punjabi. So Manpreet is an example of what our community has done. Born and raised here, first generation, understanding how to work in the modern world of America that their parents came to, but also holding true to her roots. And that is what we are so very proud of. And I want the council to understand what the community has done here. The community has spoken. We are very engaged. We understand the world of politics. We understand the world of service. We work hard for our money. We want to know where our tax dollars are going. We want to say in where our tax dollars are going. Our community wants programs that benefit us. Our community wants to have healthcare initiatives that are in Punjabi and English. And to our city council, we all voted, yet there was no ballots in Punjabi. So that is going to be something we do address and change. And that's what is so important for Manpreet to be here. For any community to thrive and survive, we have to have all of us represented, and the qualified people representing us. Folks who have spent all their life like Manpreet, as an A student from an early age, working hard to be the best in her class, working hard to be the president at her high school, working hard to get 3 degrees, not 1, not 2, but 3 degrees. She's a very qualified young person, and she is so important for our community because we've put all of our hopes and aspirations on her. So I am so grateful that you are all here. I'm grateful you're understanding what our community can bring. But I also want to tell everybody here, Manpreet ne inna kam kita, dil la ke kam kita di community vaste, choti ho te la ke te aj tak, padhai vi bahut ਕੀਤੀ ਆ, ਕੰਮ ਵੀ ਬਹੁਤ ਕੀਤਾ, ਤੇ ਅਸੀਂ ਸਿਟੀ ਕਾਉਂਸਲ ਨੂੰ ਇਹ ਦੱਸਦੇ ਹਾਂ ਵੀ ਜੇ ਸਾਡੀਆਂ ਬੇਟੀਆਂ ਮੂਹਰੇ ਆ ਰਹੀਆਂ, ਪੂਰਾ ਮਿਹਨਤ ਕਰਕੇ ਆ ਰਹੀਆਂ, ਤੇ ਸਾਰੀ ਕਮਿਊਨਿਟੀ ਨੂੰ, ਸਾਰੇ ਸਾਧ ਸੰਗਤ ਨੂੰ ਥੈਂਕ ਯੂ ਸਾਰਿਆਂ ਨੂੰ ਵੀ ਤੁਸੀਂ ਸਾਰੇ ਰਲ ਕੇ ਕੰਮ ਕੀਤਾ ਤੇ ਮਨਪ੍ਰੀਤ ਨੂੰ ਇਲੈਕਸ਼ਨ ਵਿੱਚ ਖੜਾ ਕੀਤਾ। ਸੋ ਸਾਰਿਆਂ ਨੂੰ ਅਗੇਨ ਵਧਾਈਆਂ, ਅੱਜ ਬਹੁਤ ਬਿਊਟੀਫੁਲ ਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Now I'm going to introduce one of my dear friends, Mr. Ricardo Cano, who is the city council of city of McFarland. When I met him first time, then the way he talked to serving the community, I just want him to, everybody know who is Ricardo Cano. Please come in. Good morning, everyone. My name is Ricardo Cano. I'm a city council member for the city of McFarland. I was elected 2 years ago as a city council member. ਹਾਂਜੀ ਇਹ ਸਿਟੀ ਕਾਉਂਸਲ ਮੈਂਬਰ ਤੋਂ ਆਏ ਨੇ ਆਪਣੇ ਸਿਟੀ ਆਫ ਮੈਕਫਾਰਲੈਂਡ ਦੇ ਵਿੱਚ ਪਿਛਲੇ 2 ਸਾਲਾਂ ਤੋਂ ਸਿਟੀ ਕਾਉਂਸਲ ਦੇ ਵਿੱਚ ਸੇਵਾ ਕਰ ਰਹੇ ਨੇ। 2 years ago, I was elected as a city council member, and I have realized that as an elected official, you have the opportunity. That's okay. You have the opportunity to meet many great politicians elected to serve our district and communities. ਕਹਿੰਦਾ ਮੈਨੂੰ ਸਿੱਖਣ ਨੂੰ ਮਿਲਿਆ ਕਿ ਜਦੋਂ ਤੁਸੀਂ ਇੱਕ ਇਲੈਕਟਡ ਆਫਿਸ ਦੇ ਵਿੱਚ ਆ ਜਾਂਦੇ ਹੋ ਤਾਂ ਤੁਹਾਨੂੰ ਹੋਰ ਕਈ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ ਵਾ, ਕਮਿਊਨਿਟੀ ਨੂੰ ਮਿਲਣ ਦਾ ਮੌਕਾ ਮਿਲਦਾ। And you become aware of many of the needs of our community. It gives you the opportunity to help our community, building relationships with the state and federal levels, and has allowed us to acquire grants and services to better serve our cities and its residents. ਤੁਹਾਨੂੰ ਬਾਕੀ ਕਈ ਭਾਈਚਾਰਿਆਂ ਨੂੰ ਮਿਲਦਾ ਵੀ ਮੌਕਾ ਮਿਲਦਾ, ਪਰ ਤੁਹਾਨੂੰ ਹੋਰ ਫੰਡਿੰਗ ਦਾ ਵੀ ਪਤਾ ਲੱਗਦਾ ਕਿ ਵੀ ਤੁਸੀਂ ਕਿਵੇਂ ਕਮਿਊਨਿਟੀ ਦੀ ਸੇਵਾ ਕਰ ਸਕਦੇ ਹੋ, ਭਾਵੇਂ ਫੈਡਰਲ ਗ੍ਰਾਂਟਸ ਹੋਣ, ਸਟੇਟ ਗ੍ਰਾਂਟਸ ਹੋਣ। ਇਸ ਤਰੀਕੇ ਨਾਲ ਵੀ ਤੁਹਾਡੀ ਸੇਵਾ ਵੱਧਦੀ ਆ ਜਦੋਂ ਤੁਸੀਂ ਇਲੈਕਟਡ ਅਫੀਸ਼ੀਅਲ ਹੁੰਦੇ ਹੋ। It is an honor to be here today as a person like me from a small community like McFarland to represent. And I know there's a lot of great people in McFarland. For example, we have Dr. Manpreet Singh in McFarland, who has been part of the community for many, many years, including our personal physicians. So it's important, it's a great honor for me to be here today
and be part of what the change is, including, I believe, the city of Bakersfield elected someone from your community. So thank you for allowing me to be here today. ਕਹਿੰਦਾ ਭਾਵੇਂ ਮੇਰੀ ਮੈਕਫਾਰਲਨ ਦੀ ਕਮਿਊਨਿਟੀ ਛੋਟੀ ਆ ਪਰ ਮੈਨੂੰ ਬਹੁਤ ਮਾਣ ਆ ਕਿ ਮੈਨੂੰ ਤੁਹਾਡੀ ਕਮਿਊਨਿਟੀ ਨੂੰ ਮਿਲਣ ਦਾ ਮੌਕਾ ਮਿਲਦਾ ਵਾ ਅਤੇ ਮੈਨੂੰ ਹੋਰ ਵੀ ਬਾਕੀ ਕਈ ਸਿੱਖ ਮੈਂਬਰਸ ਦਾ ਦੋਸਤ ਵੀ ਆ ਕਹਿੰਦੇ ਮੇਰੇ ਪਰਸਨਲ ਫਿਜ਼ੀਸ਼ੀਅਨ ਡਾਕਟਰ ਮਨਵੀਰ ਵੀ ਰਹੇ ਨੇ ਸੋ ਇਹਦਾ ਅੱਜ ਆਉਣ ਦਾ ਅਤੇ ਇਨਵੀਟੇਸ਼ਨ ਕਹਿੰਦਾ ਮੈਨੂੰ ਬਹੁਤ ਮਾਣ ਆ ਕਿ ਵੀ ਤੁਸੀਂ ਮੈਨੂੰ ਅੱਜ ਇੱਥੇ ਸੱਦਿਆ ਅਤੇ ਬਹੁਤ ਧੰਨਵਾਦ Thank you so much. Thank you, Mr. Kano. Thank you so much. Now I'm going to introduce the person been here like 45 years. He does his best here and there. And today is Guru Nanak Dev Ji Maharaj's birthday celebration. We want to do whatever we can do to make everybody happy. I would request Mr. Najat Singh Kunar to come to the stage and say a few words. Vaheguru Ji Ka Khalsa, Vaheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਸਾਹਿਬ ਦੇ ਬਰਥਡੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਆਲਸੋ I want to give congratulations to Manpreet Kaur. She did wonderful. Youth, we got together. America is great when two parties contest each other, but the day result come, America is one. Unity is very strong in our community. So I say youth did a wonderful job. We respect, and in future we will build some kind of a mediation group between Sikhs so we don't have to go through these kind of problems. So ਇੱਕ ਵਾਰ ਫਿਰ ਲੱਖ ਲੱਖ ਵਧਾਈਆਂ ਸੱਚੇ ਪਾਤਸ਼ਾਹ ਦੇ ਜਨਮ ਦਿਨ ਦੇ ਉੱਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੁਣ ਮੈਂ ਗਿੰਨ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ 'ਤੇ ਆ ਕੇ ਜੋ ਕੀਰਤਨ ਹੈ ਉਹਦੀ ਸ਼ੁਰੂਆਤ ਕਰਨ ਉਸ ਤੋਂ ਪਹਿਲਾਂ ਜੋ ਸਾਡੇ ਡਿਗਨਿਟਰੀਜ਼ ਇੱਥੇ ਆਏ ਹੋਏ ਹਨ ਉਹਨਾਂ ਅੱਗੇ ਬੇਨਤੀ ਕਰਾਂਗੇ ਵਨ ਬਾਈ ਵਨ ਓਕੇ ਫਸਟ ਆਫ ਆਲ ਆਈ ਰਿਕੁਐਸਟ ਮਿਸਿਸ Kiran Go, Mayor of Bakersfield. She will come to the stage and she will get the best reward. They call Siropao. Just come over here. Bole so nihal. ਹੁਣ ਬੇਨਤੀ ਕਰਾਂਗੇ ਮਨਪ੍ਰੀਤ ਕੌਰ please come to the stage and get the best reward the called Siropao. Siropao mean to cover from the head to the feet. Bole so nihal. Next is Raji Brad, our star of our community, Raji Brad. Bole so nihal. Now Mr. David Zulfa. He is one of my dear friend and he always advise for anything. Bole so nihal. I would like to invite Mr. Ricardo Cano. Please come to the stage. Sorry, I was looking for the name. Andres Gonzalez. Please come to the stage.
maybe I didn't say that wrong name. Andres Gandaros. Sorry about that. Bole so nihal. I would also request Mr. Naja Singh Kunar, please come to the stage. Bole so nihal. Okay, thank you so much for your time. Thank you so much for your time. Whenever you come over here, then you say a few words, then we feel like you are with us, we are all together. You know, when one flower probably look nice, probably look good, but when they all flower get together in the vase, then look much, much better. That's how we feel. We welcome you all the time. Thank you so much. I would ਗਿਆਨੀ ਜੀ ਹੁਣਾਂ ਅੱਗੇ ਬੇਨਤੀ ਹੈ ਕਿ ਹੁਣ ਨਗਰ ਕੀਰਤਨ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰਿਆਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਓਕੇ ਗਿਆਨੀ ਗੁਰਚਰਨ ਸਿੰਘ ਜੀ ਉਹਨਾਂ ਅੱਗੇ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ ਤੇ ਦਿਸ ਅ ਸਪੈਸ਼ਲ ਰਿਵਾਰਡ for Manpreet. A special reward for Manpreet. So we just proud of her and everybody. Bole so nihal. See, she was so little. We just watched her growing. Now we just can't believe she's one of the leaders. ਓਕੇ ਨਾਓ ਸਭ ਤੋਂ ਪਹਿਲਾਂ ਬੇਨਤੀ ਕਰਾਂਗੇ ਕਿ ਪ੍ਰੋਗਰਾਮ 1 ਵਜੇ ਤੱਕ ਚੱਲੇਗਾ ਉਸ ਤੋਂ ਬਾਅਦ ਅਰਦਾਸ ਹੋਵੇਗੀ ਅਰਦਾਸ ਤੋਂ ਬਾਅਦ ਜੋ ਮਹਾਰਾਜ ਦੀ ਸਵਾਰੀ ਹੈ ਉਸ ਨੂੰ ਸੱਜੇ ਫਲੋਰ ਤੇ ਬਿਰਾਜਮਾਨ ਕੀਤਾ ਜਾਵੇਗਾ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਨਗਰ ਕੀਰਤਨ ਹੈ ਉਸ ਦੇ ਵਿੱਚ ਡਿਸਪਲਿਨ ਰੱਖਣਾ ਹੈ ਡਿਸਪਲਿਨ ਦਾ ਮਤਲਬ ਇਹੀ ਹੈ ਕਿ ਅਸੀਂ ਆਪਣੇ ਗੁਰੂ ਦਾ ਆਪਣੇ ਧਰਮ ਦਾ ਜੋ ਮੈਸੇਜ ਹੈ ਉਹ ਪਹੁੰਚਾਉਣਾ ਹੈ ਉਹ ਕਿ ਦੱਸਣਾ ਹੈ ਅਸੀਂ ਕੌਣ ਹਾਂ ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਡਿਸਪਲਿਨ ਬਹੁਤ ਹੀ ਜ਼ਰੂਰੀ ਹੈ ਇਸ ਤੋਂ ਇਲਾਵਾ ਫਿਰ ਦੁਬਾਰਾ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਲੰਗਰ ਲਾਏ ਹੋਏ ਹਨ ਜਾਂ ਸੰਗਤਾਂ ਦੀ ਸੇਵਾ ਕਰ ਰਹੇ ਹਨ ਪ੍ਰਬੰਧਕ ਜਨ ਉਹਨਾਂ ਦਾ ਸਮੂਹ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੋਲਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ ਅਣਜਾਣ ਸਮਝ ਕੇ ਮਾਫ ਕਰਨਾ ਇਸ ਤੋਂ ਇਲਾਵਾ ਬੇਨਤੀ ਕਰਾਂਗੇ ਗਿਆਨੀ ਗੁਰਚਰਨ ਸਿੰਘ ਜੀ ਉਸ 2 ਮਿੰਟ ਵਾਸਤੇ ਸੰਗਤਾਂ ਦੇ ਰੂਬਰੂ ਹੋਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਰੋਪਾ ਦਿੱਤਾ ਜਾਵੇਗਾ ਗਿਆਨੀ ਗੁਰਚਰਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਪੰਜਾਬੀ ਅਮਰੀਕਨ ਸੀਨੀਅਰ ਸਿਟੀਜ਼ਨ ਬੇਕਰਫੀਲਡ ਵੱਲੋਂ ਸਾਰੀ ਸੰਗਤ ਨੂੰ ਗੁਰਪੁਰਬ ਦੇ ਲੱਖ ਲੱਖ ਵਧਾਈ ਦਿੰਦਾ ਗੁਰੂ ਨਾਨਕ ਸਾਹਿਬ ਜੀ ਦੇ ਸਿੱਖੀ ਦੇ 3 ਮੁੱਢਲੇ ਸਿਧਾਂਤ ਸਨ ਨਾਮ ਜਪਣਾ ਵੰਡ ਛਕਣਾ ਅਤੇ ਧਰਮ ਦੀ ਕਿਰਤ ਕਰਨੀ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇੱਕ ਬਹੁਤ ਵੱਡੀ ਸ਼ਕਤੀਸ਼ਾਲੀ ਮੂਲ ਮੰਤਰ ਬਖਸ਼ਿਆ ਹੈ ਮੂਲ ਮੰਤਰ ਅਤੇ ਇੱਕ ਬਹੁਤ ਸ਼ਕਤੀਸ਼ਾਲੀ ਬਾਣੀ ਜੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਹਿਲੀ ਬਾਣੀ ਹੈ ਜਪਜੀ ਸਾਹਿਬ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਾਂਗਾ ਕਿ ਅੱਜ ਜੋ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਥੇ ਗੁਰਪੁਰਬ ਮਨਾ ਰਹੇ ਹਾਂ ਜਿਹੜੇ 5 ਬਾਣੀਆਂ ਦਾ ਨਿਤਨੇਮ ਕਰਦੇ ਨੇ ਉਹ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਪਰ ਜਿਹੜੇ ਬਾਣੀ ਨਹੀਂ ਪੜ੍ਹਦੇ ਅੱਜ ਤੋਂ ਘੱਟ ਜਪਜੀ ਸਾਹਿਬ ਹੀ ਪੜ੍ਹਨਾ ਸ਼ੁਰੂ ਕਰ ਦਿਓ ਜਿਨ੍ਹਾਂ ਨੂੰ ਜਪਜੀ ਸਾਹਿਬ ਨਹੀਂ ਪੜ੍ਹਨੀ ਆਉਂਦੀ ਉਹ ਰੋਜ਼ 15 ਮਿੰਟ ਮੂਲ ਮੰਤਰ ਦਾ ਪਾਠ ਕਰ ਲਿਆ ਕਰੋ ਜਿੰਨੀ ਸ਼ਕਤੀ ਮੂਲ ਮੰਤਰ ਦੇ ਵਿੱਚ ਹੈ ਮੂਲ ਮੰਤਰ ਸਾਰੇ ਕਾਰਜ ਤੁਹਾਡੇ ਸਿੱਧ ਕਰਦੀ ਹੈ ਅਤੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ ਬੁੱਧੀ ਉਹਦੇ ਨਾਲ ਤਿੱਖੀ ਨਹੀਂ ਹੁੰਦੀ ਹੈ ਤੋ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ
जिन्ने भी इत्थे काउंटी दे आए ने, मेयर आए ने, कौंसल मैंबर आए ने, साढ़े न्यू कौंसल मैंबर मनप्रीत कौर जी, राजी बराड़, होर सारे आए ने इत्थे। सारी संगत का बहुत बहुत धन्यवाद। वाहिगुरू जी का खालसा, वाहिगुरू जी की फतेह। बोले सो निहाल। ਗਿੰਨ ਜੀ ਉਹਨਾਂ ਨੂੰ 30-40 ਸਾਲ ਤੋਂ ਜਾਣਦੇ ਹਾਂ, ਇਹਨਾਂ ਦੇ ਕੋਲੋਂ ਬਹੁਤ ਕੁਝ ਸਿੱਖਿਆ ਵੀ ਹੈ। ਸੋ ਸੰਗਤ ਦੀ ਸੇਵਾ ਵੀ ਕਰਦੇ ਹਨ। ਸੋ ਹੁਣ ਬੇਨਤੀ ਕਰਾਂਗੇ ਸਰਦਾਰ ਨਿਰਭੈ ਸਿੰਘ ਜੀ, ਨਿਰਭੈ ਸਿੰਘ ਜੀ ਸਟੇਜ ਤੇ ਆਉਣ। ਸਾਡੇ ਬਜ਼ੁਰਗ ਕਾਫੀ ਦੇਰ ਤੋਂ ਗੁਰੂ ਘਰ ਦੀ ਸੇਵਾ ਕਰ ਰਹੇ ਹਨ, ਮੋਰ ਦੈਨ 45 years। ਜਦੋਂ ਅਸੀਂ ਇੱਥੇ ਆਏ ਤੇ ਇਹਨਾਂ ਨੂੰ ਮਿਲੇ, ਇਹਨਾਂ ਦੇ ਕੋਲੋਂ ਬਹੁਤ ਕੁਝ ਸਿੱਖਿਆ। ਹਮੇਸ਼ਾ ਹੀ ਜਦੋਂ ਕੋਈ ਪ੍ਰੋਬਲਮ ਹੀ ਹੁੰਦੀ ਹੈ, ਇਹ ਸਾਨੂੰ ਹਰ ਤਰ੍ਹਾਂ ਦੀ ਸਿੱਖਿਆ ਦਿੰਦੇ ਹਨ, ਸੇਧ ਦਿੰਦੇ ਹਨ। ਇਹਨਾਂ ਦਾ ਜੋ ਪਰਿਵਾਰ ਹੈ ਉਹ ਗੁਰੂ ਘਰ ਦੀ ਬਹੁਤ ਹੀ ਸੇਵਾ ਕਰਦੇ ਹਨ। ਸੋ ਜਦੋਂ ਵੀ ਸਾਡੀ ਕਮਿਊਨਿਟੀ ਦੇ ਵਿੱਚ ਕੋਈ ਗੁਰੂ ਘਰ ਦੀ ਸੇਵਾ ਕਰਦਾ ਹੈ ਤੇ ਅਸੀਂ ਜੋ ਸੰਗਤ ਹੈ ਉਹਨਾਂ ਦਾ ਸਨਮਾਨ ਕਰਦੀ ਹੈ। ਮੈਂ ਬੇਨਤੀ ਕਰਾਂਗਾ ਮੇਜਰ ਸਿੰਘ ਚਾਹਲ ਪਲੀਜ਼ ਸਟੇਜ ਤੇ ਆਉਣ। ਮੇਜਰ ਸਿੰਘ ਚਾਹਲ। ਜਦੋਂ ਤੁਸੀਂ ਪ੍ਰੋਗਰਾਮ ਲੀਕਦੇ ਹੋ ਨਾ, ਕਈ ਵਾਰੀ ਆਰਗੇਨਾਈਜ਼ ਪੂਰੀ ਤਰ੍ਹਾਂ ਨਹੀਂ ਹੋਇਆ ਜਾ ਸਕਦਾ। ਬੋਲੇ ਸੋ ਨਿਹਾਲ। ਮੇਜਰ ਸਿੰਘ ਚਾਹਲ ਕਾਫੀ ਦੇਰ ਤੋਂ ਗੁਰੂ ਘਰ ਦੀ ਸੇਵਾ ਕਰਦੇ ਹਨ, ਸਪੈਸ਼ਲੀ ਜਦੋਂ ਨਗਰ ਕੀਰਤਨ ਹੁੰਦਾ ਹੈ, ਹਰ ਤਰ੍ਹਾਂ ਦੇ ਨਾਲ ਸੇਵਾ ਕਰਦੇ ਹਨ। ਅਸੀਂ ਇਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ। ਬੋਲੇ ਸੋ ਨਿਹਾਲ। ਇਸ ਤੋਂ ਇਲਾਵਾ ਸਪੈਸ਼ਲ ਧੰਨਵਾਦ ਝੱਜ ਪਰਿਵਾਰ ਦਾ ਹੈ, ਕਿਉਂਕਿ ਜੋ ਇਨਸਾਨ ਇੱਕ ਲੀਡਰ ਨੂੰ ਜਨਮ ਦਿੰਦਾ ਹੈ ਤੇ ਉਹ ਲੀਡਰ ਕਈ ਲੀਡਰ ਬਣਾਉਂਦਾ ਹੈ, ਕਮਿਊਨਿਟੀ ਦੀ ਸੇਵਾ ਕਰਦਾ ਹੈ। ਸੋ ਸੰਗਤਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਜਿਹੜਾ ਇਨਸਾਨ ਕਮਿਊਨਿਟੀ ਦੀ ਸੇਵਾ ਕਰਦਾ ਹੈ, ਨਿਊ ਜਨਰੇਸ਼ਨ ਵਾਸਤੇ ਸੇਵਾ ਕਰਦਾ ਹੈ, ਬੱਚਿਆਂ ਵਾਸਤੇ ਕੁਝ ਕਰਦਾ ਹੈ, ਉਸ ਦਾ ਵੱਧ ਤੋਂ ਵੱਧ ਇੱਜ਼ਤ ਮਾਣ ਅਤੇ ਸਨਮਾਨ ਕਰਨਾ ਚਾਹੀਦਾ ਹੈ। ਕਿਉਂਕਿ ਜੇ ਅਸੀਂ ਆਪਣੀ ਨਵੀਂ ਜਨਰੇਸ਼ਨ ਨੂੰ ਸੰਭਾਲ ਲਿਆ, ਜੇ ਆਪਣੇ ਬੱਚਿਆਂ ਨੂੰ ਸੰਭਾਲ ਲਿਆ, ਤੇ ਸਿੱਖ ਧਰਮ ਇਸ ਤੋਂ ਹੋਰ ਵੀ ਕਈ ਗੁਣਾ ਪ੍ਰਫੁੱਲਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਨਾਨਕ ਨਿਰਮਲ ਪੰਥ ਚਲਾਇਆ। ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ
ਮਾਰਿਆ ਸਿੱਖਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਨਾਨਕ ਨਿਰਮਲ ਪੰਥ ਚਲਾਇਆ
ਸਿਕਾ ਜਗਤ ਵਿੱਚ ਮਾਰਿਆ ਸਿਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਨਾਨਕ ਨਿਰਮਲ ਪੰਥ ਚਲਾਇਆ ਲੱਖ ਨਾ ਕੋਈ ਸਖਈ ਲੱਖ ਨਾ ਕੋਈ ਸਖਈ ਆਚਰਜ ਅਚਰਜ ਦਿਖਾਇਆ ਅਚਰਜ ਅਚਰਜ ਦਿਖਾਇਆ ਨਾਨਕ ਨਿਰਮਲ ਪੰਥ ਚਲਾਇਆ ਨਾਨਕ ਨਿਰਮਲ ਪੰਥ ਚਲਾਇਆ ਮਾਰਿਆ ਸਿਕਾ ਜਗਤ ਵਿੱਚ ਮਾਰਿਆ ਸਿਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਨਾਨਕ ਨਿਰਮਲ ਪੰਥ ਚਲਾਇਆ ਕਾਇਆ ਪਲਟ ਸਰੂਪ ਬਣਾਇਆ ਲਖ ਨਾ ਕੋਈ ਸਕੈ ਨਾ ਨਾ ਕੋਈ ਸਕੈ ਆਚਰਜ ਆਚਰਜ ਦਿਖਾਇਆ ਕਾਇਆ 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 ਪਲਟ ਸਰੂਪ ਬਣਾਇਆ ਹਾਂ ਸਰੂਪ ਬਣਾਇਆ ਕਾਇਆ ਪਲਟ ਸਰੂਪ ਬਣਾਇਆ ਪਲਟ ਸਰੂਪ ਬਣਾਇਆ ਨਾਨਕ ਨਿਰਮਲ ਪੰਥ ਚਲਾਇਆ ਨਾਨਕ ਨਿਰਮਲ ਪੰਥ ਚਲਾਇਆ ਮਾਰਿਆ ਸਿਕਾ ਜਗਤ ਵਿੱਚ ਮਾਰਿਆ ਸਿਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ
ਸਭ ਤੋਂ ਵੱਡੇ ਭਾਗ ਗੁਰੂ ਸਿੱਖਾਂ ਕੇ, ਸਭ ਤੋਂ ਵੱਡੇ ਭਾਗ ਗੁਰੂ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਸਭ ਤੋਂ ਵੱਡੇ ਭਾਗ ਗੁਰੂ ਸਿੱਖਾਂ ਕੇ, ਸਭ ਤੋਂ ਵੱਡੇ ਭਾਗ ਗੁਰੂ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ। ਤਨ ਤਨ ਭਾਗ ਤਿਨਾ ਭਗਤ ਜਨਾ, ਤਨ ਤਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਤਿਆਂ, ਜੋ ਹਰ ਨਾਮਾ ਹਰ ਮੁਖ ਕਹਤਿਆਂ, ਤਨ ਤਨ ਭਾਗ ਤਿਨਾ ਸੰਤ ਜਨਾ, ਤਨ ਤਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸਰਮਣੀ ਸੁਣਤਿਆਂ, ਜੋ ਹਰ ਜਸ ਸਰਮਣੀ ਸੁਣਤਿਆਂ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ। ਤਨ ਤਨ ਭਾਗ ਤਿਨਾ ਸਾਧ ਜਨਾ, ਤਨ ਤਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆਂ, ਗੁਣੀ ਜਨ ਬਣਤਿਆਂ, ਤਨ ਤਨ ਭਾਗ ਤਿਨਾ ਸਾਧ ਜਨਾ, ਤਨ ਤਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆਂ, ਗੁਣੀ ਜਨ ਬਣਤਿਆਂ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ,
ਤਨ ਤਨ ਭਾਗ ਤਿਨਾ ਗੁਰਮੁਖਾਂ ਤਨ ਤਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਨ ਤਿਆਂ ਜੋ ਗੁਰ ਸਿੱਖ ਲੈ ਮਨ ਜਿਨ ਤਿਆਂ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਤਿਆਂ ਜੋ ਗੁਰ ਚਰਨੀ ਸਿੱਖ ਪੜਤਿਆਂ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਤਿਆਂ ਜੋ ਗੁਰ ਚਰਨੀ ਸਿੱਖ ਪੜਤਿਆਂ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਵਾਹਿਗੁਰੂ ਤਨ ਤਨ ਭਾਗ ਤਿਨਾ ਭਗਤ ਜਨਾ ਜੋ ਹਰ ਨਾਮਾ ਹਰ ਮੁਖ ਕਹਤਿਆਂ ਧਨ ਧਨ ਭਾਗ ਤਿਨਾ ਸੰਤ ਜਨਾ ਜੋ ਹਰ ਜਸ ਸਰਵਣੀ ਸੁਣਤਿਆਂ ਧਨ ਧਨ ਭਾਗ ਤਿਨਾ ਸਾਧ ਜਨਾ ਹਰ ਕੀਰਤਨ ਗਾਏ ਗੁਣੀ ਜਨ ਬਣਤਿਆਂ ਧਨ ਧਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਣਤਿਆਂ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਣੀ ਸਿੱਖ ਪੜ੍ਹਤਿਆਂ ਉਹਨਾਂ ਗੁਰਮੁਖ ਪਿਆਰਿਆਂ ਦੇ ਸਭ ਤੋਂ ਵੱਡੇ ਭਾਗ ਹਨ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਰੂ ਦੀ ਗੋਦ ਵਿੱਚ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਜੁੜਦੇ ਹਨ। ਸਮੂਹ ਸੰਗਤਾਂ ਨੂੰ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਵਧਾਈਆਂ ਹੋਣ। ਸੋ ਆਪ ਸਮੂਹ ਸੰਗਤਾਂ ਨੂੰ ਪਤਾ ਹੀ ਹੈ ਕਿ 1 ਵਜੇ ਤੱਕ ਦੀਵਾਨ ਚੱਲ ਗਏ, ਉਸ ਤੋਂ ਉਪਰੰਤ ਅਰਦਾਸ ਹੋਵੇਗੀ, ਫਿਰ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਆਓ ਬੜੇ ਪਿਆਰ ਸਾਥ ਅਗਲਾ ਪ੍ਰੋਗਰਾਮ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਸਤਿਕਾਰ ਦੇ ਨਾਲ ਆਪ ਕੀਰਤਨ ਸਰਵਣ ਕਰ ਰਹੇ ਸੀ। ਇਹਨਾਂ ਨੇ 7-8 ਦਿਨ ਲਗਾਤਾਰ ਬਹੁਤ ਹੀ ਮਿਹਨਤ ਕੀਤੀ ਹੈ, ਬਹੁਤ ਹੀ ਸੇਵਾ ਕੀਤੀ ਹੈ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਸਾਡੇ ਲੋਕਲ ਜਥੇ ਸਾਰੇ ਇਕੱਠੇ ਹੋ ਕੇ ਕੀਰਤਨ ਕਰਨਗੇ। ਚੈੱਕ ਬੁੱਕ ਅੱਛਾ, ਡਾਕਟਰ ਗੁਰਤੇਜ ਸਿੰਘ ਉਹ ਆਪਣੀ ਚੈੱਕ ਬੁੱਕ ਭੁੱਲ ਗਏ। ਡਾਕਟਰ ਗੁਰਤੇਜ ਸਿੰਘ ਮੰਗੜ ਉਹ ਆਪਣੀ ਚੈੱਕ ਬੁੱਕ ਭੁੱਲ ਗਏ ਹਨ। ਪਲੀਜ਼ ਕਿਰਪਾ ਕਰਕੇ ਆਪਣੀ ਚੈੱਕ ਬੁੱਕ ਲੈ ਜਾਣ। ਸੋ ਹੁਣ ਸਾਡਾ ਲੋਕਲ ਜਥਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਭਾਈ ਹੀਰਾ ਸਿੰਘ ਜੀ, ਭਾਈ ਗੁਰਮੇਜ ਸਿੰਘ ਜੀ, ਭਾਈ ਲਖਬੀਰ ਸਿੰਘ ਜੀ, ਸਤਿੰਦਰ ਸਿੰਘ ਜੀ, ਰਾਜਾ ਸਿੰਘ MA ਉਰਫ ਰਾਜਾ ਸਿੰਘ ਤੇ ਭਾਈ ਰਣਜੀਤ ਸਿੰਘ ਜੀ, ਇਹਨਾਂ ਨੇ ਕਾਫੀ ਦੇਰ ਤੋਂ ਬੇਕਰਸਫੀਲਡ ਦੇ ਵਿੱਚ ਇਹ ਸੇਵਾ ਕਰ ਰਹੇ ਹਨ। ਬੇਕਰਸਫੀਲਡ ਦਾ ਨਾਂ ਚਮਕਾ ਰਹੇ ਹਨ। ਬਹੁਤ ਹੀ ਗੁਰੂ ਦੀ ਕਿਰਪਾ ਹੈ। ਇਹ ਆਪ ਜੀ ਨੂੰ 1 ਵਜੇ ਇਹਨਾਂ ਨੂੰ ਪਤਾ ਹੈ ਕਿ ਜਨਾਨ ਸਾਹਿਬ ਜੋ ਸ਼ੁਰੂ ਕਰ ਦੇਣਾ ਹੈ। ਬੇਨਤੀ ਹੈ ਕਿ ਲੜਿਓ ਨਾ, ਆਪਸ ਵਿੱਚ ਵੰਡ ਵਰਤ ਕੇ ਪਲੀਜ਼। ਥੈਂਕ ਯੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਦਾ ਪਿਆਰ ਹੈ, ਇਹ ਸਿਫਤ ਵੀ ਕਰ ਜਾਂਦੇ ਨੇ ਤੇ ਸਿੱਖਿਆ ਵੀ ਦੇ ਜਾਂਦੇ ਨੇ। ਆਓ ਜੁੜੀਏ, ਜਿਤਨਾ ਸਮਾਂ ਸਾਹਿਬਾਂ ਨੇ ਬਖਸ਼ਿਸ਼ ਕੀਤਾ। ਸਮੂਹ ਆਈਆਂ ਸੰਗਤਾਂ ਦਾ ਗੁਰੂ ਨਾਨਕ ਪਾਤਸ਼ਾਹ ਦੇ 553ਵੇਂ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਆਓ ਜੁੜੀਏ ਸ਼ਬਦ ਨਾਲ, ਸਮਾਂ ਸੀਮਤ ਹੈ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਹਰ ਗਾਉ ਮੰਗਲ ਨਿਤ ਸਖੀਏ ਸੋਖ ਦੁਖ ਨਾ ਵਿਆਪੇ ਨਿਤ ਸਖੀਏ ਸੋਖ ਦੁਖ ਨਾ ਵਿਆਪੇ ਹਰ ਗਾਉ ਮੰਗਲ ਨਿਤ ਸਖੀਏ ਸੋਖ ਦੁਖ ਨਾ ਵਿਆਪੇ ਗੁਰ ਚਰਨ ਲਾਗੇ ਤਿਨ ਸੁਭਾਗੇ ਆਪਣਾ ਫਿਰ ਜਾਪੇ ਗੁਰ ਚਰਨ ਲਾਗੇ ਤਿਨ ਸੁਭਾਗੇ ਆਪਣਾ ਫਿਰ ਜਾਵੇ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ ਗ੍ਰਹਿ ਮੰਦਰ ਬਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਅਨਹਤ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ ਹਰ ਰਸ ਭੋਗੋ ਅਨਹਤ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ ਨਾਮ ਹਰ ਰਸ ਭੋਗੋ ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗ ਕਰਨ ਕਾਰਨ ਜੋਗ ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ ਗ੍ਰਹਿ ਮੰਦਰ ਬਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ ਗ੍ਰਹਿ ਮੰਦਰ ਬਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਵਾਹਿਗੁਰੂ। ਹੁਣ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ ਆਪ ਜੀ ਨੂੰ ਗੁਰਬਾਣੀ ਸ਼ਬਦ ਰਾਹੀਂ ਨਿਹਾਲ ਕਰਨਗੇ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਮਨ ਆਨੰਦ ਪਿਆ ਪ੍ਰਭ ਆਵਤ ਸੁਣਿਆ ਮਨ ਆਨੰਦ ਪਿਆ ਪ੍ਰਭ ਆਵਤ ਸੁਣਿਆ ਮਨ ਆਨੰਦ ਪਿਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ ਮਨ ਆਨੰਦ ਪਿਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ। ਮੇਰੀ ਸੇਜੜੀਏ ਮੇਰੀ ਸੇਜੜੀਏ ਆਡੰਬਰ ਬਣਿਆ ਆਡੰਬਰ ਬਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ। ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ ਚਾਵ ਮੰਗਲ ਰਸ ਭਰੇ ਚਾਵ ਮੰਗਲ ਰਸ ਭਰੇ। ਅੰਗ ਸੰਗ ਲਾਗੇ ਦੁਖ ਭਾਗੇ ਅੰਗ ਸੰਗ ਲਾਗੇ ਦੁਖ ਭਾਗੇ ਪ੍ਰਾਣ ਮਨ ਤਨ ਸਭ ਹਰੇ ਪ੍ਰਾਣ ਮਨ ਤਨ ਸਭ ਹਰੇ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ। ਮੇਰੀ ਸੇਜੜੀਏ ਮੇਰੀ ਸੇਜੜੀਏ ਆਡੰਬਰ ਬਣਿਆ ਆਡੰਬਰ ਬਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ। ਮਨ ਛੁਪਾਈ ਪ੍ਰਭ ਤੇ ਆਈ ਮਨ ਛੁਪਾਈ ਪ੍ਰਭ ਤੇ ਆਈ ਸੰਜੋਗ ਸ਼ਾਹ ਸੁਭ ਗਣਿਆ ਸੰਜੋਗ ਸ਼ਾਹ ਸੁਭ ਗਣਿਆ ਬਿਨਵੰਤ ਨਾਨਕ ਮਿਲੇ ਸ੍ਰੀ ਧਰ ਬਿਨਵੰਤ ਨਾਨਕ ਮਿਲੇ ਸ੍ਰੀ ਧਰ ਸਗਲ ਆਨੰਦ ਰਸ ਬਣਿਆ ਸਗਲ ਆਨੰਦ
ਸੁਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਮੇਰੀ ਸੇਜਣੀਏ ਮੇਰੀ ਸੇਜਣੀਏ ਮੇਰੀ ਸੇਜਣੀਏ ਮੇਰੀ ਸੇਜਣੀਏ ਮੇਰੀ ਸੇਜਣੀਏ ਆਡੰਬਰ ਬਣਿਆ ਆਡੰਬਰ ਬਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ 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 ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ ਪ੍ਰਭ ਆਵਤ ਸੁਣਿਆ ਵਾਹਿਗੁਰੂ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੀ ਆਪ ਸਾਰੀਆਂ ਸੰਗਤਾਂ ਨੂੰ ਵਧਾਈ ਹੋਵੇ। ਆਓ ਆਪ ਜੀ ਭਾਈ ਸਾਹਿਬ ਭਾਈ ਗੁਰਮੇਜ ਸਿੰਘ ਜੀ ਉਹਨਾਂ ਪਾਸੋਂ ਸ਼ਬਦ ਸਰਵਣ ਕਰੋ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਲక్ష్ਮੀ ਟੋਟ ਨਾ ਆਵਈ ਖਾਏ ਖਰਚ ਰਹੰਦਾ ਲక్ష్ਮੀ ਟੋਟ ਨਾ ਆਵਈ ਖਾਏ ਖਰਚ ਰਹੰਦਾ ਲੱਖ 84 ਮੇਦਨੀ ਸਭ ਸੇਵ ਕਰੰਦਾ ਲੱਖ 84 ਮੇਦਨੀ ਸਭ ਸੇਵ ਕਰੰਦਾ ਲੱਖ 84
ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਇਹ ਵੈਰੀ ਮਿੱਤਰ ਸਭ ਕੀਤਿਆਂ ਨੇ ਮੰਗੇ ਮੰਦਾ ਇਹ ਵੈਰੀ ਮਿੱਤਰ ਸਭ ਕੀਤਿਆਂ ਨੇ ਮੰਗੇ ਮੰਦਾ ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ ਪੁੱਛਈ ਜਾਂ ਹਰ ਬਖਸ਼ੰਦਾ ਲੇਖਾ ਕੋਈ ਨਾ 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 ਪੁੱਛਈ ਜਾਂ ਹਰ ਬਖਸ਼ੰਦਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ ਸਭੇ ਕਾਜ ਸਵਾਰੀਏ ਜਾ ਤੁਧ ਪਾਵੰਦਾ ਸਭੇ ਕਾਜ ਸਵਾਰੇ ਜਾ ਤੁਧ ਪਾਵੰਦਾ ਸਭੇ ਕਾਜ ਸਵਾਰੀਏ ਜਾ ਤੁਧ ਪਾਵੰਦਾ ਸਭੇ ਕਾਜ ਸਵਾਰੀਏ ਜਾ ਤੁਧ ਪਾਵੰਦਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਵਾਹਿਗੁਰੂ। ਆਓ ਪੰਜ ਪਿਆਰੇ ਸਾਹਿਬਾਨ ਗੁਰੂ ਕੀ ਹਜ਼ੂਰੀ ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਦੇ ਜੀ ਆਇਆਂ ਆਖਦੇ ਹੋਏ ਜਗਾਰੇ ਦੇ ਵਿੱਚ ਉਹਨਾਂ ਨੂੰ ਜੀਆਂ ਆਖਿਆ ਜਾਵੇਗਾ। ਬੋਲੇ ਸੋ ਨਿਹਾਲ। ਆਓ ਆਨੰਦ ਸਾਹਿਬ ਉਪਰੰਤ ਗੁਰੂ ਚਰਨਾਂ ਵਿੱਚ ਆਪਾਂ ਆਰੰਭਤਾ ਦੀ ਅਰਦਾਸ ਬੇਨਤੀ ਕਰਨੀ ਹੈ। ਸਮੂਹ ਸੰਗਤਾਂ ਨੇ ਇਸੇ ਤਰ੍ਹਾਂ ਹੀ ਬਹੁਤ ਹੀ ਪਿਆਰ
ਉਤਸ਼ਾਹ ਦੇ ਨਾਲ ਆਪਾਂ ਸਤਿਗੁਰੂ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੇ ਹੀ ਸਤਿਗੁਰੂ ਜੀ ਦੇ ਜੋ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ ਹੈ ਅਤੇ ਸਾਰਿਆਂ ਨੇ ਹੀ ਸਤਿਗੁਰੂ ਜੀ ਦਾ ਓਟ ਆਸਰਾ ਲੈਣਾ ਹੈ। ਆਓ ਆਨੰਦ ਸਾਹਿਬ ਉਪਰੰਤ ਗੁਰੂ ਚਰਨਾਂ ਵਿੱਚ ਅਰਦਾਸ ਕਰੋ। ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸਿਤੇ ਮਨ ਵਧੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣੀਆਂ ਆਈਆਂ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਦਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ। ਸਤਿਨਾਮ ਆਧਾਰ ਮੇਰਾ ਦਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨਿ ਵਸਿਆ ਜਿਨੇ ਇੱਛਾ ਸਭ ਬੁਝਾਈਆਂ। ਸਦਾ ਕੁਰਬਾਨ ਕੀਤਾ ਗੁਰੂ ਤੋਂ ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੁ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਕਰ ਸੁਪਾਗੇ। ਕਰ ਸੁਪਾਗੇ ਸ਼ਬਦ ਵਾਜੇ ਕਲਾ ਜਿਤ ਕਰ ਤਾਰੀਆ। ਪੰਜ ਦੂਤ ਦਵਸ ਕੀਤੇ ਕਾਲ ਕੰਟ ਤੁਮਾਰਿਆ। ਤੋਏ ਕਰਮ ਪਾਇਆ ਤੁਧਨ ਕੋ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈਸ ਕੋ ਅਤਿਤ ਕਰ ਅਨਹਦ ਵਾਜਿਆ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਰਸੇ ਪੂਰੇ ਗੁਰ ਤੇ ਜਾਣ। ਸੁਣਦੇ ਪੁਨੀਤ ਕਹਤੇ ਪਵਿੱਤ ਸਤਿਗੁਰ ਹੈ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਹਦੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਹੈ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈਰ ਜਿਉ ਪਿੰਡ ਸਭ ਤੇਰੀ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਹ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਦ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੇ। ਪੰਜਾਂ ਪਿਆਰੀਆਂ ਚੌਹਾਂ ਸਾਹਿਬਜ਼ਾਦੀਆਂ 40 ਮੁਕਤੀਆਂ ਹੱਠੀਆਂ ਜਪੀਆਂ ਤਪੀਆਂ। ਜਿਨ੍ਹਾਂ ਆਪ ਜੀ ਦਾ ਨਾਮ ਜਪਿਆ ਵੰਡ ਕੇ ਛਕਿਆ। ਦੇਖ ਚਲਾਈ ਤੇਗ ਵਾਹੀ ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ
ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੋਹਾਈਆਂ ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਤਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਦਕ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੇ, ਚੇਤੇ ਆਮਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਦੀ ਸਾਹਿਬ, ਤਹਾਂ ਤਹਾਂ ਰਚਿਆ ਰਿਆਇ। ਦੇਖ ਤੇਗ ਫਤਿਹ ਬਿਰਧ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਦੀ ਸਹਾਈ, ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗੀ ਅਟਲ, ਧਰਮ ਕਾ ਜੈਕਾਰ, ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ, ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ, ਦਾਤਾਰ ਪਿਤਾ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਤਿਨਾਂ ਦੇ ਖੁੱਲੇ ਦਰਸ਼ਨ ਦਿਦਾਰੇ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੇ ਓਟ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਜੀਓ। ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ, ਜੋਦੜੀ ਹੈ, ਦਰ ਪ੍ਰਵਾਨ ਕਰਨ ਸਤਿਗੁਰੂ ਜੀ। ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ। ਆਪ ਜੀ ਨੇ ਸਮੂਹ ਸੰਗਤਾਂ ਨੂੰ ਉਦਮ ਉਪਰਾਲੇ ਬਖਸ਼ਿਸ਼ ਕੀਤੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ। ਆਪ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੀ ਪਾਵਨ ਹਜ਼ੂਰੀ ਵਿਖੇ ਹਫ਼ਤਾਵਾਰ ਲਗਾਤਾਰ ਹਫ਼ਤਾ ਸਤਿਗੁਰੂ ਜੀਓ ਦੀਵਾਨ ਸਜੇ ਹੋਏ ਦੀਵਾਨਾਂ ਵਿਖੇ ਜਥਿਆਂ ਵੱਲੋਂ ਸਤਿਗੁਰੂ ਜੀਓ ਗੁਰਬਾਣੀ ਦੇ ਜਾਪ ਕੀਤੇ, ਹਰ ਜਸ ਕੀਰਤਨ ਹੋਏ, ਕਥਾ ਵਿਚਾਰ ਹੋਈ, ਗੁਰ ਇਤਿਹਾਸ ਸਰਵਣ ਕਰਵਾਇਆ ਗਿਆ। ਸਮੁੱਚੀ ਸੇਵਾ ਨਿਭਾਉਂਦਿਆਂ ਸਤਿਗੁਰੂ ਜੀਓ ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰਨੀ। ਬਾਣੀ ਪੜ੍ਹੀ ਸੁਣੀ ਦਾ ਭਾਵ ਸਮੂਹ ਸੰਗਤਾਂ ਦੇ ਪਰਿਵਾਰਾਂ ਦੇ ਹਿਰਦੇ ਵਿਖੇ ਵਸਾਉਣਾ। ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ, ਨਿਤਨੇਮ ਦੀ ਦਾਤ ਬਖਸ਼ਿਸ਼ ਕਰਨੀ। ਸਤਿਗੁਰੂ ਜੀਓ ਸਮੂਹ ਪਰਿਵਾਰਾਂ ਵੱਲੋਂ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਅੱਜ ਸੰਪੂਰਨਤਾ ਹੋਈ। ਸਤਿਗੁਰੂ ਜੀਓ ਕਿਰਪਾ ਰਹਿਮਤ ਕਰਨੀ, ਸਮੂਹ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਉਣੀ। ਸਤਿਗੁਰੂ ਜੀਓ ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਦਰ ਤੇ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ। ਸਤਿਗੁਰੂ ਜੀਓ ਐਸ ਵਕਤ ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ ਮਹਾਨ ਨਗਰ ਕੀਰਤਨ ਦੀ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਤਿਗੁਰੂ ਜੀਓ ਨਗਰ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ। ਕਿਰਪਾ ਰਹਿਮਤ ਕਰਨੀ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦਰੋਂ ਘਰੋਂ ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਪਾਵਨ ਚਰਨਾਂ ਕਮਲਾਂ ਦੀਆਂ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਭ ਦੀਆਂ ਹਾਜ਼ਰੀਆਂ ਤਿਲ ਫੁੱਲ ਭਿਟਾਵਾਂ, ਰਸਤਾਂ ਦਰ ਪ੍ਰਵਾਨ ਕਰਨੀਆਂ। ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰਨ ਕਰਨੀਆਂ। ਪਾਵਨ ਚਰਨਾਂ ਕਮਲਾਂ ਵਿਖੇ ਗੁਪਤ ਪ੍ਰੇਮੀ ਪਰਿਵਾਰਾਂ ਵੱਲੋਂ ਅਰਦਾਸ ਬੇਨਤੀ ਹੈ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਸਰਦਾਰ ਰਜਿੰਦਰਪਾਲ ਸਿੰਘ ਢਿੱਲੋਂ ਸਮੂਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ। ਜੋਗਿੰਦਰ ਸਿੰਘ ਸਮੂਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ। ਗੁਰਪਾਲ ਸਿੰਘ ਸਮੂਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ। ਬੀਬੀ ਜਗਦੀਪ ਕੌਰ ਸਮੂਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ।
ਕਿਰਪਾ ਰਹਿਮਤ ਕਰਨੀ, ਸਾਰਿਆਂ ਪਰਿਵਾਰਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀਓ ਕਰੋ ਕਿਰਪਾ, ਸਮੂਹ ਸੰਗਤਾਂ ਨੂੰ ਪਰਿਵਾਰਾਂ ਨੂੰ ਦੇਵੋ ਅਸੀਸਾਂ, ਪਾਵਨ ਹੁਕਮਨਾਮੇ ਬਖਸ਼ਿਸ਼ ਕਰਕੇ ਉਪਰੰਤ ਮਹਾਨ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰਨੀ। ਸਹੀ ਗੁਰਮੁਖ ਪਿਆਰੇ ਮੇਲਣੇ, ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚੇਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਤਬ ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ को मिल वो चाहे, राज करेगा खालसा, ख्वार होए सब मिलेंगे, ख्वार होए सब मिलेंगे, बोले सो निहाल, बोले सो निहाल। सत श्री अकाल। बोले सो निहाल। बोले सो निहाल। बोले सो निहाल। बोले सो निहाल। वाहिगुरू जी का खालसा, वाहिगुरू जी की फतेह। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰਨ ਸਵੰਨੀ ਖੜ ਰਤਨ ਜੁੜਾਵੀ, ਹਰ ਪ੍ਰੇਮ ਪੁਰਖ ਮਨ ਉਠਾ, ਸਭੀ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ, ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ, ਹੋਵੈ ਸਿਫਤ ਖਸਮ ਦੇ, ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਤੁਮ ਦਾਤੇ ठाकुर प्रतपालक, नायक खसम हमारे, निमख निमख तुम ही प्रतपाला, हम बारक तुमरे तारे, तुम दाते ठाकुर प्रतपालक, नायक खसम हमारे, निमख निमख तुम ही प्रतिपालहु, हम बारक तुमरे तारे, जिहवा एक कवन गुण कहिए, बेशुमार बेअंत स्वामी, तेरु अंत ना किन्हीं लहिया रहाऊ। कोट अपराध हमारे खंडो, अनक विधि समझावो, हम अज्ञान अल्प मत थोरी, तुम आपन बिरद रखावो, तुमरी शरण तुम्हारी आशा, तुम ही सजन सुहेले, राखो राखनहार दयाला, नानक घर के गोले,
तुमरी शरण तुम्हारी आशा, तुम ही सजन सुहेले राखो राखनहार दयाला। नानक घर के गोले। वाहिगुरु जी का खालसा वाहिगुरु जी की फतेह। सो हुण पावन सवारे साहब श्री गुरु ग्रंथ साहब जी दे लिआंदे जाणगे। अगे अगे जो पंज प्यारे उन्हां दी अगवाई विच गुरु ग्रंथ साहब की छत्रछाया हेठ सो रमता होण जा रही है। सो नगर कीर्तन की समूह संगतां ने बड़े प्यार शायद इसी तरह ही बैठे रहना। सो आओ सत्संग जी। वाहिगुरु जी का खालसा वाहिगुरु जी की फतेह। समूह संगत का बहुत बहुत धन्यवाद। हुण नगर कीर्तन की तैयारी है। जो भी संगत बाहर है वो नगर कीर्तन के मगर चलने की कोशिश करनी। सो कुछ मिनटों में ही आपां बाहर नूं तुर रहे हैं गुरु महाराज के स्वरूप छाया हेठ। सो सारिਆਂ ਨੂੰ बेनती है कि अपनी पहुँचने की कृपालता करनी। और जो बाहर भी संगत है उन्होंने भी बेनती है कि प्रोग्राम मगड़ा के संगत नूं और रौनक नूं वधाउणा। एक बेनती है, होंडा कार की चाबी गुम हो गई है। जिस किसी ने भी लभे वो इत्थे पहुँचाने की कृपा कर। 2 चाबियां का गुच्छा है, उहदे विच 2 चाबियां हैं, होंडा कार की चाबी नाल है। सो बेनती है कि जिस किसी ने भी ये होंडा कार की चाबी मिले वो इत्थे पहुँचाने की कृपा करनी। सो बड़े प्यार सत्कार नाल आराम दे नाल आपां सारिਆਂ ने जाना है। आपां लेट ना हो जाइए। आपां 1:30 बजे नूं बाहर रोड ते पहुँचना है। सो कृपा करके सारे ही जिन्हें भी मत्था टेकना जल्दी मत्था टेक के ते आपां गुरु महाराज स्वरूप लैके लभ गए। होंडा जी उत्थे होंडा दी है ना, होंडा दी है ना, टोयोटा होंडा दी। सत्संग जी वाहिगुरु जी का खालसा वाहिगुरु जी की फतेह। पिछले 2 सालों तो इंज लग्या कि जिद्दां संगत इत्थे बहुत ज़्यादा रहिंदी है। सो संगतां दे चरणों 'च बेनती है कि फ्लोट्स दे नाल जाण दी किरपालता करनी। बाकी जो प्रबंधक सज्जन हैं उन्हां दा बहुत बहुत धन्नवाद। ते जिन्ने जो भी सेवा करवा रहे हैं, लंगरां दी सेवा जां कोई किस्म की सेवा करवा रहे हैं, उन्हां सारिਆਂ दा समूह साथ संगत वालों बहुत बहुत धन्नवाद। क्योंकि जे शरधा प्रेम मन दे विच होवे तां ही तुसीं सेवा कर सकते हो। इस करके आईयां संगतां दा भी बहुत बहुत धन्नवाद जिन्हां ने अपना कीमती टाइम कढ़िया। दूरों दूरों पार्कां ला के भी इत्थे पहुँचे हैं जिहड़े कम्यूनिटी की सेवा कर रहे हैं। खास करके उन्हां दा बहुत बहुत धन्नवाद। फिर संगतां दे चरणों दोबारा बेनती है कि सारिਆਂ ने फ्लोट्स के नाल जाण दी किरपालता करनी ताकि असीं सारे दस सकीए। नाम सत्संगत जी कार की चाबी सानू मिली है गुच्छे की। तो जे किसी की चाबी होवे तो इत्थों अगले जा सकता है। वाहिगुरू जी का खालसा वाहिगुरू जी की फतेह। एक होर संगत ने चरणों 'च बेनती है कि जी फुलों की बरखा करते हैं ना वो अंदर ना करन बाहर कर सकते हैं फुलों की बरखा। वाहिगुरू जी का खालसा वाहिगुरू जी की फतेह।
ਅਸੀਂ ਲੋਕਾਂ ਨੂੰ ਰੰਗਾਂ ਨਾਲ ਸੰਬੋਧਨ ਕਰਦੇ ਹਾਂ, ਆ ਕਾਲਾ ਆ ਫਲਾਨਾ, ਇਹ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਇਨਸਾਨ ਨੂੰ ਇਨਸਾਨ ਦੇ ਤੌਰ ਤੇ ਦੇਖਣਾ ਚਾਹੀਦਾ। ਜੇ ਸਾਨੂੰ ਇਨਸਾਨ ਦੇ ਨਾਲ ਉਹਦੇ ਵਿਚਾਰ ਚੰਗੇ ਨੇ, ਕੋਈ ਇਨਸਾਨ ਜਿਹੜਾ ਆਪਣਾ ਕੰਮ ਚੰਗਾ ਕਰ ਰਿਹਾ, ਉਹ ਕਿਸੇ
ਚੱਲਦਾ ਡਰਾਉਣ ਉੱਤੇ ਮੈਂ ਯਾਰ ਪਿੰਡੀਆਂ ਲੈ ਕੇ ਜਾਣਾ ਡਰਾਉਣ ਕਿੰਨੇ ਜਾਣ ਦਾ ਡਰਾਉਣ ਵਾਲੀ ਰਾਮ ਠੀਕ ਹੈ ਯਾਰ ਕਸਟਮ ਦੀ ਆਪਣੇ ਦਾਦਾ ਨੇ ਕਹਿੰਦੇ 250 ਗ੍ਰਾਮ ਨਹੀਂ ਕੁਝ ਨਹੀਂ ਬੜਾ ਕੁਝ ਜਿਹੜਾ ਮਰਜ਼ੀ ਦਾ ਛੋਟਾ ਲੈ ਕੇ ਜਾਏ ਕਿੰਨਾ ਇਹਦਾ 5 ਕਿਲੋ ਦਾ ਛੋਟਾ ਨਹੀਂ ਫੋਟੋ ਖਿੱਚ ਲਾਂਗੇ ਠੀਕ ਆ ਪੰਜਾਬਣ ਦਾ ਸਾਜ ਕੀ ਨਾਮ ਮਿੰਨੀ ਕੰਪਨੀ ਦਾ ਪਤਾ DJI ਉਹ ਪ੍ਰੋਬਲਮ ਹੈ ਗਰਮ ਹੋ ਜਾਂਦੇ ਨੇ ਉਹ ਪਰਲੇ ਪਾਸੇ ਲੈ ਜਾਂਦੇ ਪੱਟੀ ਬੰਦ ਕਰ ਇੱਧਰ ਤਾਂ ਹੱਥ बैठा कोई
ਮਹੀਨੇ ਬਾਅਦ ਹੋ ਗਏ 3 ਮਹੀਨੇ ਬਾਅਦ ਹੋ ਗਏ 3 ਵਾਹਿਗੁਰੂ
ਸਦਾ ਦਾਤਾ ਸਾਹਿਬ ਮੇਰਾ ਨੀਤ ਨਵਾਂ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ ਸਾਹਿਬ ਮੇਰਾ ਨੀਤ ਨਵਾਂ ਸਾਹਿਬ ਮੇਰਾ ਨੀਤ ਨਵਾਂ ਆਨੰਦ ਸਾਹਿਬ ਸਦਾ
ਕਿਸੇ ਦੇ ਬੱਚੇ ਨਸ਼ਿਆਂ ਤੋਂ ਬਚਦੇ ਨੇ, ਗੁਰੂ ਦੇ ਲੜ ਲੱਗਦੇ ਨੇ, ਅੰਮ੍ਰਿਤ ਦੇ ਧਾਰਨੀ ਹੁੰਦੇ ਨੇ, ਸਾਨੂੰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਲੱਖਾਂ ਬੱਚੇ ਨਸ਼ਿਆਂ ਨਾਲ ਮਰਵਾ ਦਿੱਤੇ, ਕਿਸੇ ਨੇ ਵਿਰੋਧ ਨਹੀਂ ਕੀਤਾ ਤੇ ਜੇ ਕੋਈ ਗੁਰੂ ਦੇ ਲੜ ਲਾਉਂਦਾ ਤੇ ਆਪਾਂ ਕਹਿੰਦੇ ਏਜੰਸੀਆਂ ਦਾ ਬੰਦਾ ਭਾਵੇਂ ਹੋਵੇ, ਉਹ ਵੇਖੋ ਤੇ ਸਹੀ ਕਰਦਾ ਕੀ ਅਗਲਾ ਇਨਸਾਨ ਹੈ। ਆਪਾਂ ਲੱਤਾਂ ਨਾਲ ਖਿੱਚਿਆ ਕਰੀਏ, ਸੇਵਾ ਦਾ ਮੌਕਾ ਵੀ ਦਿਆ ਕਰੀਏ। ਸਾਧ ਸੰਗਤ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਸੋ ਆਓ ਰਲ ਮਿਲ ਕੇ ਤੁਸੀਂ ਹਾਜ਼ਰੀਆਂ ਭਰ ਰਹੇ ਹੋ। ਮਾਇਆ ਵੱਲ ਵੀ ਤੁਸੀਂ ਹਨੇਰੀਆਂ ਲਿਆਂਦੀਆਂ ਹੋਈਆਂ ਬੇਅੰਤ ਮਾਇਆ ਤੁਸਾਂ ਨੇ ਪ੍ਰਾਰੰਭ ਵਿੱਚ ਹੀ ਅਰਦਾਸ ਕਰਾ ਦਿੱਤੀ। ਸੰਗਤ ਜੀ, ਮੈਂ ਤੁਹਾਡੀ ਕਦਰਦਾਨੀ ਦਾ ਧੰਨਵਾਦ ਕਰਦਾ ਹਾਂ। ਇਹ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਹੀ ਇਹੋ ਹੈ। ਆਪਾਂ ਸਾਰਿਆਂ ਨੇ ਉਪਦੇਸ਼ ਘਰ ਘਰ ਵੰਡਣਾ ਹੈ। ਇੱਥੇ ਨਾ ਕੋਈ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਸਾਡੀ ਨਜ਼ਰ 'ਚ ਨਾ ਸਾਡਾ ਕੋਈ ਵੈਰੀ ਹੈ, ਨਾ ਸਾਡਾ ਕੋਈ ਬੇਗਾਨਾ ਹੈ। ਸਾਰੇ ਇੱਕ ਹਨ, ਇੱਕ ਪਿਤਾ ਏਕਸ ਕੇ ਹਮਾਰੇ। ਸਾਡਾ ਪਿਤਾ ਇੱਕ ਹੈ, ਇੱਕੋ ਪਿਤਾ ਦੇ ਸਾਰੇ ਪੁੱਤਰ ਹਾਂ। ਸੰਗਤ ਜੀ, ਇੱਥੇ ਜਾਤ ਪਾਤ ਰੰਗ ਦਾ ਕੋਈ ਭੇਦ ਨਹੀਂ। ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਛਾਤੀ ਨਾਲ ਲਾਇਆ। ਇਹੋ ਹੀ ਸੰਦੇਸ਼ਾ ਢਾਡੀ ਸਿੰਘ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ। ਸਰਵਣ ਕਰੀਏ, ਇਹ ਮੈਨੇ ਕੀਤਾ ਜਾ ਰਿਹਾ ਜੀ। ਜੋ ਗਾਵੇ ਜਸ ਗਾਵੇ, ਇੱਕੋ ਪਿਤਾ ਦੇ ਸਾਰੇ ਪੁੱਤਰ ਹਾਂ। ਸੰਗਤ ਜੀ, ਇੱਥੇ ਜਾਤ ਪਾਤ ਰੰਗ ਦਾ ਕੋਈ ਭੇਦ ਨਹੀਂ। ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਛਾਤੀ ਨਾਲ ਲਾਇਆ। ਇਹੋ ਹੀ ਸੰਦੇਸ਼ਾ ਛੋਟੀਆਂ ਹੋਰ ਕਾਸਤਾਂ ਦੀ ਜਿਹਨਾਂ ਨੂੰ ਅਸੀਂ ਛੋਟੀਆਂ ਕਾਸਤਾਂ ਸਮਝਦੇ ਸੀ, ਉਹ ਵੀ ਮਾੜੀ ਗੱਲ ਹੈ। ਪਰ ਅਮਰੀਕਾ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਰੰਗਾਂ ਨਾਲ ਸੰਬੋਧਨ ਕਰਦੇ ਹਾਂ, ਆ ਕਾਲਾ ਆ ਫਲਾਨਾ। ਇਹ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਇਨਸਾਨ ਨੂੰ ਇਨਸਾਨ ਦੇ ਤੌਰ ਤੇ ਦੇਖਣਾ ਚਾਹੀਦਾ। ਜੇ ਸਾਨੂੰ ਇਨਸਾਨ ਦੇ ਨਾਲ ਉਹਦੇ ਵਿਚਾਰ ਚੰਗੇ ਨੇ, ਉਹ ਇਨਸਾਨ ਦੇ ਨਾਲ ਆਪਣਾ ਕੰਮ ਚੰਗਾ ਕਰ ਰਿਹਾ, ਉਹ ਕਿਸੇ ਕਦਰ ਦਾ ਕਿਸੇ ਤਰ੍ਹਾਂ ਦਾ ਨਹੀਂ ਹੋਵੇ। ਸਾਨੂੰ ਉਹਦਾ ਬਣਦਾ ਸਤਿਕਾਰ ਦੇਣਾ ਚਾਹੀਦਾ। ਬਾਕੀ ਜਿਹੜੇ ਸਿੱਖ ਨੇ, ਅਸੀਂ ਗੁਰੂ ਦੇ ਪਿਛਲੇ 100 ਸਾਲ ਤੋਂ ਰਹਿ ਰਹੇ ਨੇ, ਪਰ ਸਾਡੀ ਬਾਹਰ ਅਮਰੀਕਨ ਲੋਕਾਂ 'ਚ ਆਇਡੈਂਟੀਟੀ ਨਹੀਂ ਬਚੀ ਨਹੀਂ ਹੈ। ਜਿੰਨਾ ਚਿਰ ਸਾਨੂੰ ਸਮਝਦੇ ਨਹੀਂ ਸਿੱਖੀ ਅਸੀਂ ਸਿਰਫ ਤੇ ਸਿਰਫ ਆਪਣੇ ਤੱਕ ਸੀਮਿਤ ਰੱਖ ਲਈਏ, ਕੰਮ ਕਰ ਲਿਆ, ਬੱਚੇ ਪਾਲ ਲਏ, ਕਿ ਸਾਰਾ ਕੁਝ ਬਣਦਾ ਸਤਿਕਾਰ ਦੇਣਾ ਚਾਹੀਦਾ। ਬਾਕੀ ਜਿਹੜੇ ਸਿੱਖ ਨੇ, ਅਸੀਂ ਗੁਰੂ ਦੇ ਪਿਛਲੇ 100 ਸਾਲ ਤੋਂ ਰਹਿ ਰਹੇ ਨੇ, ਪਰ ਸਾਡੀ ਬਾਹਰ ਅਮਰੀਕਨ ਲੋਕਾਂ 'ਚ ਆਇਡੈਂਟੀਟੀ ਨਹੀਂ ਬਚੀ ਨਹੀਂ ਹੈ। ਜਿੰਨਾ ਚਿਰ ਸਾਨੂੰ ਸਮਝਦੇ ਨਹੀਂ ਸਿੱਖੀ ਅਸੀਂ ਸਿਰਫ ਤੇ ਸਿਰਫ ਆਪਣੇ ਤੱਕ ਸੀਮਿਤ ਰੱਖ ਲਈਏ, ਕੰਮ ਕਰ ਲਿਆ, ਬੱਚੇ ਪਾਲ ਲਏ, ਕਿ ਸਾਰਾ ਕੁਝ ਜਨਮ ਵੀ ਕਰਦੇ ਨੇ, ਸਾਡਾ ਫਰਜ਼ ਵੀ ਕਰਨਾ। ਪਰ ਅਸੀਂ ਜਿਹੜਾ ਸਿੱਖੀਜ਼ਮ ਆ, ਇਹ ਤੋਂ ਵੱਡਾ ਸਾਡਾ ਫਰਜ਼ ਬਣਦਾ। ਅਸੀਂ ਆਪਣਾ ਸਮਾਜਿਕ ਪੱਖ ਜਿਹੜਾ ਸਮਾਜ ਦੇ ਵਿੱਚ ਬਣਦਾ ਸਾਡਾ ਯੋਗਦਾਨ, ਚਾਹੇ ਉਹ ਕਿਸੇ ਖੇਤਰ 'ਚ ਹੋਵੇ। ਜਿਹੜਾ ਕੋਈ ਪ੍ਰਚਾਰਕ ਕਰਕੇ ਪ੍ਰਚਾਰ ਕਰ ਸਕਦਾ, ਜਿਹੜਾ ਕੋਈ ਡਾਕਟਰ ਆਵੇ ਡਾਕਟਰੀ ਦੇ ਜਿਹੜੇ ਕਰ ਸਕਦਾ, ਪਰ ਡਾਕਟਰੀ ਤੋਂ ਨਹੀਂ ਕਰਨਾ ਆਪਣਾ ਕੋਈ ਕਰਨਾ ਚਾਹੀਦਾ। ਸਾਨੂੰ ਆਪਣਾ ਜਿਹੜਾ ਬਣਦਾ ਯੋਗਦਾਨ ਚੰਗੇ ਤਰੀਕੇ ਨਾਲ ਸਮਾਜ ਵਿੱਚ ਜਿਸ ਨੂੰ ਕਾਰੋਬਾਰ ਕਰਦੇ ਹਾਂ ਲੱਗੇ ਆਂਟੀ ਵੀ ਇੱਥੇ ਖੜੀ ਹੈ। ਆਜੋ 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 ਲੰਘਿਓ।
ਕਿੰਨਾ ਚਿਰ ਦਿੱਲੀ ਸਾਨੇ ਰੋਕ ਚੱਕੜੂ ਅਣਖੀ ਪੰਜਾਬ ਬਾਈ ਨਾਲ ਆਇਆ 2 ਮਿੰਟ ਤੇਰਾ ਚੱਲਦਾ ਡਰਾਉਣ ਉੱਤੇ ਮੈਂ ਯਾਰ ਪਿੰਡੀਆਂ ਲੈ ਕੇ ਜਾਣਾ ਡਰਾਉਣ
ਕਿੰਨੇ ਜਾਣ ਦਾ ਉਹਨਾਂ ਨੂੰ ਗ੍ਰਾਮ ਠੀਕ ਹੈ ਕਸਟਮ ਦੀ ਵੀ ਫਿਰ ਦੱਸਣੇ ਕਹਿੰਦੇ 250 ਗ੍ਰਾਮ ਤੋਂ ਨਹੀਂ ਨਹੀਂ ਕੋਈ ਪਤਾ ਉਹ ਜਿਹੜਾ ਮਰਜ਼ੀ ਦਾ ਛੋਟਾ ਲੱਗੇ ਜਾ ਕਿੰਨਾ ਇਹਦਾ 5 ਕਿਲੋ ਦਾ ਹੁੰਦਾ ਛੋਟਾ ਨਹੀਂ ਲਗਾ ਫੋਟੋ ਖਿੱਚ ਲਈ ਠੀਕ ਆ ਇਹ ਆਪਣਾ ਸਾਜ ਵੀ ਨਾਲ ਮਿੰਨੀ ਮਿੰਨੀ ਕੋਈ ਕੋਪੜੀ ਦਾ ਪਤਾ ਡੀਜੀਆਈ ਹੈ ਡੀਜੀਆਈ ਕੋਈ ਪ੍ਰੋਬਲਮ ਨਹੀਂ ਗਰਮ ਹੋ ਜਾਂਦੇ ਨੇ ਉਹ ਪਰਲੇ ਪਾਸੇ ਲੈ ਜਾਂਦੇ ਭੱਠੀ ਬੰਦ ਕਰ ਇੱਧਰ ਤਾਂ ਹੁਣ ਦੇ ਹਾਲ ਆ